ਮੈਂ ਭਾਅ ਜੀ 22 ਮੋਟਰਸਾਈਕਲ ਜਿੱਤੇ ਆ, ਬੁਲਟ ਵੀ ਜਿੱਤੇ ਆ, ਟਰੈਕਟਰ ਜਿੱਤੇ ਸੰਤੂ ਨੰਗਲ ਤੋਂ, ਫਿਰ ਮੈਂ 51,000 ਵੀ ਬੈਠ ਨਿਕਲਿਆ, 80 ਜਿੱਤੇ ਆ, 1,000 ਲੱਖ ਵੀ ਜਿੱਤੇ ਆ, 31-31 21-21 ਤਾਂ ਬਹੁਤ ਵਾਰੀ ਜਿੱਤ ਲਿਆ, ਬਾਕੀ LCDਆਂ ਵੀ ਕਾਫੀ ਜਿੱਤੀਆਂ, ਮੁੰਦੀਆਂ ਵੀ ਜਿੱਤੀਆਂ ਜਿੱਦਾਂ ਕਾਫੀ, ਅਤੇ ਹੁਣ ਤਾਂ ਚੇਤਾ ਹੀ ਨਹੀਂ ਕੀ ਕੁਝ ਜਿੱਤ ਲਿਆ। ਪਹਿਲੇ ਮੈਂ ਕੁੜੀ 'ਤੇ ਭਾਈ ਨੇ ਫੋਟੋ ਖਿਚਾਈ ਸੀਗੀ, ਉਹਨੂੰ ਬੜਾ ਚਾਅ ਸੀਗਾ ਕਿ ਹਾਂ ਮੈਂ ਘਰੇ ਆ ਕੇ ਦਿਖਾਈ, ਅਤੇ ਹੁਣ ਜਿੱਦਾਂ ਮੈਨੂੰ ਉਹੀ ਫੀਲਿੰਗ ਆਉਂਦੀ ਕਿ ਹਾਂ ਹੁਣ ਲੋਕ ਸਾਡੇ ਨਾਲ ਚਾਹ ਦੇਣਾ ਫੋਟੋ ਖਿਚਾਉਣ ਆਉਂਦੇ ਆ। ਵਿਆਹ ਦੇ ਲੱਡੂ ਮੈਂ ਘਰਦਿਆਂ ਨੂੰ ਇੱਕ ਵਾਰੀ ਮੈਂ ਵੀ ਪੁੱਛਿਆ ਮੈਂ ਕਦੋਂ ਖਿਲਾਉਣ ਕਰਨਾ, ਉਹ ਕਹਿੰਦੇ ਕਿ ਜਿੱਦਾਂ ਤੈਨੂੰ ਜ਼ਿਆਦਾ ਅੱਗ ਲੱਗੀ ਆ, ਅਤੇ ਕਹਿੰਦੇ ਤੇਰੇ ਭਰਾ ਦਾ ਤਾਂ ਵਿਆਹ ਹੋਇਆ ਸੀ 29 ਸਾਲ ਦੀ ਉਮਰ 'ਚ, ਜਿਹਦੇ ਥੱਲੇ 24-25 ਆ, ਕਿ ਤੂੰ ਵੀ 28-29 ਦਾ ਵੀ ਫਿਰ ਕਰ ਦਾਂਗੇ। ਪਰ ਜਿੱਦਾਂ ਕਹਿੰਦੇ ਮੈਨੂੰ ਲੋਕਾਂ ਦਾ ਕੋਈ ਮੈਨੂੰ ਬਾਹਲੀ ਇੱਦਾਂ ਨਹੀਂ ਹੁੰਦੀ, ਮੈਨੂੰ ਪਰਵਾਹ ਜਿਹਾ ਨਹੀਂ ਹੁੰਦੀ, ਮੈਂ ਆਪਦੇ ਸੈਟਿਸਫਾਈ ਦੇਖਦਾ ਹੁੰਦਾ ਕਿ ਮੈਂ ਕਿਹੜੀ ਚੀਜ਼ ਨਾਲ ਖੁਸ਼ ਹਾਂ ਜੀ, ਅਤੇ ਮੈਂ ਉਹੀ ਕਰਦਾ ਹੁੰਦਾ ਕਿ ਲੋਕ ਤਾਂ ਬਹੁਤ ਕੁਝ ਬੋਲਦੇ ਆ, ਸਾਰੇ ਇੱਦਾਂ ਕਹਿੰਦੇ ਮੈਂ ਆਪਰੇਸ਼ਨ ਕਰਾਉਣ ਗਿਆ, ਮੈਂ ਡਾਕਟਰ ਕਹਿੰਦਾ 33 ਸਾਲ ਦਾ ਲੱਗਦਾ, ਮੈਂ ਕਿਹਾ ਡਾਕਟਰ ਸਾਹਿਬ ਮੈਂ 24-25 ਦਾ ਹਲੇ, ਉਹ ਕਹਿੰਦਾ ਤੁਹਾਨੂੰ ਦੇਖ ਕੇ ਤਾਂ ਲੱਗਦਾ ਹੀ ਨਹੀਂ, ਉਹ ਥੋੜ੍ਹੇ ਅੱਧੇ ਮਿਹਨਤ ਕਰਦੇ ਆ ਜਾਂ ਖੁਰਾਕ ਖਾਂਦੇ ਵਧੀਆ, ਭਾਰ ਭੂਰ ਕਾਫੀ ਆ ਜਿੱਦਾਂ ਟਾਈਮ ਨਾਲ ਵੱਧ ਗਿਆ, ਤਾਂ ਕਰਕੇ ਹੁਣ ਜਿੱਦਾਂ ਕਹਿ ਦਈਏ ਲੋਕ ਜਾਫਿਆਂ 'ਚ ਪੀੜਾ ਖਾ ਕੇ ਸ਼ਕਲਾਂ ਵੀ ਪੱਕੀਆਂ ਹੋ ਗਈਆਂ ਹੁਣ, ਜਾਂ ਕੋਈ ਚੀਜ਼ ਵੱਡੀ ਤਾਂ ਬੰਦਾ ਟਾਰਗੇਟ 'ਤੇ ਹੁੰਦਾ 7 ਵੱਜ ਜਾਵੇ, ਜਿੱਦਾਂ ਬੜੇ ਪਿੰਡ 25 ਸੀ ਤਾਂ ਮੈਨੂੰ ਬਹੁਤ ਇੱਦਾਂ ਹੋਇਆ ਸੀ ਕਿ ਮੈਨੂੰ ਗੁੱਸਾ ਨਹੀਂ ਹੁੰਦਾ, ਮੈਂ ਆਪਣੇ ਜਿੱਦਾਂ ਬੰਦੇ ਨੂੰ ਹੁੰਦਾ ਕਿ ਕਿਹੜੇ ਮਾੜੇ ਟਾਈਮ 'ਤੇ ਸੱਟ ਲੱਗ ਗਏ। ਸਮੁੱਚੇ ਕਬੱਡੀ ਪ੍ਰੇਮੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਰਸ਼ਕ ਵੀਰੋ, ਅਸੀਂ ਅਕਸਰ ਹੀ ਕਬੱਡੀ ਦੇ ਮੈਚ ਦੇਖਦੇ ਹਾਂ, ਚਾਹੇ ਕੱਪਾਂ ਦੀ ਗੱਲਬਾਤ ਕਰੀਏ, ਪੇਂਡੂ ਟੂਰਨਾਮੈਂਟਾਂ ਦੀ ਗੱਲਬਾਤ ਕਰੀਏ, ਜਾਂ ਆਲ ਓਪਨ ਦੇ ਮੈਚਾਂ ਦੀ ਗੱਲਬਾਤ ਕਰੀਏ, ਕਈ ਵਾਰ ਸਾਡਾ ਮਨ ਖੁਸ਼ ਹੋ ਜਾਂਦਾ। ਕਈ ਐਸੇ ਪਲੇਅਰ ਆਉਂਦੇ ਆ ਟੂਰਨਾਮੈਂਟ 'ਤੇ ਜਿਨ੍ਹਾਂ ਦਾ ਖੇਡ ਦੇਖ ਕੇ, ਸਰੀਰ ਦੇਖ ਕੇ ਜਦੋਂ ਮਨ ਖੁਸ਼ ਹੁੰਦਾ ਤਾਂ ਅਸੀਂ ਫੋਟੋ ਕਰਾਉਣ ਦੇ ਲਈ ਵੀ ਭੱਜਦੇ ਹਾਂ। ਇੱਕ ਐਸਾ ਕਬੱਡੀ ਰੇਡਰ ਜਿਸ ਦੀ ਖੇਡ ਦੇਖ ਕੇ, ਸਰੀਰ ਦੇਖ ਕੇ ਮਨ ਖੁਸ਼ ਹੁੰਦਾ, ਉਹ ਕਬੱਡੀ ਰੇਡਰ ਹੈ ਸੁੱਖਾ ਮਾਹਲ, ਜਿਨ੍ਹਾਂ ਦਾ ਪਿੰਡ ਏ ਮਾਲ, ਜ਼ਿਲ੍ਹਾ ਜਲੰਧਰ ਦੇ ਵਿੱਚ। ਅੱਜ ਉਹਨਾਂ ਨਾਲ ਉਹਨਾਂ ਦੀ ਖੇਡ ਕਬੱਡੀ ਬਾਰੇ, ਉਹਨਾਂ ਦੀ ਜ਼ਿੰਦਗੀ ਬਾਰੇ, ਜਿੱਤਾਂ ਬਾਰੇ ਗੱਲਬਾਤ ਕਰਾਂਗੇ। ਮੈਂ ਤੁਹਾਡਾ ਆਪਣਾ ਨਵੀਂ ਮਾਨ ਸਿੰਘ, DPD ਟੈਲੀਵਿਜ਼ਨ 'ਤੇ ਅੰਤਰਰਾਸ਼ਟਰੀ ਕਬੱਡੀ ਰੇਡਰ ਸੁੱਖਾ ਮਾਹਲ ਜੀ ਦਾ ਸਵਾਗਤ ਕਰਦਾ। ਸਤਿ ਸ਼੍ਰੀ ਅਕਾਲ ਭਾਅ ਜੀ, ਅਤੇ ਜਿੰਨੇ ਆਪਣੇ ਲਾਈਵ ਦੇ ਵਿੱਚ ਦੇਖ ਰਹੇ ਆ, ਅਤੇ ਤੁਸੀਂ ਇੰਟਰਵਿਊ ਲੈਣਾ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂ, ਸ਼ੁਕਰੀਆ ਸੁੱਖਾ ਜੀ। ਅਤੇ ਸੁੱਖਾ ਜੀ, ਕਾਫੀ ਗੱਲਾਂ ਬਾਤਾਂ ਕਰਾਂਗੇ। ਹਾਂਜੀ, ਪਹਿਲਾ ਸਵਾਲ ਸਾਡਾ ਕਬੱਡੀ ਬਾਰੇ ਇਹ ਆ, ਅੱਜ ਕੱਲ੍ਹ ਕਿੰਨਾ ਭਾਰ ਆ ਅਤੇ ਕਿੰਨੇ ਭਾਰ ਤੋਂ ਸ਼ੁਰੂਆਤ ਕਰੀ ਕਬੱਡੀ ਦੀ? ਮੈਂ ਤਾਂ ਭਾਈ ਜਿੱਦਾਂ 1-2 ਕੁ ਮੈਚ ਜਾਂ 10 ਮੈਚ ਰੱਖ ਲਓ, 10 ਕੁ ਮੈਚ ਖੇਡੇ ਸੀ ਵੇਟ ਦੇ ਜੀ, ਅਤੇ ਮੁੜ ਕੇ ਜਿੱਦਾਂ ਮੇਰੀ ਉਮਰ ਦੇ ਹਿਸਾਬ ਦੇ ਨਾਲ ਭਾਰ ਮੇਰਾ ਵਧੀ ਗਿਆ, ਅਤੇ ਮੈਂ ਜ਼ਿਆਦਾ ਮੈਚ ਓਪਨ ਦੇ ਖੇਡਿਆ, ਅਤੇ ਮੁੜ ਕੇ ਓਪਨ ਤੋਂ ਆਲ ਓਪਨਾਂ, ਫਿਰ ਕੱਪ ਕੁੱਪ ਖੇਡਣ ਲੱਗ ਪਿਆ। ਫਿਰ ਜਿੱਦਾਂ ਕਿੰਨੇ ਭਾਰ 'ਤੇ ਤੁਹਾਡਾ ਭਾਰ ਰੁਕ ਚੁੱਕਿਆ ਗਾ? ਜਦੋਂ ਹੁਣ ਤਾਂ ਜਿੱਦਾਂ ਮੇਰੇ ਸੱਟ ਲੱਗ ਗਈ, ਮੇਰਾ ਥੋੜ੍ਹਾ ਭਾਰ 1-10 ਕੁ ਹੋ ਗਿਆ ਆ, ਉੱਦਾਂ ਮੈਂ 1-3 ਕੁ ਤੱਕ ਜਾਂ 4 ਤੱਕ ਇੰਨਾ ਕੁ ਮੇਰਾ ਸਟੇਬਲ ਰਹਿੰਦਾ। ਯਾਨੀ ਕਿ 1-2-3-4-10 ਤੱਕ, 1-5 ਰੱਖ ਲਓ, 1-5 ਤੋਂ ਮੈਂ ਜਿੱਦਾਂ ਜ਼ਿਆਦਾ ਵਧਾਉਣਾ ਨਹੀਂ ਹੁੰਦਾ, ਪਰ ਹੁਣ ਤਾਂ ਜਿੱਦਾਂ ਮੇਰੇ ਸੱਟ ਕਰਕੇ, ਗੋਡੇ ਕਰਕੇ ਹਾਲੇ ਪ੍ਰੈਕਟਿਸ ਨਹੀਂ ਹੁੰਦੀ ਮੇਰੇ ਤੋਂ ਪ੍ਰੋਪਰ, ਤਾਂ ਕਰਕੇ ਮੇਰਾ ਭਾਰ ਹੁਣ 1-10-12 ਕੁ ਹੈਗਾ। ਅਤੇ ਹਾਈਟ ਕਿੰਨੀ ਹੈ ਜੀ? ਮੇਰੀ 6 ਫੁੱਟ ਤਾਂ ਹੋਣੀ ਆ ਜੀ। ਹਾਂ, ਇਸ ਕਰਕੇ ਮੈਂ ਸਵਾਲ ਪਹਿਲਾਂ ਇਹ ਕਰਿਆ ਗਾ ਕਿ ਯਾਨੀ ਕਿ ਸੋਹਣੇ ਨੌਜਵਾਨਾਂ ਦੇ ਵਿੱਚ ਨਾਮ ਆਉਂਦਾ ਤੁਹਾਡਾ, ਉੱਚੀ ਲੰਮੀ ਡੀਲ ਲਾਉਂਦੇ ਹੋ, ਅਤੇ ਬਾਕੀ ਵੈਸੇ ਵੀ ਫੈਸ਼ਨੇਬਲ ਵੀ ਨੌਜਵਾਨਾਂ ਦੇ ਵਿੱਚ ਨਾਮ ਆਉਂਦਾ ਗਾ। ਨਾ ਠੀਕ ਆ, ਬਸ ਦੁਨੀਆਦਾਰੀ ਦੇ ਹਿਸਾਬ ਨਾਲ ਚੱਲੀ ਜਾਈਦਾ ਆ ਜੀ। ਹਾਂਜੀ, ਅਤੇ ਆਪਾਂ ਕਬੱਡੀ ਦੀਆਂ ਕਾਫੀ ਗੱਲਾਂ ਬਾਤਾਂ ਕਰਾਂਗੇ, ਫਿਰ ਪਹਿਲਾਂ ਕਬੱਡੀ ਵਾਲਾ ਸਵਾਲ, ਕਬੱਡੀ ਦਾ ਸ਼ੌਂਕ ਕਿਵੇਂ ਪਿਆ ਤੁਹਾਨੂੰ? ਸ਼ੌਂਕ ਜਿੱਦਾਂ ਭਾਈ ਆਪਣੇ ਪਿੰਡ ਦੇ ਪਲੇਅਰ ਖੇਡਦੇ ਹੁੰਦੇ, ਜਿੱਦਾਂ ਸਾਡੇ ਪਿੰਡ ਦੇ ਪਹਿਲਾਂ ਪੁਰਾਣੇ ਜਿੱਦਾਂ ਰਹੇ, ਚੇਤਨ ਭਾਈ ਹੋ ਗਿਆ ਜਾਂ ਬਿੰਦਰ ਭਾਈ ਹੋ ਗਿਆ ਨਾ, ਅਤੇ ਜਿੱਦਾਂ ਸਾਡੇ ਪਿੰਡ ਜਿੱਦਾਂ ਰਣਜੀਤ ਭਾਈ ਸਾਡੇ ਤੋਂ ਪਹਿਲਾਂ ਕਾਫੀ ਟਾਈਮ ਸਾਡੇ ਤੋਂ ਵੱਡਾ ਸੀਗਾ, ਅਤੇ ਉਹ ਭਾਈ ਨੇ ਜਿੱਦਾਂ ਵਾਹਵਾ ਤਗੜਾ ਖੇਡਿਆ, ਅਤੇ ਜਿੱਦਾਂ ਉਹਨੂੰ ਦੇਖਣਾ, ਜਿੱਦਾਂ ਉਹਨੇ ਆਉਣਾ, ਸਾਰਿਆਂ ਨੇ ਰਿਸਪੈਕਟ ਕਰਨੀ ਉਹਦੀ, ਅਤੇ ਮਨ ਦੇ ਵਿੱਚ ਆਇਆ ਕਿ ਅਸੀਂ ਵੀ ਕਬੱਡੀ ਖੇਡੀਏ, ਚਲੋ ਅਸੀਂ ਵੀ ਜਿੱਦਾਂ ਗਰਾਊਂਡ 'ਚ ਆਈਏ, ਸਾਡੀ ਕੋਈ ਰਿਸਪੈਕਟ ਕਰੂਗਾ ਜਾਂ ਆਪਣੇ ਸਾਨੂੰ ਕੋਈ ਦੇਖੂਗਾ, ਤਾਂ ਕਰਕੇ ਫਿਰ ਬੰਦਾ ਕਹਿੰਦਾ ਚਲੋ ਖੇਡਦੇ ਹਾਂ ਕਬੱਡੀ। ਰਣਜੀਤ ਭਾਈ ਨੂੰ ਦੇਖ ਕੇ? ਹਾਂ, ਰਣਜੀਤ ਭਾਈ ਜਾਂ ਉੱਦਾਂ ਵੀ ਜਿੱਦਾਂ, ਹਾਂ ਉਹਨਾਂ ਨੂੰ ਦੇਖ ਕੇ ਸਾਡੇ ਪਿੰਡ 'ਚ ਹੋਰ ਵੀ ਕਾਫੀ ਮੁੰਡੇ ਖੇਡਦੇ ਸੀ, ਅਤੇ ਤਾਂ ਇੱਦਾਂ ਵਾ ਸ਼ੌਂਕ ਪੈ ਗਿਆ। ਇਹ ਕਿਸ ਤਰ੍ਹਾਂ ਦੀਆਂ ਗੱਲਾਂ ਨੇ ਜਦੋਂ ਸ਼ੌਂਕ ਪਿਆ ਤੁਹਾਨੂੰ? ਉਦੋਂ ਤਾਂ ਭਾਈ ਮੈਂ 13-14 ਸਾਲ ਦਾ ਹੀ ਹੁੰਦਾ ਸੀਗਾ, ਅਤੇ ਜਿੱਦਾਂ ਉਦੋਂ ਭਾਈ ਹੁਣ ਦੇਖਾਂ ਤਾਂ ਭਾਈ ਬਾਹਰ ਚਲਾ ਗਿਆ, ਅਤੇ ਹੋਰ ਸਾਡੇ ਪਿੰਡ ਦੇ ਹੋਰ ਵੀ ਜਿੱਦਾਂ ਖੇਡਦੇ ਹੁੰਦੇ ਗਰਾਊਂਡ 'ਤੇ, ਮੈਚ ਮੁਚ ਲੱਗਦਾ ਹੁੰਦੇ, ਅਜੇ ਕੰਧ 'ਤੇ ਬਹਿ ਕੇ ਮੈਚ ਦੇਖੀਦਾ ਹੁੰਦਾ ਸੀਗਾ ਉਹਨਾਂ ਦੇ, ਆਸ ਪਾਸ ਮੁੰਡੇ ਲਾਉਂਦੇ ਨੇ ਮੈਚ, ਅਤੇ ਬਸ ਦੇਖ ਖੇਡੀ ਗਿਆ, ਖੇਡਦੇ ਖੇਡਦੇ ਉਦੋਂ ਥੋੜ੍ਹੇ ਆ 17-18 ਸਾਲਾਂ ਦਾ ਹੋਇਆ ਜਦੋਂ ਮੈਨੂੰ ਗੋਰਾ ਭਾਅ ਜੀ ਫਲਬੋਤੇ ਵਾਲਾ ਮੈਨੂੰ ਲੈ ਗਿਆ ਸੀ ਬੜੇ ਪਿੰਡ ਨੂੰ ਕਿ ਤੂੰ ਇੱਥੇ ਹੀ ਕਰਨੀ ਮਿਹਨਤ, ਅਤੇ ਮੁੜ ਕੇ ਫਿਰ ਮੈਂ ਉੱਥੇ ਉਹਨਾਂ ਦੇ ਕੋਲ ਫਿਰ ਹਾਂ। ਫਿਰ ਇਹ ਕਿਸ ਸਨ ਦੀਆਂ ਗੱਲਾਂ ਨੇ, ਕੋਈ ਸਨ ਯਾਦ ਆ ਜੀ? ਹਨ ਭਾਈ 2014 ਕਦੇ 15 ਕੁ ਦੀ ਹੋਣੀ ਗੱਲ, 15 ਕੁ ਦੇ ਵਿੱਚ ਮੈਂ ਗੋਰਾ ਭਾਅ ਜੀ ਕੋਲ ਗਿਆ ਸੀਗਾ ਜੀ, ਅਤੇ 2 ਕੁ ਮੈਚ ਖੇਡੇ ਬੜੇ ਪਿੰਡ ਦੇ, ਅਤੇ ਜਿੱਦਾਂ ਖੇਡੇ ਭਾਈ ਨੇ ਮੈਨੂੰ ਦੇਖਿਆ, ਭਾਈ ਮੈਨੂੰ ਇੱਥੋਂ ਕਹਿੰਦਾ ਤੂੰ ਇੱਥੇ ਬੜੇ ਪਿੰਡ ਆਇਆ ਕਰਨਾ,
ਤੇ ਫਿਰ ਜਦੋਂ ਭਾਈ ਕੋਲ ਮਿਹਨਤ ਮੁਹਨਤ ਕੀਤੀ ਕਿੰਨਾ ਸਮਾਂ ਮਿਹਨਤ ਰਹੀ ਨਾਮ ਕਮਾਉਣ ਤੱਕ 2015 'ਚ ਮੈਂ ਲੱਗਾ ਸੀ ਭਾਜੀ ਕੋਲ ਅਤੇ ਜਿੱਦਾਂ ਪਹਿਲੇ ਸਾਲੇ ਜਦੋਂ ਮੈਂ ਖੇਡਿਆ ਅਤੇ ਆਲ ਓਪਨ ਖੇਡਣ ਲੱਗ ਪਿਆ ਆਲ ਓਪਨ ਵੀ ਖੇਡੀ ਗਿਆ ਇੱਦਾਂ ਹੀ ਅਤੇ ਖੇਡਦੇ ਖੇਡਦੇ ਵਧੀ ਗਏ ਗੇਮ 'ਚ ਨਿਖਾਰ ਆਈ ਗਿਆ ਅਤੇ ਤਾਂ ਜਾਈ ਗਿਆ ਜਿਵੇਂ ਹੌਲੀ ਹੌਲੀ ਨਿਖਾਰ ਆਉਂਦਾ ਰਿਹਾ ਇਹ ਗੱਲ ਮੈਂ ਹੋਰ ਕਰਨੀ ਚਾਹੁੰਦਾ ਜਿਵੇਂ ਸ਼ੁਰੂਆਤ ਦੇ ਵਿੱਚ ਖਿਡਾਰੀ ਕਨਫਿਊਜ਼ ਹੁੰਦਾ ਮੈਂ ਰੇਡਰ ਬਣਾ ਕੇ ਜਾਫੀ ਬਣਾ ਸ਼ੁਰੂਆਤ ਤੋਂ ਰੇਡਾ ਪਾਉਂਦੇ ਰਹੇ ਹੋ ਹਾਂ ਮੈਨੂੰ ਭਾਈ ਜਿੱਦਾਂ ਮੈਂ ਆਪਣੇ ਕੁਲਜੀਤੇ ਭਾਈ ਤੋਂ ਸ਼ੁਰੂ ਤੋਂ ਫੋਲੋ ਕਰਦਾ ਸੀਗਾ ਮੈਨੂੰ ਜਿੱਦਾਂ ਭਾਈ ਦਾ ਮੇਰਾ ਫੇਵਰੇਟ ਸੀਗਾ ਫੇਵਰੇਟ ਜਿੱਦਾਂ ਇੱਕ ਤਾਂ ਚਲੋ ਉਹਨਾਂ ਦੇ ਰੇਡ ਪਾਉਣੀ ਜਾਂ ਉਹ ਸਾਰਾ ਕੁਝ ਬਹੁਤ ਪਸੰਦ ਸੀਗਾ ਉਹਨਾਂ ਨੂੰ ਦੇਖ ਕੇ ਮੈਂ ਰੇਡਰ ਬਣਿਆ ਸੀਗਾ ਅਤੇ ਇੱਕ ਜਿੱਦਾਂ ਭਾਈ ਦਾ ਸਟੈਮੀਨਾ ਬਹੁਤ ਸੀ ਦੋ ਦੋ ਕਬੱਡੀਆਂ ਪਾਈ ਜਾਂਦਾ ਸੀਗਾ ਹਰੇਕ ਮੈਚ ਦੇ ਵਿੱਚ ਅਤੇ ਲੱਗਦਾ ਸੀਗਾ ਕਿ ਹਾਂ ਚੱਲ ਆਪਾਂ ਵੀ ਇੱਦਾਂ ਦੇ ਰੇਡਰ ਬਣਾਂਗੇ ਸੁਪਨਾ ਸੀ ਇੱਕ ਜੀ ਹਾਂਜੀ ਚਲੋ ਉਹਨਾਂ ਦੀ ਲੀਹ 'ਤੇ ਚੱਲੇ ਅਤੇ ਕਬੱਡੀ ਦੇ ਵਿੱਚ ਨਾਮ ਕਦੋਂ ਉੱਭਰ ਕੇ ਆਇਆ ਤੁਹਾਡਾ ਨਾਮ ਬਾਈ ਜਿੱਦਾਂ ਮੈਂ 2014 'ਚ ਮੈਂ ਖਰੇ 15 'ਚ ਖੇਡਣ ਲੱਗਾ ਸੀਗਾ ਗੋਰੇ ਭਾਜੀ ਕੋਲ ਗਏ 14 ਖਰੇ 15 16 'ਚ ਮੈਂ ਕੱਪ ਖੇਡਣ ਲੱਗ ਪਿਆ ਸੀਗਾ ਦੁੱਗਾਂ ਦੀ ਟੀਮ ਦੇ ਵਿੱਚ ਅਮਨੇ ਭਾਈ ਦੇ ਨਾਲ ਅਤੇ ਫਿਰ ਮੁੜ ਕੇ ਜਿੱਦਾਂ ਗੇਮ 'ਚ ਨਿਖਾਰ ਆਈ ਗਿਆ 17 'ਚ ਫਿਰ ਮੈਂ ਸਰਹਾਣੇ 'ਚ ਖੇਡਿਆ ਸੀਗਾ ਜੀ ਹਾਂਜੀ ਫਿਰ ਇੱਦਾਂ ਫਿਰ ਹੋਈ ਗਿਆ ਓਪਨ ਫਿਰ 18 'ਚ ਮੈਂ ਬਾਹਰ ਚਲੇ ਗਏ ਖੇਡਣ ਕਨੇਡਾ ਨਹੀਂ ਸਰਹਾਰਾ ਰਣੂਆ ਤੱਕ ਪਹੁੰਚਣ ਦੇ ਲਈ ਹਾਂਜੀ ਮਿਹਨਤ ਵੀ ਕਾਫੀ ਜ਼ਿਆਦਾ ਰਹੀ ਹੋਵੇਗੀ ਹਾਂ ਮਿਹਨਤ ਸਰਹਾਲਾ ਰਣੂਆ ਦੀ ਨਿਗਾਹ ਦੇ ਵਿੱਚ ਕਿਵੇਂ ਆਏ ਤੁਸੀਂ ਨਹੀਂ ਜਿੱਦਾਂ ਆਪਣੇ ਮਿਹਨਤ ਤਾਂ ਕਾਫੀ ਕੀਤੀ ਆ ਸ਼ੁਰੂ ਤੋਂ ਕਰਦੇ ਨੇ ਹੁਣ ਵੀ ਕਰਦੇ ਹਾਂ ਮਿਹਨਤ ਨਾਲ ਹੀ ਸਾਰਾ ਕੁਛ ਅਤੇ ਜਿੱਦਾਂ 2016 ਦੇ ਵਿੱਚ ਜੋ ਥੋੜ੍ਹੇ ਵਧੀਆ ਹੋਏ ਸੀਗੇ ਅਤੇ ਜਾਂਡ ਕੋਚ ਜਾਂ ਮੈਂ ਮੈਚ ਖੇਡਿਆ ਸੀ 5-7 ਅਤੇ ਕੋਚ ਕਹਿੰਦਾ ਸੀਗਾ ਕਿ ਤੂੰ ਸਾਡੇ ਨਾਲ ਖੇਡਿਆ ਕਰ ਅਤੇ ਬਾਂਟੀ ਭਾਜੀ ਵੀ ਸੀਗਾ ਅਤੇ ਮੁੜ ਕੇ ਜਦੋਂ 2017 ਦੇ ਵਿੱਚ ਕੋਚ ਨਾਲ ਖੇਡਣਾ ਸਾਨੂੰ ਪਤਾ ਨਹੀਂ ਸੀ ਕੋਚ ਨੂੰ ਵੀ ਜਿੱਦਾਂ ਟੀਮ ਬਣਾਉਂਦੇ ਸੀਗੇ ਪਤਾ ਨਹੀਂ ਹਲੇ ਜਿੱਦਾਂ ਕੱਪਾਂ ਦੇ ਵਿੱਚ ਟੀਮ ਐਂਟਰ ਕਰਵਾਉਣੀ ਸੀਗੀ ਪਤਾ ਨਹੀਂ ਕਿਹੜੀ ਟੀਮ ਦੇ ਵਿੱਚ ਖੇਡਣਾ ਸੀਗਾ ਅਤੇ ਮੁੜ ਕੇ ਕੋਚ ਦੀ ਹੋਈ ਸਰਹਾਰਾ ਨੂੰ ਅੱਜ ਕੀ ਗੱਲ ਹੋਈ ਗਿਆ ਅਤੇ ਮੁੜ ਕੇ ਸਾਰੇ ਪਲੇਅਰ ਇਕੱਠੇ ਗਏ ਸੀਗੇ ਮੈਂ ਰਮਨਾ ਬਾਂਟੀ ਜੀ ਹਾਂ ਅਸੀਂ ਸਾਰੇ ਇਕੱਠੇ ਗਏ ਸੀਗੇ ਯਾਨੀ ਕਿ ਕੋਈ ਉੱਭਰੇ ਇੱਕੋ ਸਮੇਂ ਹਾਂ ਇੱਕੋ ਸਮੇਂ ਦੇ ਵਿੱਚ ਅਸੀਂ ਭਾਈ ਦਾ ਬਾਂਟੀ ਤਾਂ ਪਹਿਲਾਂ ਤੋਂ ਤਕੜਾ ਸੀ ਮੈਂ ਰਮਨਾ ਅਸੀਂ ਸਾਰੇ ਇਕੱਠੇ ਹੀ ਸੀਗੇ ਅਤੇ ਤੁਹਾਡਾ ਨਾਮ ਕਦੋਂ ਬਣਿਆ ਕਿਹੜੇ ਕੱਪ 'ਤੇ ਬਣਿਆ ਜਾਂ ਕਦੋਂ ਜੀ ਗੱਲਾਂ ਹੋਣ ਲੱਗੀਆਂ ਬਾਈ ਜਿੱਦਾਂ ਹੁਣ ਖੇਡੀ ਗਿਆ ਹੋਈ ਗਿਆ ਹੁਣ ਇੱਥੇ ਚੇਤਾ ਨਹੀਂ ਹੈਗਾ ਬਾਈ ਜਿੱਦਾਂ ਹੁੰਦਾ ਨਹੀਂ ਬੰਦਾ ਪੌਦਾ ਚੜ੍ਹਦਾ ਹੀ ਜਾਂਦਾ ਬਾਈ ਇੱਦਾਂ ਚੜ੍ਹੀ ਗਿਆ ਬੈਸਟ ਬੁਸ਼ ਬਣ ਗਿਆ ਮੋਟਰਸਾਈਕਲ ਜਿੱਤੀ ਗਿਆ ਅਤੇ ਬਾਈ ਇੱਦਾਂ ਹੋਈ ਗਿਆ ਜਿੱਦਾਂ ਹੁਣ ਪਹਿਲਾਂ ਮੋਟਰਸਾਈਕਲ ਕਿੱਥੋਂ ਜਿੱਤਿਆ ਪਹਿਲਾਂ ਮੈਂ ਜਿੱਤਿਆ ਸੀਗਾ ਮੋਟਰਸਾਈਕਲ ਇੱਥੇ ਆਪਣੇ ਜੌਲ ਬਲੇਨਾ ਤੋਂ ਜਿੱਤਿਆ ਸੀਗਾ ਜੀ ਅਤੇ ਮੈਂ ਆਪਣੇ ਉਦੋਂ ਬੜਾ ਖੁਸ਼ੀ ਹੋਈ ਸੀਗੀ ਜ਼ਿੰਦਗੀ ਦਾ ਮੈਂ 2017 'ਚ ਜਿੱਤਿਆ ਸੀ ਪਹਿਲਾਂ ਮੋਟਰਸਾਈਕਲ ਜੀ ਹਾਂਜੀ ਉਸ ਤੋਂ ਬਾਅਦ ਫਿਰ ਕਾਫੀ ਜਿੱਤ ਲਿਆ ਮੋਟਰਸਾਈਕਲ ਤੋਂ ਪਹਿਲਾਂ ਕੋਈ ਵੱਡਾ ਇਨਾਮ ਜਿੱਤਿਆ ਹੋਵੇ ਹੋਰ ਜਿਵੇਂ ਕਿ LCD ਇਹੋ ਜਿਹੀਆਂ ਚੀਜ਼ ਕੋਈ ਹਾਂਜੀ LCD ਜਿੱਤੀਆਂ ਸੀ ਉੱਦਾਂ 5100 ਜਿੱਤਿਆ ਸੀ ਜਾਂ 11000 ਜਿੱਤਿਆ ਮੋਟਰਸਾਈਕਲ ਨਿਕਲ ਜਿੱਤਿਆ ਜਾਂ ਕੋਈ ਹੋਰ ਵੱਡੀ ਚੀਜ਼ ਨਹੀਂ ਜਿੱਤੀ ਉਹਦਾ ਪਹਿਲੀ ਵਾਰੀ ਮੈਂ ਜ਼ਿੰਦਗੀ ਵਿੱਚ ਮੋਰੋਂ ਬੈਸਟ ਨਿਕਲਿਆ ਸੀ ਉਹ 2100 ਰੁਪਈਆ ਮੈਨੂੰ ਮਿਲਿਆ ਸੀਗਾ ਅਤੇ ਉਹ 2100 ਦੀ ਇੰਨੀ ਖੁਸ਼ੀ ਸੀਗੀ ਜਿੱਦਾਂ ਮੈਂ ਪਤਾ ਨਹੀਂ ਕੀ ਜਿੱਤ ਲਿਆ ਹੁੰਦਾ ਮੈਂ ਉੱਥੋਂ ਮੰਮੀ ਨੂੰ ਫੋਨ ਲਾ ਮੰਮੀ ਮੈਂ ਬੈਸਟ ਨਿਕਲਿਆ ਬੈਸਟ ਨੇ ਘਰਦਿਆਂ ਨੂੰ ਮੰਮੀ ਨੇ ਮਾਮੇ ਹੁਣਾਂ ਨੂੰ ਸਾਰਿਆਂ ਨੂੰ ਫੋਨ ਕਰ ਦਿੱਤੇ ਮੇਰਾ ਮੁੰਡਾ ਬੈਸਟ ਨਿਕਲਿਆ ਇੱਦਾਂ ਉਹ ਖੁਸ਼ੀ ਵੀ ਵੱਖਰੀ ਹੁੰਦੀ ਖੁਸ਼ੀ ਵੱਖਰੀ ਹੁੰਦੀ ਹੈ ਜਿਵੇਂ ਕਿ ਕੋਈ ਪਹਿਲਾ ਇਨਾਮ ਜਿੱਤਣਾ ਭਾਵੇਂ ਛੋਟੇ ਵੱਡੇ ਦੀ ਗੱਲ ਨਹੀਂ ਹੁੰਦੀ ਗੀ ਅਤੇ ਕੋਈ ਬਾਹਲੀ ਇਨਾਮ ਦੀ ਗੱਲ ਨਹੀਂ ਹੁੰਦੀ ਜਦੋਂ ਪਹਿਲਾਂ ਕੋਈ ਆਪਣੀ ਜ਼ਿੰਦਗੀ ਦੇ ਵਿੱਚ ਪ੍ਰਾਪਤੀ ਹੋਵੇ ਉਹ ਇੱਕ ਮਾਣ ਸਨਮਾਨ ਵਾਲੀ ਗੱਲ ਹੀ ਹੁੰਦੀ ਹੈ ਨਾ ਜੀ ਜਿਵੇਂ ਕਿ ਸਾਰੀ ਰਿਸ਼ਤੇਦਾਰਾਂ ਨੂੰ ਖੁਸ਼ੀ ਹੋਈ ਜਿਵੇਂ ਮਾਤਾ ਨੇ ਫੋਨ ਕਰਿਆ ਜੀ ਅਤੇ ਇੱਦਾਂ ਹੀ ਫਿਰ ਮੁੜ ਕੇ ਜਦੋਂ ਮੋਟਰਸਾਈਕਲ ਦਿੱਤਿਆ ਅਤੇ ਮੈਂ ਜਿੱਦਾਂ ਆਪਣਾ ਮੇਰੇ ਮਨ 'ਚ ਸੀਗਾ ਮੈਂ ਮਹਾਰਾਜ ਰਾਜਾ ਸਾਹਿਬ ਜੀ ਨੂੰ ਬਹੁਤ ਮੰਨਦਾ ਜੀ ਅਤੇ ਮੈਂ ਮਹਾਰਾਜ ਅੱਗੇ ਅਰਦਾਸ ਕੀਤੀ ਕਿ ਮਹਾਰਾਜ ਹੁਣ ਜਿੱਤਾ ਲੈਂਦੇ ਮੋਟਰਸਾਈਕਲ ਤਾਂ ਸੋਚਿਆ ਨਹੀਂ ਸੀ ਕਿ ਮੈਂ ਇੰਨੇ ਮੋਟਰਸਾਈਕਲ ਜਿੱਤੂੰਗਾ ਮੈਂ ਇੰਨੇ ਸੀਗਾ ਕਿ ਬਸ ਇੱਕ ਦੋ ਜਿੱਤ ਲਾਂਗੇ ਪਹਿਲਾਂ ਮੋਟਰਸਾਈਕਲ ਬਾਬਿਆਂ 'ਤੇ ਮੈਂ ਸੁੱਖਿਆ ਸੀਗਾ ਕਿ ਮੈਂ ਜ਼ਿੰਦਗੀ ਪਹਿਲਾਂ ਮੋਟਰਸਾਈਕਲ ਜਿੱਤਿਆ ਮਹਾਰਾਜ ਦਰਬਾਰ 'ਤੇ ਚੜ੍ਹਾਉਣਾ ਅਤੇ ਇੱਕ ਮੇਰਾ ਸੀਗਾ ਕਿ ਇੱਕ ਮੋਟਰਸਾਈਕਲ ਜਿੱਤ ਕੇ ਘਰੇ ਰੱਖਣਾ ਪਰ ਮਹਾਰਾਜ ਨੇ ਵੀ ਥੋੜ੍ਹੇ ਨਹੀਂ ਛੱਡੀ ਰੋਜ਼ੇ ਬੈਸਟ ਮੋਟਰਸਾਈਕਲ ਨਹੀਂ ਜਦੋਂ ਸ਼ੁਰੂਆਤ ਦੇ ਵਿੱਚ ਤੁਰੇ ਸੀ ਕਬੱਡੀ ਵੱਲ ਹਾਂਜੀ ਉਦੋਂ ਮਨ ਦੇ ਵਿੱਚ ਧਾਰਿਆ ਨਹੀਂ ਸੀ ਮੈਂ ਇੱਥੇ ਤੱਕ ਪਹੁੰਚੂਗਾ ਕਿ ਵੈਸੇ ਹੀ ਸ਼ੌਂਕ ਤੌਰ 'ਤੇ ਖੇਡਣ ਲੱਗੇ ਸੀ ਸ਼ੌਂਕ ਤੌਰ 'ਤੇ ਖੇਡਣ ਲੱਗੇ ਸੀਗੇ ਅਤੇ ਜਿੱਦਾਂ ਉਹਦਾ ਸੀਗਾ ਕਿ ਹਾਂ ਮੈਂ ਆਪਣੇ ਤਕੜਾ ਹੋਣਾ ਜਿੱਦਾਂ ਬੰਦੇ ਜਨੂਨ ਹੁੰਦਾ ਮੈਂ ਅੱਗੇ ਵਧਣਾ ਮਿਹਨਤ ਸੀਗੀ ਬਾਕੀ ਜਿੱਦਾਂ ਆਪਣੇ ਮੈਚ ਦੇਖੀ ਦੇ ਵੱਡੇ ਪਲੇਅਰਾਂ ਦੇ ਕਿ ਮੈਂ ਵੀ ਇਹਨਾਂ ਕੱਪਾਂ ਦੇ ਵਿੱਚ ਖੇਡਣਾ ਮੈਨੂੰ ਵੀ ਦੁਨੀਆ ਦੇਖੂਗੀ ਉਸ ਚੀਜ਼ ਦੇ ਵਿੱਚ ਸੀਗਾ ਜਨੂਨ ਜਿਹਾ ਸੀ ਅੰਦਰ ਕੀ ਹਾਂ ਜਨੂਨ ਲੈ ਕੇ ਚੱਲਣਾ ਚਾਹੀਦਾ ਜਨੂਨ ਤੋਂ ਬਿਨਾਂ ਤਾਂ ਕੁਝ ਨਹੀਂ ਜੇ ਆਪਾਂ ਕਹੀਏ ਕਿ ਉੱਠ ਕੇ ਤੁਰ ਪਈਏ ਕੁਝ ਨਹੀਂ ਹੋ ਸਕਦਾ ਜੇ ਆਪਾਂ ਸੁਪਨੇ ਦੇਖਾਂਗੇ ਫਿਰ ਇਹ ਪੂਰੇ ਹੋਣਗੇ ਜੀ ਸੁਪਨੇ ਹਾਂਜੀ ਹੈ ਨਾ ਅਤੇ ਜੇ ਆਪਾਂ ਹੁਣ ਸੁਪਨੇ ਨੇ ਦੇਖਣੇ ਸੋਚਿਆ ਨਹੀਂ ਹੁਣ ਮੈਂ ਉੱਦਾਂ ਕਬੱਡੀ ਖੇਡੀ ਆ ਵਾਂ ਮੇਰਾ ਕੋਈ ਏਮ ਹੀ ਹੈ ਨਹੀਂ ਜੀ ਫਿਰ ਮੈਂ ਕਿੱਦਾਂ ਤਕੜਾ ਹੋਊਂਗਾ ਜੇ ਮੈਂ ਸੋਚਿਆ ਹੋਊਗਾ ਕਿ ਮੈਂ ਉੱਥੇ ਪਹੁੰਚਣਾ ਆ ਫਿਰ ਹੀ ਪਹੁੰਚੂਗਾ ਜੀ ਜੇ ਹੁਣ ਮੈਂ ਸੋਚਿਆ ਕਿ ਮੈਂ ਪਿੰਡ ਬਾਰੇ ਖੇਡੀ ਜਾਣੀ ਆ ਪਿੰਡ ਬਾਰ ਜਾਂ ਜਿਹੜੇ ਖੇਡਦੇ ਹੀ ਆ ਜਦੋਂ ਬੰਦਾ ਸਟਾਰਟਿੰਗ 'ਚ ਖੇਡਦਾ ਜਾਂ ਆਪਾਂ ਉਹੀ ਖੇਡੀ ਜਾਂਦਾ ਗਾਂਹ ਇਹ ਗੱਲ ਤੁਹਾਡੀ ਨੋਟ ਕਰਨ ਵਾਲੀ ਆ ਸਾਡੇ ਮਾਲਵੇ ਦੇ ਵਿੱਚ ਕਈ ਐਸੇ ਪਲੇਅਰ ਨੇ ਬਹੁਤ ਟੌਪ ਦੀ ਕਬੱਡੀ ਖੇਡੇ ਪਿੰਡ ਵਾਰ ਖੇਡ ਕੇ ਪਿੰਡ ਵਾਰ 'ਚ ਹੀ ਖਤਮ ਹੋ ਗਏ ਯਾਨੀ ਕਿ ਸਟੈਪ ਬਾਈ ਸਟੈਪ ਚੱਲਣਾ ਚਾਹੀਦਾ ਗਾ ਹਾਂਜੀ ਜਿੱਦਾਂ ਹੁਣ
ਜੇ ਆਪਾਂ ਵੱਡੀ ਚੀਜ਼ ਜਿੱਤਾਂਗੇ ਫਿਰ ਆਪਾਂ ਨੂੰ ਬਾਹਰ ਲੈ ਕੇ ਜਾਊਗੇ, ਠੀਕ ਨਹੀਂ? ਨਹੀਂ ਤਾਂ ਕਿਹਨੇ ਪੁੱਛਣਾ? ਹਾਂ ਨਹੀਂ ਤਾਂ ਕਿਹਨੇ ਪੁੱਛਣਾ ਜੀ। ਕੱਪਾਂ ਮੈਂ ਬਾਹਲੀ ਪਿੰਡ ਵਾਰ ਖੇਡੀ ਨਹੀਂ ਹੈਗੀ, ਅਤੇ ਜਿੱਦਾਂ ਮੈਂ ਸ਼ੁਰੂ ਤੋਂ ਜਿੱਦਾਂ ਆਲ ਓਪਨ ਆਪਣੇ ਏਰੀਏ 'ਚ ਖੇਡੀਆਂ, ਅਤੇ ਇੱਕ ਵਾਰੀ ਮੈਂ ਗਿਆ ਸੀ ਕੂਮ ਕਲਾਂ ਖੇਡਣ 2017 ਦੇ ਵਿੱਚ, ਅਤੇ ਮੈਨੂੰ ਤੀਰਥ ਭਾਅ ਜੀ ਲੈ ਗਿਆ, ਕਹਿੰਦਾ ਚੱਲ ਚੱਲ ਆਪਾਂ ਪਿੰਡ ਵਾਰ ਖੇਡ ਕੇ ਆਉਣੀ, ਪਿੰਡ ਵਾਰ ਖੇਡ ਕੇ ਆਉਣੀ ਆ ਜੀ। ਮੈਂ ਵੀ ਨਵਾਂ ਸੀਗਾ, ਮੈਂ ਵੀ ਚਲਾ ਗਿਆ, ਅਤੇ ਮੈਂ ਕਿਹਾ ਭਾਅ ਜੀ ਨਾ ਰੇਡਰ ਕਿਹੜਾ ਆ? ਕਹਿੰਦਾ ਤੂੰ ਇਕੱਲਾ ਹੀ ਆ ਬਸ, ਭਾਵੇਂ ਪਹਿਲਾਂ ਹਰਾ ਦੇ ਭਾਵੇਂ ਐਂਡ ਤੱਕ ਲੈ ਜਾ। ਮੈਂ ਕਿਹਾ ਭਾਅ ਜੀ ਫਿਰ ਮੈਚ ਦੇ ਵੀ ਇੰਨੀਆਂ ਕਬੱਡੀਆਂ ਕਿੱਦਾਂ ਪਾਊਂਗਾ ਮੈਂ? ਕਹਿੰਦਾ ਹਾਂ ਮੈਂ ਚੱਲ ਪਿਆ, ਅਤੇ ਭਾਅ ਜੀ ਕਹਿੰਦਾ ਇੱਥੇ ਕਿਹੜਾ ਬਹੁਤ ਮੈਚ ਵੱਡਾ, 10-10 ਨੰਬਰ ਦੇ ਮੈਚ ਹੋਣੇ ਆ। ਮੈਂ ਕਿਹਾ ਠੀਕ ਆ, ਪਹਿਲਾ ਮੈਚ ਜਿੱਤਿਆ, ਦੂਜਾ ਜਿੱਤਿਆ, ਤੀਜਾ ਜਿੱਤਿਆ, 100 ਟੀਮ ਭਾਅ ਜੀ ਹੈ ਨਾ, ਹਰੇਕ ਮੈਚ ਦੇ ਵਿੱਚ ਮੈਂ 7-8 ਕਬੱਡੀਆਂ ਲਗਾਤਾਰ ਪਾਉਣੀਆਂ, ਅਤੇ ਭਾਅ ਜੀ ਨੇ ਇੱਕ ਜਫਾ ਲਾ ਦੇਣਾ, ਜਿੱਤੀ ਗਏ ਸੈਮੀ ਵੀ, ਫਾਈਨਲ ਤੱਕ ਪਹੁੰਚ ਗਏ। 8-7 ਮੈਚ ਖੇਡੇ, 8ਵਾਂ ਫਾਈਨਲ ਰਾਤ ਦੇ 12:00 ਧੁੰਦ ਪਈ, ਉਹ ਇੱਦਾਂ ਯਾਨੀ ਕਿ ਐਨ ਮੇਲਾ ਵੀ ਦੇ ਲਾ ਲੋਕ ਮਾਲਵੇ ਦੀ, ਮੈਨੂੰ ਇਹ ਚੀਜ਼ ਬਹੁਤ ਵਧੀਆ ਲੱਗਦੀ ਆ, ਜਿੱਦਾਂ ਕਹਿੰਦੇ ਲੋਕ ਨਹੀਂ ਉੱਠਦੇ ਭਾਅ ਜੀ, ਜਿੱਦਾਂ ਕਹਿੰਦੇ ਕਿ ਮੈਚ ਫਾਰੀ ਨਾਲ ਦੇ ਕੇ ਫਿਰ ਹੀ ਬੰਦਿਆਂ ਨੇ ਉੱਠਣਾ, ਭਾਵੇਂ ਜਿੰਨੀ ਮਰਜ਼ੀ ਠੰਡ ਹੋਵੇ ਲੋਈਆਂ ਲੈ ਕੇ ਬੈਠੇ ਰਹਿਣਾ ਉਹਨਾਂ ਨੇ। ਅਤੇ ਮੁੜ ਕੇ ਫਾਈਨਲ ਖੇਡੇ, ਅਤੇ ਫਾਈਨਲ ਵੀ ਜਿੱਤ ਗਏ, ਨਹੀਂ ਫਾਈਨਲ ਹਾਰ ਗਏ ਸੀਗੇ 1-1.5 ਨੰਬਰ 'ਤੇ, ਅਤੇ ਸੈਕਿੰਡ ਆਏ ਸੀਗੇ। ਪਰ ਉਦੋਂ ਪਰ ਮਾਲਵੇ ਇੱਦਾਂ ਜ਼ੋਰ ਬਹੁਤ ਲੱਗਦਾ ਬੰਦੇ ਨੂੰ, ਜਦ ਮੈਚ ਬਹੁਤ ਖੇਡਣੇ, ਮਤਲਬ ਬੋਡੀ ਬਾਹਰ ਨਾ ਪਕਾਨੀ ਫਿਰ ਠੰਡੇ ਹੋ ਜਾਣਾ, ਫਿਰ ਬਾਹਰ ਨਾ ਪਕਾਨੀ ਫਿਰ ਠੰਡੇ ਹੋ ਜਾਣਾ। ਉਸ ਤੋਂ ਬਾਅਦ 1-2 ਮੈਚ ਫਿਰ ਦੁਬਾਰੇ ਆ ਗਿਆ, 5-4 ਮੈਚ। ਇੱਕ ਬਾਈ ਸਾਡਾ ਚੱਕਰ ਇਹ ਆ, ਜਿੱਦਾਂ ਮਾਲਵਾ ਸਾਨੂੰ ਖੇਡਣਾ ਤਾਂ ਔਖਾ ਲੱਗਦਾ, ਜਿੱਦਾਂ ਅਸੀਂ ਕੱਪ ਕੁੱਪ ਖੇਡਦੇ ਹਾਂ ਸਾਨੂੰ ਹੁੰਦਾ 30 ਮਿੰਟ ਦਾ ਟਾਈਮ, 30-35 ਮਿੰਟ, ਜਦ ਬੰਦਾ ਇੱਕ ਪਹਿਲੇ 1-2 ਜਫੇ ਖਾ ਜਾਂਦਾ, ਬਾਅਦ 'ਚ ਬੰਦਾ ਕਬੱਡੀਆਂ ਆਪਣੀਆਂ ਤਗੜੀਆਂ ਪਾ ਦਿੰਦਾ, ਫਿਰ ਬੰਦਾ ਜਿੱਤ ਜਾਂਦਾ। ਮਾਲਵੇ 'ਚ 1-2 ਲੱਗ ਗਿਆ ਤਾਂ ਬੰਦਾ ਮੈਚ ਹਾਰ ਉੱਥੇ ਮੈਚ ਹਾਰ ਜਾਂਦਾ, ਜੇ 1-2 ਜਾਂ ਪਹਿਲਾਂ ਡੇਢਾ ਲੱਗ ਗਿਆ, ਡੇਢਾ ਲੱਗ ਗਿਆ ਤਾਂ ਹਾਂ ਫਿਰ ਤਾਂ ਮੈਚ ਹਾਰ ਗਈ, ਕਿੰਨੀ ਵੀ ਤਗੜੀ ਟੀਮ, ਬਹੁਤ ਟੀਮਾਂ ਨੇ। ਹਾਂਜੀ, ਅਤੇ ਜਿੱਦਾਂ ਹੁਣ ਮੈਂ ਅਤੇ ਮੈਂ ਵੀ 1-2 5-7 ਮੈਚ ਖੇਡਣ ਗਾ ਤੀ ਮਾਲਵੇ 'ਚ, ਰਮਨ ਨਾਲ ਸਾਡਾ ਜਾਂਦਾ ਹੀ ਨਹੀਂ, ਉਹ ਕਹਿੰਦਾ ਫਿਰ ਔਖਾ ਲੱਗਦਾ ਮਾਲਵੇ ਖੇਡਣਾ। ਚਲੋ ਆਪਣੀ ਆਪਣੀ ਚੋਇਸ, ਸਾਰਿਆਂ ਨੂੰ ਆਪਣਾ ਆਪਣਾ ਏਰੀਆ ਵਧੀਆ ਲੱਗਦਾ ਗਾ। ਦੁਆਬੇ ਵਾਲੇ ਤੁਹਾਡੇ ਕੱਪਾਂ ਦੇ ਵਿੱਚ ਖੇਡ ਕੇ ਰਾਜੀ, ਤੇ ਮਾਝੇ ਵਾਲੇ, ਮਾਝੇ ਵਾਲੇ ਆਪਾਂ ਗੱਲਬਾਤ ਕਰੀਏ, ਉਹ ਸ਼ੋ ਮੈਚ ਇੱਕ ਸ਼ਾਮ ਨੂੰ ਮੈਚ ਹੁੰਦਾ, ਉਹ ਖੇਡ ਕੇ ਰਾਜੀ। ਮਾਲਵੇ ਹੀ ਜਾਈਦਾ ਖੇਡਣ, ਪਰ ਕੱਪ ਖੇਡਣ ਜਾਈਦਾ, ਜਾਂ ਆਲ ਓਪਨਾਂ ਖੇਡਣ ਚਾਹੀਦੀਆਂ, ਜਾਂ ਭਿੰਡਰਾਂ ਗਏ ਸੀਗੇ, ਜਾਂ ਹੋਰ ਵੀ ਮਾਲਵੇ 'ਚ ਜਾਈਦਾ, ਆਪਣੇ ਕਈ ਥਾਂ 'ਤੇ ਗਏ ਹਾਂ, ਪਰ ਆਲ ਓਪਨਾਂ ਖੇਡਣ ਜਾਈਦਾ ਜੀ, ਜਦੋਂ ਟਾਈਮ ਹੁੰਦਾ ਜੀ। ਸੁੱਖਾ ਜੀ, ਮੇਰਾ ਅਗਲਾ ਸਵਾਲ ਅਕੈਡਮੀਆਂ ਵਾਲਾ, ਪਹਿਲੀ ਵਾਰ ਕਿਹੜੀ ਅਕੈਡਮੀ 'ਚ ਕਿੰਨਾ ਸਮਾਂ ਖੇਡੇ? ਮੈਂ ਅਮਨੇ ਭਾਈ ਨਾਲ ਖੇਡਿਆ ਸੀ 1 ਸਾਲ ਦੁੱਗਾ ਦੀ ਟੀਮ 'ਚ, ਉਹਨਾਂ ਨੇ ਬਣਾਈ ਸੀਗੀ, ਅਤੇ ਉਹਨਾਂ 'ਚ ਕੱਪ ਕੁੱਪ ਖੇਡਿਆ ਸੀਗਾ। ਮੁੜ ਕੇ ਫਿਰ ਮੈਂ ਆਪਣੇ ਉੱਦਾਂ ਮੈਂ ਵੀਰ ਕੋਚ ਨਾਲ ਵੀ ਮੈਚ ਖੇਡਦਾ ਰਿਹਾ ਹਾਂ, ਉੱਦਾਂ ਜਿੱਦਾਂ ਪਿਆਰ ਸੀ ਉਹਦੇ ਨਾਲ, ਅਤੇ ਬਾਕੀ ਫਿਰ ਮੁੜ ਕੇ ਫਿਰ ਜੰਡ ਕੋਚ ਨਾਲ ਜਿਹਾ ਰਲ ਗਿਆ, ਅਤੇ ਫਿਰ ਸਾਡੀ ਸਰਾਰੂਆਂ ਟੀਮ ਬਣੀ ਸੀਗੀ, ਅਤੇ ਉਹ 'ਚ ਮੈਂ ਖੇਡਿਆ 2 ਸਾਲ। ਫਿਰ ਉਸ ਤੋਂ ਬਾਅਦ ਸਾਡੀ ਹੁਣ ਬੇ ਓ ਪਲਾਂਟੀ ਦੀ ਟੀਮ ਆ ਆਪਣੀ, ਅਸੀਂ ਬਣਾਈ ਆ ਸਾਡੇ, ਜਿੱਦਾਂ ਸਾਡੇ ਬਾਹਰ ਆ ਭਾਈ ਹੋਣੀ, ਧਾਰੀ ਭਾਈ ਹੋਣੀ ਟਰੰਗੇ ਵਾਲੇ, ਅਤੇ ਉਹ ਸਾਨੂੰ ਸਪੋਰਟ ਕਰਦੇ ਆ, ਅਤੇ ਉਹਨਾਂ 'ਚ ਅਸੀਂ ਖੇਡਦੇ। ਮੈਨੂੰ ਹੋ ਗਿਆ 2 ਸਾਲ, 2-3 ਸਾਲ ਹੋ ਗਏ ਉੱਧਰ ਖੇਡਦੇ, 2 ਸਾਲ ਹੋ ਗਿਆ ਮੈਂ ਕਹਿੰਦਾ। ਹਾਂਜੀ 2 ਸਾਲ ਹੋ ਗਏ। ਨਹੀਂ ਸਾਰੇ ਵਧੀਆ ਪਲੇਅਰ ਨੇ ਉਸ, ਸਾਰੇ ਨਵੇਂ ਜਿਹੇ ਮੁੰਡੇ ਆ ਅਤੇ ਫਰੈਸ਼ ਜੇ, ਪਰ ਖੇਡਦੇ ਬਹੁਤ ਸੋਹਣਾ ਜੀ। ਸਾਡੇ ਸਾਰੇ ਜਿੱਦਾਂ ਸਾਡੇ ਯੰਗ ਹੀ ਆ ਸਾਰੇ ਮੁੰਡੇ, ਮੈਂ ਹੋ ਗਿਆ, ਰਮਨਾ ਹੋ ਗਿਆ, ਬਾਂਟੀ ਭਾਈ ਹੋ ਗਿਆ, ਇੱਕ ਗੁੱਜਰ ਦੀ ਥੋੜ੍ਹੀ ਜ਼ਿਆਦਾ ਜੀ ਰੱਖ ਲਓ, ਬਾਕੀ ਰਵੀ ਦਿਓਰਾ ਹੋ ਗਿਆ, ਇਹ 5-6 ਰੇਡਰ ਆ, ਬਚਿੱਤਰ ਭਾਈ ਹੋ ਗਿਆ, ਜਾਫੀ ਵੀ ਸਾਡੇ, ਸ਼ੀਲੂ ਹੋ ਗਿਆ, ਜਾਂ ਗੁਰਦੀਪ ਭਾਈ, ਤੀਰਥ ਭਾਈ ਹੋ ਗਿਆ ਆਪਣੇ, ਫਿਰ ਗਲਝਾਰੀ, ਵਾਹਿਗੁਰੂ, ਪਿੰਦੂ, ਬਥੇਰੀ ਹੋ ਜਾਂਦੇ ਆ, ਪਰ ਇੱਦਾਂ ਆ ਕਿ ਕਦੇ ਨੋਕ ਝੋਕ ਇੰਨੀ ਵੀ ਨੀ ਹੋਈ ਕਿ ਵੱਖਰੇ ਹੋ ਜਾਏ, ਮਾੜਾ ਮੋਟਾ ਦਾ ਹਾਂਜੀ ਚੱਲਦਾ ਰਹਿੰਦਾ ਰਹਿੰਦਾ ਜੀ। ਤੇ ਕਿਹੜੀ ਅਕੈਡਮੀ ਦੇ ਵਿੱਚ ਜ਼ਿਆਦਾ ਮੈਚ ਜਿੱਤਿਆ ਤੁਸੀਂ? ਅਕੈਡਮੀ 'ਚ ਸਰਾਰਾਂ ਵਿੱਚ ਵੀ ਬਹੁਤ ਕੁਝ ਜਿੱਤਿਆ ਜੀ, ਅਤੇ ਬੇ ਓ ਪਲਾਂਟੀ ਵਿੱਚ ਵੀ ਕਾਫੀ ਜਿੱਤਿਆ। ਹਾਂਜੀ, ਅਤੇ ਸਰਾਰਾਂ ਰਣੋਂ ਦੀ ਯਾਦਗਾਰੀ ਕਿੰਨੇ ਕੁ ਮੈਚ ਆ ਤੁਹਾਡੇ? ਸਰਾਰਾਂ ਵਿੱਚ ਜਿੱਦਾਂ ਰੁੜਕੇ ਸਾਡਾ ਹੋਇਆ ਸੀ ਫਾਈਨਲ ਮੈਚ, ਸਾਡੇ ਏਰੀਆ ਦਾ ਕੱਪੇ ਹੀ ਆ, ਉੱਥੇ ਜਿੱਦਾਂ ਥੋੜ੍ਹਾ ਸੀਗੀ ਟੈਨਸ਼ਨ ਵੀ ਸੀਗੀ, ਅਤੇ ਉੱਥੇ ਜਿੱਦਾਂ ਮੈਂ 2 ਸਾਲ ਬੈਸਟ ਨਿਕਲਿਆ ਸੀਗਾ, 1 ਸਾਲ ਝੋਟੀ ਜਿੱਤੀ ਸੀਗੀ, 1 ਸਾਲ ਮੇਰੇ ਪੈਸੇ ਲੱਗੇ ਸੀਗੇ, ਉਹ ਵੀ ਜਿੱਤ ਲਿਆ ਸੀਗਾ। ਤੁਹਾਡੇ ਏਰੀਏ ਦਾ ਕੱਪ, ਏਰੀਏ ਦਾ ਕੱਪ ਫਿਰ ਰੁੜਕੇ ਹੋਈ ਰੁੜਕੇ YFC ਰੁੜਕਾ, ਕਾਫੀ ਲੰਮੇ ਸਮੇਂ ਤੋਂ ਤਕੜਾ ਕੱਪ ਹੁੰਦਾ। ਹਾਂਜੀ, ਤਕੜਾ ਕੱਪ ਹੁੰਦਾ। ਇੱਥੇ ਖੇਡਣ ਦੇ ਲਈ ਤੁਹਾਡੇ ਮਨ ਦੇ ਵਿੱਚ ਇੱਕ ਚਾਅ ਜਿਹਾ ਹੁੰਦਾ, ਮੈਂ ਮਾਤਾ ਨਾਲ ਗੱਲ ਕਰ ਰਿਹਾ ਤੁਹਾਡੇ ਆਉਣ ਤੋਂ ਪਹਿਲਾਂ। ਹਾਂਜੀ, ਤੇ ਇੱਥੇ ਖੇਡਣ ਦੇ ਲਈ ਇੰਨਾ ਚਾਅ ਕਾਹਤੋਂ ਤੁਹਾਨੂੰ? ਚਾਅ ਜਿੱਦਾਂ ਭਾਈ ਹੁਣ ਸਾਡੇ ਤੋਂ 10 ਕਿਲੋਮੀਟਰ ਹੀ ਹੋਣਾ ਆ, ਅਤੇ ਸਾਡੇ ਏਰੀਆ ਸਭ ਤੋਂ ਵੱਡਾ ਕੱਪ ਇਹੀ ਹੁੰਦਾ ਆ, ਹੁਣ ਪਹਿਲਾਂ ਮਠੱਡਿਆਂ ਵੀ ਹੁੰਦਾ ਆ, ਅਤੇ ਨਾਲ ਹੁਣ ਇੱਥੇ ਹੁੰਦਾ ਆ ਆਪਣੇ YFC, ਦੁਨੀਆ ਦਾ ਇਕੱਠ ਬਹੁਤ ਹੁੰਦਾ ਆ, ਯਾਨੀ ਕਿ ਇਹਦੀ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਹੁੰਦੀ, ਇੰਨਾ ਇਕੱਠ ਹੁੰਦਾ ਵੀ ਸਿੰਗਰ ਵੀ ਲਾ, ਬੰਦੇ ਨੂੰ ਹੁੰਦਾ ਕਿ ਏਰੀਆ ਦਾ ਮੇਲਾ ਆ, ਤਕੜਾ ਖੇਡੀਏ, ਜਿੱਦਾਂ ਕਈ ਪਲੇਅਰ ਪ੍ਰੈਸ਼ਰ ਵੀ ਲੈ ਜਾਂਦੇ, ਪਰ ਮੈਨੂੰ, ਮੈਂ ਤਾਂ ਪ੍ਰੈਸ਼ਰ ਪ੍ਰੁਸ਼ਰ ਨਹੀਂ ਲੈਂਦਾ ਹੁੰਦਾ, ਆਪਦੀ ਮਿਹਨਤ 'ਤੇ ਯਕੀਨ, ਆਪਣੇ ਆਪ 'ਤੇ ਯਕੀਨ, ਬੰਦਾ ਇਹਦਾ ਕੋਈ ਚੱਕਰ ਨਹੀਂ, ਮੈਂ ਚੱਕ ਦਊਂ।
ਜਾਨੀ ਕਿ ਆਪਦੇ ਏਰੀਏ ਦਾ ਕੱਪ ਹੋਣ ਕਰਕੇ ਜ਼ਿਆਦਾ ਜ਼ੋਰ ਮਾਰਦੇ ਹੋ। ਹਾਂ ਏਰੀਆ ਕਰਕੇ ਬੰਦੇ ਨੂੰ ਹੁੰਦਾ ਹੀ ਹੈ ਕਿ ਚਲੋ ਆ ਏਰੀਆ ਦਾ ਕੱਪ ਹੈ ਜਿੱਤੀਏ। ਅਤੇ ਇਸ ਤਰ੍ਹਾਂ ਦੇ ਹੋਰ ਕੱਪ ਜਿੱਤੇ ਹੁਣ ਵੱਡੇ? ਹੋਰ ਅਨੰਦਪੁਰ ਸਾਹਿਬ ਜੀ ਜਿੱਤੇ ਸੀ, ਅਸੀਂ ਫਸਟ ਆਏ ਸੀਗੇ ਆਪਣੇ ਸਰਾਰਣਵਾਂ 'ਚ, ਉਦੋਂ ਮੈਂ ਬੈਸਟ ਵੀ ਨਿਕਲਿਆ ਸੀਗਾ ਅਤੇ ਉਦੋਂ ਵੀ ਬਹੁਤ ਖੁਸ਼ੀ ਹੋਈ ਸੀ। ਉਹ ਸਾਡੇ ਸਾਰੇ ਮੈਚ ਤਕੜੇ ਸੀ, ਪਹਿਲਾਂ ਮੈਂ ਸਾਡਾ ਰੋਇਲ ਕੈਂਗਣਾ ਸੀ, ਦੂਜਾ ਮੈਂ ਸਾਡਾ ਸ਼ਾਹ ਘੁੱਟਣਾ ਸੀ, ਅਤੇ ਤੀਜਾ ਮੈਚ ਸੀ ਸਾਡਾ ਸੌਰਖ ਵਰਨਾ ਯਾਦੇ ਭਾਈ ਹੋਣਾ ਨਾਲ, ਅਰਸ਼ ਭਾਈ ਹੋਣਾ ਨਾਲ, ਅਤੇ ਉਹ ਵੀ ਅਸੀਂ ਜਿੱਤ ਗਏ ਹੈਗੇ। ਅਤੇ ਹੋਰ ਇਸ ਤਰ੍ਹਾਂ ਦਾ ਹੋਵੇ ਜੀ? ਹੋਰ ਕਾਫੀ ਆ ਭਾਈ, ਹੁਣ ਅੱਧੇ ਕਦੇ ਚੇਤਾ ਹੀ ਨਹੀਂ ਹੈਗੇ। ਬੰਦੇ ਨਾਲ ਮੈਚ ਹੀ ਬਹੁਤ ਖੇਡੇ ਆ, ਜਿੱਦਾਂ ਉਹ ਗਏ ਜੋ ਮੈਂ ਕਨੇਡਾ ਤੋਂ ਆਇਆ, ਉਦੋਂ ਮੈਂ ਬਾਹਲੇ ਮੈਚ ਖੇਡ ਗਿਆ ਰੋਜ਼ ਹੀ, ਜਿੱਦਾਂ ਮੈਂ ਆਉਣਾ ਰਾਤ ਨੂੰ ਖੇਡ ਕੇ ਅਗਲੇ ਦਿਨ ਫਿਰ ਚੱਲ ਜਾਣਾ। ਸਾਡੇ ਕੋਚ ਕੋਲ ਮੈਚ ਹੀ ਬਹੁਤ ਹੁੰਦੇ ਆ, ਕਹਿ ਦਈਏ ਕਿ ਇੰਨੇ ਕੁ ਜ਼ਿਆਦਾ ਮੈਚ ਫੜੇ ਹੁੰਦੇ ਆ ਨਾ ਇਹਨੇ, ਕੱਪ ਨਹੀਂ ਕੱਪ ਦਾ ਮੈਚ ਖੇਡ ਲਿਆ ਅਗਲੇ ਦਿਨ ਆਲ ਓਪਨ ਖੇਡਣੀ ਆ, ਇਹਨੇ ਕਿਹੜਾ ਮੈਂ ਰੇਡਰ ਕੀਤੇ ਹੋ ਆ, ਕੋਈ ਚੱਕਰ ਨਹੀਂ ਆ ਕੇ ਬਹਿ ਜਾਓ, ਜਿਹੜਾ ਮੈਂ ਤਕੜਾ ਗਿਆ ਉਹ 'ਚ ਰੇਡ ਪਾ ਦਿਓ, ਉਹਨੇ ਤਾਂ ਬਹਿ ਕੇ ਚੱਲ ਜਾਇਓ, ਆਉਣਾ ਪੈਣਾ ਹੀ ਆ ਜੀ। ਮੈਂ ਇੰਨੇ ਕੁ ਮੈਚ ਖਿਲਾਤੇ ਹੈ ਨਾ, ਜਾਣੀ ਕਿ ਬੰਦੇ ਕਿਸੇ ਵੇਲੇ ਆਪ ਨੂੰ ਹੁੰਦਾ ਕਿ ਆ ਭਰਾਵਾ ਮਿਹਨਤ ਹੀ ਆ, ਹੁਣ ਅੱਜ ਰੈਸਟ ਦੇ ਦੇ ਜੀ। ਨਹੀਂ ਚੰਗੇ ਪਲੇਅਰ ਹੋਣ ਟੀਮ ਦੇ ਵਿੱਚ ਤੇ ਲੋਕ ਮੰਗ ਵੀ ਕਰਦੇ, ਮੰਗ ਵੀ ਕਰਦੇ ਜੀ, ਤੁਹਾਡੀ ਮੰਗ ਆ ਤਾਂ ਇਸ ਕਰਕੇ ਕੱਪ ਖੇਡੇ ਆ, ਇਸ ਕਰਕੇ ਸਾਰੇ ਪੰਜਾਬ ਦੇ ਵਿੱਚ ਮੰਗ ਵੀ ਆ ਨਾ। ਇੱਦਾਂ ਜਿੱਦਾਂ ਹੁਣ ਕਈਆਂ ਥਾਂ 'ਤੇ ਹੁਣ ਕੋਚ ਲੈਣ ਦਾ ਟੀਮ ਅਤੇ ਮੁੜ ਕੇ ਉਹਨਾਂ ਨੂੰ ਹੁੰਦਾ ਕਿ ਸੁੱਖਾ ਆਵੇ, ਬੰਟੀ ਆਵੇ, ਰਮਨ ਆਵੇ, ਕਈਆਂ ਦਾ ਇੱਦਾਂ ਅਸੀਂ ਗਏ ਵੀ ਨਹੀਂ, ਉਹਨਾਂ ਨੇ ਰੁਪਈਆ ਵੀ ਨਹੀਂ ਦਿੱਤਾ ਕਿ ਜਿਹੜੇ ਪਲੇਅਰ ਅਸੀਂ ਕਹੇ ਸੀ ਉਹ ਅੱਜ ਤਾਂ ਹੈ ਨਹੀਂ ਜੀ। ਇਹ ਵੀ ਚੱਕਰ ਮੈਂ ਤਾਂ ਕਰਕੇ ਜਾਣਾ ਪੈਂਦਾ ਸਾਨੂੰ ਕਿ ਮੰਮਾ ਉੱਥੇ ਗਰਾਊਂਡ 'ਚ ਬੈਠੇ ਜਾਈਏ, ਪਰ ਹਾਜ਼ਰੀ ਜ਼ਰੂਰ ਲਗਾਉਣੀ ਪੈਣੀ ਆ ਜੀ ਜੀ, ਇਹ ਚੱਕਰ ਆ ਜੀ। ਹਾਜ਼ਰੀ ਨਹੀਂ ਲਾਉਂਦੇ, ਮੈਨੂੰ ਲੱਗਦਾ ਤੁਸੀਂ ਚੰਗੀ ਖੇਡ ਕੇ ਪ੍ਰਦਰਸ਼ਨ ਕਰਕੇ ਆਉਂਦੇ ਹੋ ਜਦੋਂ ਜਾਂਦੇ। ਹਾਂ ਭਾਈ, ਜਦੋਂ ਹੁਣ ਇੱਦਾਂ ਬੰਦਾ ਜਾਂਦਾ ਆ, ਫਿਰ ਹੁਣ ਖੇਡ ਖੇਡਦਾ, ਹੁਣ ਜਦੋਂ ਬੰਦੇ ਨੂੰ ਹੁੰਦਾ ਕਿ ਤਕੜੀ ਨਾਲ ਮੈਚ ਪੈ ਗਿਆ, ਆਏ ਹਾਂ ਹੁਣ ਕੁਛ ਕਰਕੇ ਜਾਈਏ ਜੀ, ਨਹੀਂ ਤਾਂ ਆਵੋ ਨਾ। ਮੇਰਾ ਜਿੱਦਾਂ ਜਨਮ ਦਿਨ ਸੀਗਾ, ਉਦਣ ਮੇਰਾ ਮਿਹਨਤ ਕੀਤੀ, ਮੰਮੀ ਕਹਿੰਦੀ ਚੱਲ ਠੀਕ ਆ, ਜੇ ਆਪਾਂ ਘਰ ਪਾਰਟੀ ਪੂਰਟੀ ਕਰਦੇ ਹਾਂ ਕਿ ਮੈਂ ਨਾ ਜਾਏ ਮੈਂ, ਅਤੇ ਮੈਂ ਕਿਹਾ ਚੱਲ ਠੀਕ ਆ, ਅਤੇ ਮਾਮੇ ਹੁਣੀ ਸਾਰੇ ਆਏ ਹੋ ਘਰੇ ਅਤੇ ਘਰੋਂ ਲੈ ਗਿਆ ਮੈਨੂੰ, ਜਾਣਾ ਹੀ ਪੈਣਾ ਕਹਿੰਦੇ ਜੀ। ਹਾਂ ਉੱਥੇ ਮੈਂ ਸੀਗਾ ਬਲਵੇੜੇ ਪਟਿਆਲੇ ਕੋਲ ਜੀ, ਕਹਿੰਦੇ ਚਲ ਮੈਂ ਤਾਂ ਕੇਕ ਕੱਟ ਲਾਂਗੇ, ਫਲਾਨਾ ਧਮਕਾਨਾ, ਮੰਮੀ ਨੇ ਉੱਥੇ ਬਾਂਟੀ ਹੁਣੀ ਭਾਈ ਹੁਣ ਕਹਿ ਕੂਗੇ ਲੈ ਗਿਆ ਰਾਮ ਨਾਲ, ਟਰੈਕਟਰ ਜਿੱਤੇ ਸੰਤੂ ਨੰਗਲ ਤੋਂ, ਫਿਰ ਮੈਂ 51,000 ਵੀ ਬੈਠ ਨਿਕਲਿਆ, 80,000 ਲੱਖ ਵੀ ਜਿੱਤਿਆ, 31-31 ਤਾਂ ਬਹੁਤ ਵਾਰੀ ਜਿੱਤ ਲਿਆ, ਬਾਕੀ LCDਾਂ ਵੀ ਕਾਫੀ ਜਿੱਤੀਆਂ, ਮੁੰਡੀਆਂ ਵੀ ਜਿੱਤੀਆਂ ਜਿੱਦਾਂ ਕਾਫੀ, ਅਤੇ ਹੁਣ ਤਾਂ ਚੇਤਾ ਨਹੀਂ ਕੀ ਕੁਝ ਜਿੱਤ ਲਿਆ। ਕੋਈ ਚੀਜ਼ ਜਿੱਤਣ ਵਾਲੀ ਰਹਿ ਗਈ ਹੋਵੇ? ਗੱਡੀ ਆ ਬਾਈ, ਜਿੱਦਾਂ ਉਮੀਦ ਹੈਗੀ ਹੁਣ ਐਤਕੀ ਖੇਡਾਂਗੇ ਅਤੇ ਇੱਕ ਗੱਡੀ ਦਾ ਹੋਇਆ ਕਿ ਹਾਂ ਬਈ ਇਹ ਚੀਜ਼ ਰਹਿੰਦੀ ਹੈ ਜਿੱਤਣ ਵਾਲੀ, ਇਹ ਵੀ ਜਿੱਤ ਲਈ ਹੈ। ਅਤੇ ਗੱਡੀ ਵਾਲੇ ਕਿੰਨੇ ਕੁ ਮੈਚ ਪਹਿਲਾਂ ਖੇਡੇ ਆ? ਖੇਡਿਆ ਨਹੀਂ ਬਾਈ ਕੋਈ ਵੀ ਮੈਚ ਗੱਡੀ ਵਾਲਾ, ਮੇਰੇ ਸੱਟ ਲੱਗ ਗਈ ਸੀ 19 ਨਵੰਬਰ ਨੂੰ ਜੀ, ਹਾਂ ਅਤੇ ਮੁੜ ਕੇ ਉਹ ਤੋਂ ਪਹਿਲਾਂ ਕੋਈ ਖੇਡਿਆ ਨਹੀਂ ਮੈਚ, ਅਤੇ ਐਤਕੀ ਹੁਣ ਸੈੱਟ ਹੋ ਕੇ ਮੈਂ ਜਨਵਰੀ 'ਚ ਲੱਪਣਾ ਖੇਡਣ, ਅਤੇ ਫਿਰ ਮਾਰਾਂਗਾ ਜ਼ੋਰ ਕਿਤੇ ਨਾ ਕਿਤੇ। ਅਤੇ ਬੈਸਟਾਂ ਵਾਲੀ ਰੇਸ ਦੇ ਵਿੱਚ ਜਦੋਂ 2-3 ਰੇਡਰ ਚੱਲ ਰਹੇ ਹੁੰਦੇ ਆ, ਹਾਂਜੀ, ਅਤੇ ਤੁਸੀਂ ਕਿੰਨੀਆਂ ਕਿੰਨੀਆਂ ਲਗਾਤਾਰ ਕਬੱਡੀਆਂ ਪਾਈਆਂ? ਮੈਂ ਭਾਈ 20 ਵੀ ਪਾਈਆਂ, 22 ਵੀ ਪਾਈਆਂ ਬੈਸਟਾਂ ਨੂੰ, ਬੈਸਟਾਂ ਨੂੰ ਜੋ ਬੰਦੇ ਨੂੰ ਜਦੋਂ ਮੈਨੂੰ ਹੁੰਦਾ ਕਿ ਮੈਂ ਅੱਜ ਜ਼ੋਰ ਮਾਰਨਾ, ਫਿਰ ਮੈਂ ਕਬੱਡੀਆਂ ਨਹੀਂ ਖੇਡਦਾ ਹੁੰਦਾ, ਫਿਰ ਮੈਨੂੰ ਹੁੰਦਾ ਕਿ ਮੈਂ ਜਿੱਤਣਾ ਹੀ ਅੱਜ ਜੀ। ਹਾਂ ਵੀ ਇੱਕ ਵਾਰੀ 20 ਵੀ ਪਾਈਆਂ ਆ, ਅਤੇ ਸਾਡੀ ਇੱਦਾਂ ਹੁੰਦੀ ਟੀਮ ਦੇ ਵਿੱਚ ਜਿੱਦਾਂ ਮੈਂ ਹੁੰਦਾ, ਸਾਡੇ ਵੱਲ ਲੜਾਈ ਨਹੀਂ ਹੁੰਦੀ ਬੈਸਟ ਨੂੰ, ਸਾਡੇ ਤਾਂ ਇਹ ਹੁੰਦਾ ਕਿ ਭਰਾਵਾ ਤੂੰ ਮਾਰਾ ਜ਼ੋਰ ਅੱਜ, ਕੋਈ ਚੱਕਰ ਨਹੀਂ, ਸਾਡੇ ਤਾਂ ਬੈਸਟ ਹੁੰਦਾ ਇੱਦਾਂ ਹੁੰਦਾ ਕਿ ਯਾਰ ਮੈਂ ਨਹੀਂ ਯਾਰ ਫਾਈਨਲ 'ਚ ਪਾਉਣੀ ਆ, ਤੂੰ ਪਾ ਜੀ, ਇੱਦਾਂ ਚੱਕਰ ਹੋ ਜਾਂਦਾ, ਤਾਲਮੇਲ ਕਾਫੀ, ਤਾਲਮੇਲ ਕਾਫੀ ਆ, ਜਿੱਦਾਂ ਕਹਿ ਦਈਏ ਕਿ ਜਿਹਦਾ ਇੱਦਾਂ ਪੁੱਛਣ ਹੁੰਦੇ ਕਿ ਹਾਂ ਕਿਹਨੇ ਮਾਰਨਾ ਜ਼ੋਰ, ਜਿਹਦਾ ਉਹ ਕਹਿੰਦਾ ਕਿ ਹਾਂ ਮੈਂ ਆ ਜਮਾਨਾ, ਕੋਈ ਚੱਕਰ ਨਹੀਂ ਮਾਰ ਲਾ। ਅਤੇ ਨੋਨ ਸਟੋਪ ਕਿੰਨੀਆਂ ਪਾਈਆਂ? ਨੋਨ ਸਟੋਪ, ਨੋਨ ਸਟੋਪ ਮੈਂ ਇੱਕ ਵਾਰੀ ਸਾਡਾ ਮੈਚ ਹੋਇਆ ਸੀਗਾ ਆਪਣੇ, ਕਾਫੀ ਵਾਰੀ ਨੋਨ ਸਟੋਪ ਪਾਈਆਂ ਉਦੋਂ ਦਾ, ਉਦੋਂ ਮੈਨੂੰ ਚੇਤਾ ਇੱਕ ਵਾਰ ਦਾ ਆਪਣੇ ਨਡਾਲੇ ਸਾਡਾ ਸੈਮੀ ਫਾਈਨਲ ਮੈਚ ਸੀਗਾ, ਅਤੇ ਸਾਡੇ ਉੱਧਰੋਂ ਮੋਹਰੇ ਜੋਤਾਂ ਪਾਉਂਦੇ ਮੈਂ ਉਹਦਾ ਕਬੱਡੀਆਂ, ਕਿੱਧਰੋਂ ਮੈਂ ਪਾਉਂਦਾ ਸੀਗਾ, ਮੈਂ ਸਰਾਰਾਂ ਨਾਲ ਖੇਡਦਾ ਸੀ ਸੌਰਖਪੁਰ 'ਚ ਸੀਗੇ, ਅਤੇ ਮੈਂ 14 ਪਾਈਆਂ ਸੀਗੀਆਂ ਨੋਨ ਸਟੋਪ ਹੀ, 14 ਨੰਬਰ ਸੀ, ਜੋਤੇ ਭਾਜਦੇ ਸੀਗੇ 14-13 ਜੀ, ਮੈਂ ਮੋਟਰ ਇੱਕ ਵੱਧ ਗਿਆ ਜੀ, ਪਤਾ ਨਹੀਂ ਮੇਰੀ ਕਿਸਮਤ ਚੰਗੀ ਹੈ, ਜਿੰਨੀ ਵਾਰੀ ਵੀ ਕੰਪੀਟੀਸ਼ਨ ਮੈਂ ਜੋਤੇ ਭਾਜਣਾ ਹੁੰਦਾ ਆ ਅਤੇ ਬੈਸਟ ਮੈਂ ਹੀ ਨਿਕਲਦਾ, ਘੱਟੋ ਘੱਟ 5-1 ਵਾਰੀ ਹੋ ਗਿਆ ਇੱਦਾਂ, ਅਤੇ ਇੱਦਾਂ ਕਹਿ ਦਈਏ ਕਿ ਜਾਂ ਮੇਰੀ ਕਿਸਮਤ ਚੰਗੀ ਰੱਖ ਲਓ ਕਿ ਮੈਂ ਹੀ ਨਿਕਲਦਾ ਬੈਸਟ। ਅਗਰ ਬੱਲੋਵਾਲ ਮੈਚ ਹੋਏ ਉੱਥੇ ਮੋਟਰਸਾਈਕਲ ਅਤੇ ਭਾਅ ਜੀ ਦੁੱਖ ਆ ਗਿਆ, ਮੈਨੂੰ ਇੱਕ ਲੱਗਾ, ਮੈਂ ਫਿਰ ਬੈਸਟ ਨਿਕਲ ਗਿਆ, ਇੱਦਾਂ ਬਹੁਤ ਥਾਂ 'ਤੇ ਹੋ ਗਿਆ। ਸੁੱਖਾ ਜੀ ਤੁਸੀਂ ਦੱਸ ਰਹੇ ਹੋ ਕਿ ਬੈਸਟ ਰਹਿ ਜਾਂਦੇ ਆ, ਬਣ ਜਾਂਦੇ ਆ ਬੈਸਟ, ਵਧੀਆ ਚੰਗੀਆਂ ਕਬੱਡੀਆਂ ਪਾ ਕੇ, ਕੋਈ ਐਸਾ ਟੂਰਨਾਮੈਂਟ ਹੈ ਇੱਕ ਜਾਂ ਅੱਧੇ ਪੁਆਇੰਟ 'ਤੇ ਮੋਟਰਸਾਈਕਲ, ਗੱਡੀ ਜਾਂ ਟਰੈਕਟਰ ਜਾਂ ਕੋਈ ਹੋਰ ਵੱਡਾ ਨਾਮ ਹਾਰੇ ਹੋ? ਹਾਰੇ ਬੜੇ ਪਿੰਡ ਮੈਂ ਸੀ ਭਾਈ ਜਦੋਂ ਮੈਂ ਨਵਾਂ ਨਵਾਂ ਉੱਠਿਆ ਸੀਗਾ, ਅਤੇ ਜਿੱਦਾਂ ਮੈਂ ਬੜੇ ਪਿੰਡੇ ਮਿਹਨਤ ਕਰਦਾ ਹਾਂ, ਮੇਰਾ ਸੁਪਨਾ ਸੀਗਾ ਜਿੱਦਾਂ ਜਿਹੜੀ ਗਰਾਊਂਡ 'ਚ ਮੈਂ ਮਿਹਨਤ ਕਰਦਾ ਮੈਂ ਉੱਥੋਂ ਬੈਠ ਨਿਕਲਾਂ,
ਅਤੇ ਇੱਕ ਸਾਲ ਆਲ ਓਪਨ ਸੀਗੀ ਹਾਂਜੀ, ਅਤੇ ਉੱਥੇ ਕਬੱਡੀਆਂ ਪਾਉਂਦੇ ਸੀਗੇ ਅਤੇ ਮੈਂ ਇੱਕ ਨੰਬਰ ਤੋਂ ਮੋਟਰਸਾਈਕਲ ਹਾਰ ਗਿਆ ਸੀਗਾ। ਮੈਨੂੰ ਲਾਸਟ 'ਤੇ ਮੈਂ ਭੱਜਣ ਤੋਂ ਮੈਂ ਜੱਫਾ ਲੱਗ ਗਿਆ ਜੀ, ਅਤੇ ਉਹ ਕਬੱਡੀ ਦੇ ਮੈਨੂੰ ਜੱਫਾ ਲੱਗ ਗਿਆ ਕਿ ਮੈਂ ਮੋਟਰਸਾਈਕਲ ਹਾਰ ਗਿਆ ਸੀਗਾ। ਅਤੇ ਉਹ ਤੋਂ ਅਗਲੇ ਸਾਲ ਜਦੋਂ ਫੈਡਰੇਸ਼ਨਾਂ ਦੇ ਕੱਪ ਸੀਗੇ ਅਤੇ ਮੈਂ ਜਿਹਦੇ 2 ਮਿੰਟ ਰਹਿੰਦੇ ਸੀਗੇ ਅਤੇ ਇੱਕ ਇੱਕ ਕਬੱਡੀ ਜਾਂ ਦੋ ਦੋ ਕਬੱਡੀਆਂ ਹੋਰ ਪੈਣੀਆਂ ਸੀ, ਉਦੋਂ ਉਹ ਤੋਂ ਪਹਿਲਾਂ ਮੇਰੇ ਗੋਡੇ 'ਚ ਝਟਕਾ ਵੱਜ ਗਿਆ, ਉਦੋਂ ਮੇਰਾ ਬੈਸਟ ਰਹਿ ਗਿਆ। ਜਾਣੀ ਇੱਕ ਦੋ ਕੱਪ ਹੈਗੇ ਬੜੇ ਪਿੰਡ 'ਚ, ਦੋਵੇਂ ਹੁੰਦਾ ਨਹੀਂ, ਬੰਦੇ ਜਿਹੜੀ ਗਰਾਊਂਡ 'ਚ ਮੈਂ ਮਿਹਨਤ ਕਰਦਾ ਮੈਂ ਉਹੀ ਗਰਾਊਂਡ 'ਚ ਨਿਕਲਾਂ ਬੈਸਟ ਜੀ। ਉੱਥੇ ਮੇਰਾ ਹਲੇ ਹੈਗਾ ਜੀ ਸੁਪਨਾ, ਹਲੇ ਦੇਖੋ ਕਦੇ ਮਹਾਰਾਜ ਹੋਮ ਗਰਾਊਂਡ ਹੀ ਕਹਿ ਸਕਦੇ ਹਾਂ। ਹਾਂ ਕਦੋਂ ਜਿੱਥੋਂ ਮਿਹਨਤ ਕਰੀ ਉਹ ਹੋਮ ਗਰਾਊਂਡ ਹੀ ਹੁੰਦਾ ਗਾ ਰਾਜਾ ਸਾਹਿਬ ਜੀ, ਕਦੋਂ ਇਹ ਸੁਪਨਾ ਪੂਰਾ ਕਰੋ ਜੀ। ਜੀ ਚੰਗੀ ਗੱਲ ਆ, ਸੁਪਨਾ ਪੂਰਾ ਹੋਵੇ ਅਸੀਂ ਮਨੋਕਾਮਨਾ ਕਰਦੇ ਹਾਂ। ਹਾਂਜੀ, ਤੇ ਆਪਾਂ ਵਿਦੇਸ਼ ਦੀ ਗੱਲਬਾਤ ਤੇ ਆਉਂਦੇ ਹਾਂ। ਪਹਿਲੀ ਵਾਰ ਕਿਹੜੇ ਦੇਸ਼ ਦੇ ਵਿੱਚ, ਕਿਸ ਸੰਨ ਦੇ ਵਿੱਚ ਵਿਦੇਸ਼ ਖੇਡੇ? ਪਹਿਲੀ ਵਾਰੀ ਭਾਈ ਤਾਂ ਮੈਂ ਆਪਣੇ ਨਿਊਜ਼ੀਲੈਂਡ ਖੇਡਿਆ ਸੀਗਾ 2018 'ਚ, ਮੈਨੂੰ ਤਾਰਨ ਕਾਲੀਆ ਭਾਈ ਦਾ ਮੇਰਾ ਮੈਚ ਰਿਮੋਟ ਦੇਖਦਾ ਸੀਗਾ ਅਤੇ ਉਹਨੇ ਜਿੱਦਾਂ ਮੇਰਾ ਫੇਸਬੁੱਕ 'ਤੇ ਐਡ ਸੀਗਾ, ਉਹਨੇ ਮੈਨੂੰ ਪੁੱਛਣਾ ਸੁੱਕਿਆ ਕਿੱਥੇ ਚੱਲਾਂ ਮੈਚ ਖੇਡਣ, ਮੈਂ ਭਾਈ ਇੱਥੇ ਚੱਲਾਂ, ਜਿੱਦਾਂ ਹੁਣ ਆਪਣੇ ਮੈਸੇਜ ਕਰ ਲੈਂਦੇ ਬੰਦੇ ਇੱਥੇ ਚੱਲਾਂ, ਮੈਨੂੰ ਨਹੀਂ ਪਤਾ ਸੀ ਕੋਈ ਪ੍ਰਮੋਟਰ ਆ ਉਹ। ਅਤੇ ਉਹਨੇ ਮੁੜ ਕੇ ਜਿੱਦਾਂ ਮੈਚ ਦੇਖੀਆਂ, ਫਿਰ ਇੱਕ ਦਿਨ ਮੈਨੂੰ 2 ਮਹੀਨੇ ਬਾਅਦ ਕਹਿੰਦਾ ਸੁੱਖਿਆ ਸਾਡੀ ਤਾਂ ਟੀਮ ਆ ਨਿਊਜ਼ੀਲੈਂਡ ਦੇ ਹੇਸਟਿੰਗ ਦੀ, ਕਿੱਦਾਂ ਸਾਡੇ ਨਾਲ ਖੇਡੂੰਗਾ? ਮੈਂ ਕਿਹਾ ਭਾਈ ਖੇਡ ਲੈਂਗਾ, ਮੈਨੂੰ ਲੱਗਾ ਕੋਈ ਮਜ਼ਾਕ ਕਰਦਾ ਕੋਈ, ਮੈਂ ਸੋਚਿਆ ਨਹੀਂ ਕਿ ਜਿੱਦਾਂ ਹੁਣ ਬਾਹਰ ਜਾਣ ਸਾਡੇ ਲਈ ਤਾਂ ਬਹੁਤ ਵੱਡੀ ਗੱਲ ਸੀਗੀ ਬਾਹਰ ਨਿਊਜ਼ੀਲੈਂਡ, ਅਤੇ ਮੈਨੂੰ ਲੱਗਾ ਫਿਰ ਮਜ਼ਾਕ ਕਰਦਾ ਹੈ ਕਿਉਂਕਿ ਇੰਨੀ ਵੱਡੀ ਹੈ ਨਾ। ਅਤੇ ਉਹ ਕਹਿੰਦਾ ਨਹੀਂ ਸਾਡੀ ਟੀਮ ਹੈ ਇੱਦਾਂ ਉੱਦਾਂ, ਫਿਰ ਮੈਂ ਗੱਲ ਕੀਤੀ, ਮੈਂ ਤੀਸ ਭਾਈ ਨਾਲ ਗੱਲ ਕਰਾਤੀ, ਮੁੜ ਕੇ ਫਿਰ ਉਹਨੇ ਗੱਲ ਕਰਕੇ ਫਿਰ ਮੈਂ ਉਹ ਹੇਸਟਿੰਗ ਦੀ ਟੀਮ 'ਚ ਪਹਿਲੀ ਵਾਰੀ ਗਿਆ ਨਿਊਜ਼ੀਲੈਂਡ, ਫਰੈਸ਼ ਪਾਸਪੋਰਟ ਜਾਂਦੇ ਉਦੋਂ, ਜਿਹੜਾ ਬੰਦਾ ਕਿਤੇ ਵੀ ਬਾਹਰ ਨਹੀਂ ਖੇਡਿਆ ਉੱਦਾਂ ਭਾਵੇਂ ਗਿਆ ਹੋਵੇ ਕੋਈ ਚੱਕਰ ਨਹੀਂ, ਪਰ ਕਬੱਡੀ ਵੱਲੋਂ ਨਾ ਕਿਤੇ ਗਿਆ ਹੋਵੇ ਜੀ, ਫਰੈਸ਼ ਪਾਸਪੋਰਟ ਸੀਗੇ, ਅਤੇ ਉਦੋਂ ਮੈਂ ਨਿਊਜ਼ੀਲੈਂਡ ਗਿਆ ਸੀਗਾ। ਅਤੇ ਉਹ ਤੋਂ ਬਾਅਦ ਫਿਰ ਮੈਂ ਕੈਨੇਡਾ ਗਿਆ 2018 'ਚ, ਮਹੀਨਾ ਕੁ ਨਿਊਜ਼ੀਲੈਂਡ ਤੋਂ ਆਇਆ, ਮਹੀਨੇ ਬਾਅਦ ਕੈਨੇਡਾ ਚਲਾ ਗਿਆ ਸੀਗਾ। ਅਤੇ ਕੈਨੇਡਾ ਦੇ ਵਿੱਚ ਕਿਸ ਤਰ੍ਹਾਂ ਦਾ ਖੇਡੇ? ਕੈਨੇਡਾ ਭਾਈ ਜਦੋਂ ਮੈਂ ਗਿਆ ਅਤੇ ਪਹਿਲਾਂ ਹੀ ਮੈਂ ਸੀਗਾ ਅਤੇ ਮੈਂ ਭੱਜ ਜਾਂਦਾ, ਫਰਿਆਦ ਭਾਈ ਨੇ ਪਿੱਛੋਂ ਲੱਕ ਜਿਹਾ ਫੜ ਕੇ, ਜਿੱਦਾਂ ਲੱਕ ਜਿਹਾ ਫੜ ਕੇ ਮੈਂ ਡਿੱਗ ਨਹੀਂ ਪੈਂਦਾ ਜੀ, ਉੱਦਾਂ ਮੈਂ ਗਿੱਟੇ 'ਤੇ ਭਾਰ ਪੈ ਗਿਆ, ਮੇਰੇ ਲਿਕਾਮੈਂਟ ਟੁੱਟ ਗਏ ਗਿੱਟੇ ਦੇ, ਤਿੰਨ ਖਰੇ 2 ਟੁੱਟੇ ਸੀ, ਡਾਕਟਰ ਨੇ ਦੱਸਿਆ ਹੋਇਆ ਮੈਨੂੰ, ਅਤੇ ਉੱਥੇ ਰੈਸਟ ਰੁਸਟ ਕੀਤੀ, ਫਿਰ ਰਿਕਵਰੀ ਕੀਤੀ, ਫਿਰ ਮੈਂ ਟੋਰਾਂਟੋ ਤਾਂ ਖੇਡਿਆ ਨਹੀਂ, ਟੋਰਾਂਟੋ ਤਾਂ ਇੱਕ ਮੈਚ ਖੇਡਿਆ ਜੀ, ਵੈਨਕੂਵਰ ਫਿਰ ਮੈਂ ਮਿਹਨਤ ਕਰਕੇ ਪੂਰਾ ਤਕੜਾ ਖੇਡਿਆ ਸੀਗਾ। ਜਿੱਤਿਆ ਕੱਪ ਵੈਨਕੂਵਰ? ਹਾਂ, 1-2 ਕੱਪ ਜਿੱਤੇ ਸੀ, ਸੈਕਿੰਡ ਆਏ ਸੀਗੇ। ਅਤੇ ਕੈਨੇਡਾ ਤੋਂ ਬਾਅਦ ਹੋਰ ਦੇਸ਼? ਕੈਨੇਡਾ ਤੋਂ ਫਿਰ ਮੈਂ ਭਾਈ ਆਸਟ੍ਰੇਲੀਆ ਗਿਆ 2 ਵਾਰ ਜੀ, ਨਿਊਜ਼ੀਲੈਂਡ ਗਿਆ, ਅਤੇ ਐਤਕੀ ਮੈਂ ਮੇਰੇ 60 ਲੱਗ ਗਈ ਸੀਗੀ, 60 ਤੋਂ ਬਾਅਦ 'ਚ ਫਿਰ ਮੈਂ ਆਪਣੇ ਕੈਨੇਡਾ ਦੀ ਮੇਰੀ ਗੱਲ ਹੋਈ ਸੀਗੀ, ਫਿਰ ਕੈਨੇਡਾ ਭਾਈ ਤੁਹਾਨੂੰ ਪਤਾ ਕਬੱਡੀ ਬਾਹਲੀ ਭਾਰੀ ਆ ਜੀ, ਮੈਨੂੰ ਲੱਗਾ ਕਿ ਮੇਰਾ ਗੋਡਾ ਹਲੇ ਜਿੱਦਾਂ ਮੈਨੂੰ ਡਰ ਸੀ ਗੋਡੇ ਦਾ, ਅਤੇ ਮੈਂ ਯੂਰਪ ਦੀ ਗੱਲ ਕਰ ਲਈ ਸੀਗੀ, ਅਤੇ ਮੇਰਾ ਯੂਰਪ ਵੀ ਦੂਜੇ ਮੈਚ 'ਚ ਮੈਨੂੰ ਝਟਕਾ ਵੱਜ ਗਿਆ ਗੋਡੇ ਨੂੰ ਜੀ, ਮੈਂ ਉੱਥੋਂ ਆ ਗਿਆ ਸੀਗਾ। ਯਾਨੀ ਕਿ ਵਿਦੇਸ਼ ਖੇਡੇ ਹੋ, ਸੱਟਾਂ ਫਿੱਟਾਂ ਨਹੀਂ ਘੇਰਿਆ ਗਾ? ਹਾਂ, ਸੱਟਾਂ ਨੇ ਬਹੁਤ ਘੇਰਿਆ ਭਾਅ ਜੀ, ਜਿੱਦਾਂ ਕਨੇਡਾ ਗਿਆ ਉੱਥੇ ਜਾਂਦੇ ਤੇ ਲੱਗ ਗਏ ਜੀ, ਉਹ ਮੈਂ ਰੈਸਟ ਰੂਸਟ ਕਰਕੇ ਖੇਡਿਆ, ਅਤੇ ਨਿਊਜ਼ੀਲੈਂਡ ਦਾ ਨਿਊਜ਼ੀਲੈਂਡ ਨਹੀਂ ਕਦੇ ਸੱਟ ਲੱਗੀ, ਯੂਰਪ ਗਿਆ ਉਦੋਂ ਫਿਰ ਦੂਜੇ ਮੈਂ ਝਟਕਾ ਵੱਜ ਗਿਆ। ਜਿਵੇਂ ਕਿ ਤੁਸੀਂ ਇੱਥੇ ਖੇਡਦੇ ਸੀ ਪੰਜਾਬ ਦੇ ਵਿੱਚ, ਹਾਂਜੀ, ਮਿੱਟੀ ਦੇ ਗਰਾਊਂਡਾਂ 'ਤੇ ਪੂਰਾ ਮੁੱਲ ਮੋੜਦੇ ਸੀਗੇ, ਹਾਂਜੀ, ਅਤੇ ਇੱਕ ਮਨ ਦੇ ਵਿੱਚ ਮਲਾਲ ਵਾਲੀ ਗੱਲ ਹੀ ਆ ਜਿਵੇਂ ਉੱਥੇ ਇੰਨਾ ਤਗੜਾ ਨਹੀਂ ਖੇਡ ਸਕੇ। ਯੂਰਪ ਭਾਈ ਮੈਂ ਖੇਡੇ 2 ਮੈਚ ਸਰ ਜੀ ਜੀ, ਨਹੀਂ ਫਿਰ ਵੀ ਮੈਂ ਉਹੀ ਗੱਲ ਕਰ ਰਿਹਾ ਨਾ, ਜਿਵੇਂ ਕਿ ਮਨ ਦੇ ਵਿੱਚ ਚਾਅ ਲੈ ਕੇ ਤੁਰਦਾ ਪਲੇਅਰ, ਵਿਦੇਸ਼ ਦੇ ਵਿੱਚ ਖੇਡਾਂ, ਵਿਦੇਸ਼ ਦੇ ਵਿੱਚ ਬੈਸਟ ਬਣਾ। ਕੈਨੇਡਾ ਭਾਈ ਪੂਰਾ ਤਗੜਾ ਖੇਡਿਆ ਮੈਂ ਜੀ, ਆਹੋ ਆਪਣੇ ਵੈਨਕੂਵਰ, ਅਤੇ ਉੱਥੇ ਜਿੱਦਾਂ ਰੇਡਰ 3 ਸੀਗੇ, ਰੇਡਰ ਮੈਂ ਸੀ ਅਤੇ ਗਗਨ ਭਾਈ ਜੋਗੀ ਵਾਲੀ ਚੈਸਤੀ ਅਤੇ ਨਿਰਮਲ ਭਾਜੀ, ਅਤੇ ਸਾਡੇ 'ਚੋਂ ਗਗਨ ਭਾਈ ਸੱਟ ਲੱਗ ਗਏ ਸੀਗੇ, ਅਸੀਂ 3 ਜਣੇ ਹੁੰਦੇ ਸੀਗੇ, 20-25 ਦਾ ਮੈਚ ਹੁੰਦਾ ਸੀ, ਘੱਟੋ ਘੱਟ ਇੱਕ ਮੈਚ 18-18, 19-19 ਕਬੱਡੀਆਂ ਭੱਜਦੀਆਂ ਸੀ ਅਸੀਂ, ਅਤੇ 2 ਕੱਪ ਵੀ ਜਿੱਤੇ ਸੈਕਿੰਡ, ਅਤੇ ਜਾਣੀ ਕਿ ਕਹਿ ਦਈਏ ਸਾਡੇ ਘਰ 'ਤੇ ਸਾਨੂੰ ਪਤਾ ਉੱਥੇ ਕਿਹੜਾ ਕੋਈ ਪਲੇਅਰ ਮਾੜਾ ਨਹੀਂ ਜਾਂਦਾ, ਜਾਣੀ ਕਿ ਉੱਥੇ ਵਧੀਆ ਬਹੁਤ ਖੇਡੇ, 18 ਕਬੱਡੀਆਂ ਪਾਉਣੀਆਂ ਇੱਕ ਮੈਚ ਬਹੁਤ ਔਖੀਆਂ ਹੋ ਜਾਂਦੀਆਂ। ਇੱਕ ਭਾਰੇ ਰੇਡਰ ਦੇ ਲਈ ਬੈਨੀਫਿਟ ਆ ਨਾ ਘਾਹ ਦੇ ਗਰਾਊਂਡਾਂ ਦੇ ਖੇਡਣਾ? ਹਾਂਜੀ, ਇੱਦਾਂ ਜਿਵੇਂ ਤੁਹਾਡਾ ਵੇਟ ਹੈਵੀ ਆ, ਵਧੀਆ ਸੋਹਣਾ ਵੇਟ ਹੈਗਾ, ਹਾਂ ਧੱਕ ਧੁੱਕੇ ਬੰਦਾ ਲਿਆਉਂਦਾ ਘਾਹ 'ਤੇ ਵਿੱਚ ਵੱਜਦਾ, ਜਿਵੇਂ ਸਲਿਪਰੀ ਹੋ ਜਾਏ ਕਈ ਵਾਰੀ, ਘੱਟ ਵੇਟ ਵਾਲਾ ਉਹਦੇ ਲਈ ਥੋੜ੍ਹੀ ਜਿਹੀ ਮੁਸ਼ਕਲ ਦੀ ਗੱਲ ਆ ਨਾ। ਘੱਟ ਵੇਟ ਵਾਲਾ ਭਾਅ ਜੀ ਇੱਦਾਂ ਆ, ਬੰਦਾ ਹੁਣ ਜਿੱਦਾਂ ਸਮਝ ਲਓ ਕਿ ਮੈਚ ਪੈ ਜਾਂਦੇ ਆ, ਕੋਈ ਭਾਰਾ ਜਾਫੀ ਮੋਰਿਆ ਕੋਈ ਵਿੱਚ ਨਹੀਂ ਵੱਜ ਸਕਦਾ, ਉਹਨੂੰ ਕਲਾਕਾਰੀਆਂ ਨਾਲ ਬੱਲਣਾ ਪੈਣਾ ਭੱਜ ਭੁੱਜ ਕੇ, ਜੇ ਬੰਦਾ ਹੁਣ ਸਾਡੇ ਵਰਗਾ ਜੇ ਕੋਈ ਵੀ ਭਾਰਾ ਰੇਡਰ ਜਿਹੜਾ ਕੁਆਂਟਲ ਤੋਂ ਜ਼ਿਆਦਾ ਭਾਰ ਆ, ਉਹ ਬੰਦੇ ਪਜਲ ਹੀ ਹੋ ਰਿਹਾ, ਬੰਦੇ ਨੂੰ ਹੁੰਦਾ ਕਿ ਚੱਲ ਮੈਂ ਤਾਂ ਜਾਣ ਹੈ ਕਿ ਮੈਂ ਵਿੱਚੇ ਵੱਜਦਾ ਇਹਦੇ ਜੀ, ਬੰਦਾ ਤਾਂ ਵੀ ਘਾਹ 'ਤੇ ਬੰਦਾ ਧੱਕ ਧੁੱਕੇ ਲਿਆਉਂਦਾ। ਅਤੇ ਘਾਹ ਦਾ ਗਰਾਊਂਡਾਂ 'ਤੇ ਕਦੇ ਪਹਿਲਾਂ ਮਿਹਨਤ ਕਰੀ ਹੋਵੇ ਸਪੈਸ਼ਲ ਜਾਣ ਤੋਂ ਪਹਿਲਾਂ ਕਿ ਮੈਂ ਵਿਦੇਸ਼ ਖੇਡੂੰਗਾ, ਅਤੇ ਘਾਹ ਦੇ ਘਾਹ 'ਤੇ ਖੇਡਣਾ ਬਾਈ ਮੈਨੂੰ ਬਹੁਤ ਸੌਖਾ ਲੱਗਦਾ, ਜਿੱਦਾਂ ਪਤਾ ਨਹੀਂ ਕਦੇ ਸ਼ੁਰੂ ਤੋਂ ਹੀ ਆ ਘਾਹ ਦੇ ਖੇਡਣਾ ਮੈਨੂੰ ਬਹੁਤ ਸੌਖਾ ਲੱਗਦਾ, ਮਿੱਟੀ ਸੌਖਾ ਲੱਗਦਾ, ਉੱਦਾਂ ਹੀ ਬਾਈ ਦਾ ਪੈਰ ਪੂਰ ਟੈਕ ਜਾਂਦੇ ਤਾਂ ਬੰਦੇ 'ਤੇ, ਮੈਂ ਕਦੇ ਸਲਿਪਰੀ ਸਲੁਪਰੀ ਕਰਕੇ ਡਿੱਗਿਆ ਨਹੀਂ ਜੀ। ਹਾਂ, ਜਿੱਦਾਂ ਮੈਂ
हाँ सारे भरा ही तहानू किसी जाफी ने तंग कर तंग जिदा भाई इदा कह दीजिए कि उदा तो उपर उपरा थोड़ी कुछ लत्तां तो जिदा फरियाद भाई हो गया थोड़ा बहुत अपने कह दिए बचाव बचू करना औखा हो जाता बाकी तो ठीक है सर कोई चक्कर नहीं इदा नहीं बिच बजते भाई तो जरूर पर वह भी वही कलाकारी हो रहा साड़ी थोड़ी जी हो रहा तो कह दीजिए कि कदम फट जाता तो कबड्डी खेडन गए हो मैच खेडन गए हो हाँ जी जां एक तरफा मैच हारे हो जां किसी नू पूरा ही एक तरफा किसी नू हराया होवे जो दिल्ली भाई खेडन गए हैं मोर्चे से सारे जिन्हें मैच हुए पांच साइड हुए सारे पांच साइड कराउंदे हाँ 5 लाख जो प्राइस था जी हाँ फाइनल भी पांच साइड जी हाँ जिन पहले मैच तो लेके एंड तक सारे पांच साइड तो तुहानू किसी ने पांच साइड करके हराया होवे कई बार ऐ हुंदा कि कई बार पजल हो जाता बंदा हाँ भाई सानू भी काफ़ी बार हराया एक बार साढ़े इतने अपने पौर हीरा मैच से ट्रैक्टर से पहला ही मैच तो असं चल गए मैच पांच साइड हार गए सानू आप नहीं पता लगा कि एड्डा मेला अभी किदा हार गए ट्रैक्टर से फाइनल च बेस्टा पहला मैच हार गया तो थापियां मारिया हूँ एक्शन करे हूँ थापी भाई इदा जो मार जिदा जिधर मैं होंगे कि हाँ भी थोड़ा करता है फिर आप इदा नहीं कुछ जिते ती थापी मारनी होंगी है तो इदा नहीं कि दिल खोल के मारी दी है ये नहीं कि एंड च मारनी है कि हमें दो रेड है थापियां मारी चलो फिर जिते गुस्सा है मैं पहली तो मारनी स्टार्ट कर दिता हाँ यह नहीं कि हाँ कि जिदा कई रेडर है मैच मुक्न लगा दो कबड्डियां रह गई थापियां मारी चलो ये नहीं काम पे पहली तो काम स्टार्ट कर देगा जी नहीं तो मारी देनी है नहीं तो कद नहीं मारी जिदन मारी दी फिर बंदा टारगेट ही रखी था कि हाँ हम तेजे बजना के जो रेड पाउन जाने हो मन दे विच की धार के जाने हो धार के तो कोई नहीं भाई बस पाई थी कबड्डी आपकी मेहनत से यकीन है कि कोई चक्कर नहीं हाँ जो बंद ने मेहनत नहीं की होंगी फिर बंद ने होंगे कि इधरों ना आ जाए इधरों ना आ जाए जी बंद ने मेहनत फुल की होंगी फिर कह दिए कि जो कोई आता भी आटोमैटिकली चीज़ हो जाती है तो कबड्डी कोई खिताब मिले नहीं खिताब तो नहीं भाई हले कोई मिले फोटो करा पिछे होंगे खिडारी ਤੁਹਾਡੇ ਪਿੱਛੇ ਵੀ ਕਾਫੀ ਜ਼ਿਆਦਾ ਆਉਂਦੇ ਨੇ ਫੋਟੋਆਂ ਕਰਾਉਣ ਹਾਂਜੀ ਜਦੋਂ ਫੋਟੋ ਕਰਾਉਣ ਆਉਂਦੇ ਆ ਕਿਸ ਤਰ੍ਹਾਂ ਦਾ ਲੱਗਦਾ ਗਾ ਵਧੀਆ ਲੱਗਦਾ ਭਾਈ ਜੇ ਤਾਂ ਆਪਣੇ ਕਹਿ ਦਈਏ ਕਿ ਹੁਣ ਇੰਨੇ ਪਿਆਰ ਕਰਦੇ ਆ ਇਹਨਾਂ ਸਿਰ 'ਤੇ ਹੀ ਆ ਅਤੇ ਜਿੱਦਾਂ ਕਹਿ ਦਈਏ ਕਿ ਪਹਿਲਾਂ ਜਦੋਂ ਹੁਣ ਕੋਈ ਵੱਡਾ ਬ੍ਰੇਕ ਪਹਿਲੇ ਮੈਂ ਕੜੀ 'ਤੇ ਭਾਈ ਨੇ ਫੋਟੋ ਖਿਚਾਈ ਸੀਗੀ ਮੈਨੂੰ ਬੜਾ ਚਾਅ ਸੀਗਾ ਕਿ ਹਾਂ ਮੈਂ ਘਰੇ ਆ ਕੇ ਦਿਖਾਈ ਅਤੇ ਹੁਣ ਜਿੱਦਾਂ ਮੈਨੂੰ ਉਹੀ ਫੀਲਿੰਗ ਆਉਂਦੀ ਕਿ ਹਾਂ ਹੁਣ ਲੋਕ ਸਾਡੇ ਨਾਲ ਚਾਅ ਦੇਣਾ ਫੋਟੋ ਖਿਚਾਉਣ ਆਉਂਦੇ ਆ ਕਦੇ ਸੋਚਿਆ ਨਹੀਂ ਸੀ ਕਿ ਇਹ ਦਿਨ ਵੀ ਕਦੇ ਆਉਣਗੇ ਜੀ ਹਾਂ ਕਿ ਚੰਗੇ ਦਿਨ ਲਿਆਉਣ ਦੇ ਲਈ ਮਿਹਨਤ ਪੂਰੀ ਕਰਨੀ ਮਿਹਨਤ ਕਰਨੀ ਪੈਂਦੀ ਮਿਹਨਤ ਕਰਨੀ ਪੈਂਦੀ ਮਿਹਨਤ ਨਾਲ ਹੀ ਸਾਰਾ ਕੁਝ ਮਿਹਨਤ ਬਈ ਜ਼ਿਆਦਾ ਹੀ ਕਰਨੀ ਪੈਂਦੀ ਹੈ ਜਿੱਦਾਂ ਕਹਿ ਦਈਏ ਕਿ ਜਦੋਂ ਉਸਤਾਦ ਕੋ ਮੈਂ ਜਾਂਦਾ ਹਾਂ ਗੋਰੇ ਤੋਂ ਕਿਸੇ ਵੇਲੇ ਬੱਸ ਵੀ ਹੋ ਜਾਂਦੀ ਹੈ ਉਹਨੇ ਡੰਡਾ ਚੱਕ ਲੈਣਾ ਕਰਨੀ ਕਿ ਨਹੀਂ ਕਰਨੀ ਜੀ ਹਾਂ ਹੁਣ ਵੀ ਮੇਰਾ ਗੋਡਾ ਜਦੋਂ ਮੈਂ ਐਨ ਵਧੀਆ ਓਕੇ ਰਿਪੋਰਟ ਹੋਗਾ ਉਹਦੇ ਕੋਲ ਜਾਣਾ ਅਤੇ ਜਿੱਦਾਂ ਕਹਿ ਦਈਏ ਕਿ ਆਪਣੇ ਕਿਸੇ ਆਪ ਨਹੀਂ ਬੰਦਾ ਇੰਨੀ ਮਿਹਨਤ ਕਰ ਸਕਦਾ ਜਿਹੜੀ ਕਿਸੇ ਦੇ ਪਾਂਡਰ ਕਰ ਲੈਣੀ ਜੀ ਜਿਹ ਤੋਂ ਬੰਦਾ ਡਰਦਾ ਹੈ ਅਤੇ ਤੁਹਾਡੀਆਂ ਰੇਡਾਂ 'ਤੇ ਮਨੀ ਲੱਗੀ ਹੋਵੇ ਮਨੀ ਤਾਂ ਬਈ ਕਾਫੀ ਵਾਰੀ ਲੱਗੀ ਆ ਕਿੰਨੇ ਵਾਰ ਹੋ ਜਾਏ ਜੀ ਗੱਲਬਾਤ ਜਿੱਦਾਂ ਮੈਂ ਇੱਕ ਵਾਰੀ ਰੋੜ ਕੇ ਸੀਗਾ ਹੰਦਿਆਂ ਨੂੰ ਉਹਦਾ ਕਲੀ ਲਾਉਂਦਾ ਸੀ ਤਾਂ ਮੇਰੇ 80 ਯਾਰ ਬੋਲ ਦਿੱਤਾ ਉਹਨਾਂ ਨੇ ਜੀ ਅਤੇ ਉਹ ਵੀ ਜਿੱਤ ਲਿਆ ਸੀਗਾ ਇੱਕ ਵਾਰੀ ਇੱਥੇ ਅਕਲਪੁਰ ਮੈਚ ਸੀਗਾ ਉੱਥੇ ਆਪਣੇ ਬੋਲਟ 'ਤੇ ਮੈਂ ਪਾਉਂਦਾ ਕਬੱਡੀਆਂ ਅਤੇ ਉਹਨਾਂ ਨੇ ਪੈਸੇ ਲਾ ਦਿੱਤੇ ਮੇਰੇ 'ਤੇ 51,000 ਪਹਿਲਾਂ ਲਾ ਦਿੱਤਾ ਮੇਰੇ 'ਤੇ ਹੋਰ ਪ੍ਰੈਸ਼ਰ ਪੈ ਗਿਆ ਕਿ 51,000 ਜਿੱਤਾਂ ਕਿ ਬੋਲਟ ਜਿੱਤਾਂ ਜੀ ਅਤੇ ਪਹਿਲੀ ਕਬੱਡੀ ਮੋੜ ਲਿਓ 51 ਤੋਂ 71 ਕਰਤਾ ਉਹਨਾਂ ਨੇ ਦੂਜੀ ਕਬੱਡੀ ਮੁੜੀ ਮੈਂ 81 ਕਰ ਦਿੱਤਾ ਤੀਜੀ 'ਤੇ ਮੈਨੂੰ ਜਫਾ ਲੱਗ ਗਿਆ ਪਰ ਮੈਂ ਬੋਲਟ ਜਿੱਤ ਲਿਆ ਸੀਗਾ ਜੀ ਹਾਂ ਮੈਨੂੰ ਦੋ ਜਫੇ ਲੱਗੇ ਸੀਗੇ ਇਹਦੇ ਵਿੱਚ ਇੱਕੋ ਬੰਦੇ ਨੂੰ ਹੁਣ ਟਾਰਗੇਟ ਹੁੰਦਾ ਬੰਦੇ ਨੂੰ ਕਿ ਮੋਟਰਸਾਈਕਲ ਜ਼ੋਰ ਮਾਰਦਾ ਉੱਪਰ ਪੈਸੇ ਲੱਗ ਜੂਏ ਹੁਣ ਜੇ ਪੈਸੇ ਲੱਗੇ ਆ ਤਾਂ ਬੰਦੇ ਨੂੰ ਹੁੰਦਾ ਕਿ ਮੈਂ ਕਬੱਡੀ ਮੈਸ ਕਰਨੀ ਪੈਂਦੀ ਹੈ ਜੋ ਬੰਦੇ ਨੇ ਐਨ ਓਕੇ ਰਿਪੋਰਟ ਹੁਣ ਸਾਹ ਉਸ ਮੇਰਾ ਸਹੀ ਹੈ ਮੈਂ ਉਦੋਂ ਕਬੱਡੀ ਪਾਉਣੀ ਆ ਹੁਣ ਜੋ ਬੋਲਟ ਆਪਾਂ ਜਿੱਤਣਾ ਉਦੋਂ ਫਿਰ ਬੰਦੇ ਨੂੰ ਇਹ ਨਹੀਂ ਦੇਖਣਾ ਪੈਂਦਾ ਕਿ ਮੈਨੂੰ ਸਾਹ ਚੜਿਆ ਜੀ ਮੈਨੂੰ ਪਾਉਣੀ ਪੈਣੀ ਆ ਉਹ ਚੱਕਰ ਸੀਗਾ ਕਿ ਮੈਨੂੰ ਫਿਰ ਮੈਨੂੰ ਬੋਲਟ ਜਿੱਤ ਲਿਆ ਕਿਆ ਸੀ ਯਾਰ ਹਾਂ ਜਿਹੜੇ ਜਾਫੀ ਨੇ ਜਫਾ ਲਾਇਆ ਇੰਦਰਜੀਤ ਨਾਲ ਰਹੇ ਭਾਈ ਨੇ ਕਾਲਸੀ ਵਾਲੇ ਨੇ ਅਤੇ ਮੈਨੂੰ ਇਹ ਸੀਗਾ ਕਿ ਹੁਣ ਚਲੋ ਠੀਕ ਆ ਕਿਆਸੀ ਆ ਜਾਂ ਪੈਸੇ ਕਿਸਮਤ ਹੋਣਗੇ ਤਾਂ ਜਿੱਤ ਲਾਂਗੇ ਨਹੀਂ ਤਾਂ ਆਪਣੇ ਬੋਲਟ ਬੋਲਟ ਅਤੇ ਜਿਹੜਾ ਸ਼ੁਰੂ ਤੋਂ ਟਾਰਗੇਟ ਕੀਤੀ ਚੀਜ਼ ਉਹਦਾ ਜਿੱਤੀ ਹੈ ਫਿਰ ਉਹ ਜਿੱਤ ਲਿਆ ਸੀ ਆਪਾਂ ਜੀ ਅਤੇ ਇਹ ਫੈਸ਼ਨੇਬਲ ਜੇ ਪਹਿਲਾਂ ਤੋਂ ਕਬੱਡੀ ਖੇਡਣ ਸਮੇਂ ਹੋਏ ਹੋ ਕਿ ਪਹਿਲਾਂ ਤੋਂ
ਨਹੀਂ ਠੀਕ ਹੈ ਭਾਈ, ਉਹਦਾ ਚਾਅ ਸੀਗਾ। ਨਹੀਂ ਮੈਂ ਕੁਐਸਚਨ ਖੁੱਲ੍ਹ ਕੇ ਕਰ ਰਿਹਾ ਨਾ, ਜੇ ਮੈਂ ਇੰਟਰਵਿਊ ਕਰ ਰਿਹਾ ਤਾਂ ਕੋਈ ਗਲਬਾਤ ਹੋਣੀ ਚਾਹੀਦੀ ਹੈ, ਫਿਰ ਵੀ ਪਤਾ ਚੱਲੇ। ਨਹੀਂ ਵਧੀਆ ਉੱਦਾਂ ਭਾਈ, ਜਿੱਦਾਂ ਮੇਰੀ ਜੋ ਚੀਜ਼ ਕਾਹਨੂੰ ਦਿਲ ਕਰਦਾ ਮੈਂ ਉਹੀ ਕਰ ਲੈਂਦਾ ਹੁੰਦਾ, ਮੇਰੇ ਘਰਦੇ ਮੈਨੂੰ ਬੜਾ ਰੋਕਦੇ ਟੋਕਦੇ ਨਹੀਂ ਹੈਗੇ। ਨਹੀਂ ਰੋਕਣਾ ਟੋਕਣਾ ਨਹੀਂ ਚਾਹੀਦਾ, ਕਿਉਂਕਿ ਪਰਸਨਲ ਲਾਈਫ ਹੈਗੀ, ਕਦੇ ਕੋਈ ਕਮੈਂਟਾਂ 'ਚ ਮੈਨੂੰ ਕਹੀ ਜਾਵੇ ਮੈਂ ਤਾਂ ਉਹ ਪੁੱਛਣਾ ਮੇਰਾ ਕੰਮ। ਨਹੀਂ ਉਹਦਾ ਬਾਲਾ ਵੀ ਨਹੀਂ ਕਰੀਦਾ, ਪਰ ਜਿੱਦਾਂ ਕਹਿੰਦੇ ਮੈਨੂੰ ਲੋਕਾਂ ਦਾ ਮੈਂ ਬਾਲੀ ਇੱਦਾਂ ਨਹੀਂ ਹੁੰਦੀ, ਮੈਨੂੰ ਪਰਵਾਹ ਜਿਹੀ ਨਹੀਂ ਹੁੰਦੀ, ਮੈਂ ਆਪਦੇ ਸੈਟ ਸੋਚ ਦੇਖਦਾ ਹੁੰਦਾ ਕਿ ਮੈਂ ਕਿਹੜੀ ਚੀਜ਼ ਨਾਲ ਖੁਸ਼ ਹਾਂ ਜੀ, ਅਤੇ ਮੈਂ ਉਹੀ ਕਰਦਾ ਹੁੰਦਾ ਕਿ ਲੋਕੀ ਤਾਂ ਬਹੁਤ ਕੁਝ ਬੋਲਦੇ ਆ, ਲੋਕਾਂ ਦਾ ਕੰਮ ਬੋਲਦੇ। ਕਦੇ ਕਾਪੀ ਕਰੀ ਹੋਵੇ ਰੇਡ ਪਾਉਣ ਲੱਗ ਗਿਆ ਕਿਸੇ ਨੂੰ? ਨਹੀਂ ਨਹੀਂ ਆਪਦੀ ਵਾ। ਅਤੇ ਸਭ ਤੋਂ ਵਧੀਆ ਸਟਾਈਲ ਕੀ ਹੈ ਤੁਹਾਡਾ ਕਬੱਡੀ ਪਾਉਣ ਦਾ? ਸਟਾਈਲ ਬਾਈ ਬਾ ਵਧੀਆ ਹੀ ਆ, ਹੁਣ ਬੰਦੇ ਨਾਲ ਕਿੱਦਾਂ ਕੀ ਦੱਸੀਏ, ਪਰ ਲੋਕ ਹੁਣ ਨੋਟ ਕਰਦੇ ਇਹ ਚੀਜ਼ਾਂ ਭਾਅ ਜੀ ਕਿ ਸੁਖਾ ਕਰਦਾ ਆ, ਹੁਣ ਆਪਣੇ ਆਪ ਨੂੰ ਤਾਂ ਨਹੀਂ ਪਤਾ ਲੱਗਦਾ ਕਿਹੜੀ ਚੀਜ਼, ਹੁਣ ਲੋਕਾਂ ਨੂੰ ਹੁੰਦਾ ਕਿ ਜਾਂ ਟੱਚ ਮਾਰਦਾ ਸੋਹਣਾ ਲੱਗਦਾ ਜਾਂ ਭੱਜ ਕੇ ਜਾਂਦਾ ਸੋਹਣਾ ਲੱਗਦਾ ਜੀ। ਹਾਂ ਹੁਣ ਬੰਦੇ ਨੂੰ ਆਪ ਨੂੰ ਇਹ ਚੀਜ਼ਾਂ ਨਹੀਂ ਬੰਦੇ ਨੇ ਨੋਟ ਕਰਦਾ, ਜਿਹੜੇ ਆਪਣੇ ਪਿਆਰ ਕਰਨ ਹੁੰਦੇ ਉਹ ਚੀਜ਼ਾਂ ਨੋਟ ਬਹੁਤ ਕਰਦੇ ਆ। ਅਤੇ ਕਬੱਡੀ ਦੇ ਵਿੱਚ ਸਭ ਤੋਂ ਖੁਸ਼ੀ ਦਾ ਪਲ ਕਿਹੜਾ ਤੁਹਾਡਾ? ਖੁਸ਼ੀ ਦਾ ਪਲ ਜਦੋਂ ਮਹਾਰਾਜ ਦੇ ਬੈਸਟ ਨਿਕਲਦੇ ਆ, ਉਦੋਂ ਬਹੁਤ ਚਾਅ ਮੈਨੂੰ ਮਿਲਦਾ ਹੈ, ਕਿਉਂਕਿ ਜਦੋਂ ਜਿੱਦਾਂ ਕਹਿ ਦਈਏ ਕਿ ਪਤਾ ਨਹੀਂ ਮੈਂ ਕੀ ਕੁਝ ਜਿੱਤ ਲਿਆ ਹੁੰਦਾ, ਇਹ ਮੈਨੂੰ ਜਿੱਦਾਂ ਹੁੰਦਾ ਆ ਜੋ ਮਹਾਰਾਜ ਰਾਜ ਸਾਹਿਬ ਜੀ ਦੇ ਮੈਚ ਹੁੰਦੇ ਆ ਅਤੇ ਮੈਂ ਜੋ ਖੇਡਦਾ ਅਤੇ ਮੈਨੂੰ ਇਹ ਹੁੰਦਾ ਕਿ ਮੈਂ ਬਾਬੇ ਮੇਰੇ ਮੈਂ ਬੈਠ ਨਿਕਲਣਾ, ਪਰ ਬਾਬਾ ਜੀ ਬਹੁਤ ਸਾਥ ਦਿੰਦੇ ਆ ਅਤੇ ਮੈਂ ਹਰੇਕ ਸਾਹ ਨਿਕਲਦਾ ਹੀ ਹਾਂ। ਅਤੇ ਕਦੇ ਦਿਲ ਟੁੱਟਿਆ ਹੋਵੇ ਕਬੱਡੀ ਖੇਡਦੇ ਸਮੇਂ? ਕਈ ਵਾਰੀ ਹੋ ਜਾਂਦਾ ਭਾਈ ਜਦੋਂ ਬੰਦਾ ਜਿੱਤ ਦੀ ਚੀਜ਼ ਹਾਰ ਜਾਂਦਾ ਜਾਂ ਕੋਈ ਚੀਜ਼ ਵੱਡੀ ਤਾਂ ਬੰਦਾ ਟਾਰਗੇਟ 'ਤੇ ਹੁੰਦਾ ਅਤੇ 7 ਵਜੇ ਜਾਵੇ, ਜਿੱਦਾਂ ਬੜੇ ਪਿੰਡ ਵੱਜੀ ਸੀ ਉਦੋਂ ਮੈਨੂੰ ਬਹੁਤ ਇੱਦਾਂ ਹੋਇਆ ਸੀ ਕਿ ਬੰਦੇ ਨੂੰ ਗੁੱਸਾ ਨਹੀਂ ਹੁੰਦਾ ਕਿ ਮੈਂ ਆਪਣੇ ਜਿੱਦਾਂ ਬੰਦੇ ਨੂੰ ਹੁੰਦਾ ਕਿ ਕਿਹੜੇ ਮਾੜੇ ਟਾਈਮ 'ਤੇ ਸੱਟ ਲੱਗ ਗਏ ਜੀ। ਹਾਂ ਸੱਟ ਬਹੁਤ ਬੰਦੇ ਨੂੰ ਦੁਖੀ ਕਰਦੀ ਹੈ। ਕਿੰਨੇ ਵਾਰ ਸੱਟਾਂ ਲੱਗੀਆਂ ਤੁਹਾਡੇ? ਸੱਟ ਤਾਂ ਭਾਈ ਮੇਰੇ ਬਹੁਤ ਲੱਗੀ, ਮੇਰੇ ਇੱਧਰਲੇ ਗੋਡੇ ਨੂੰ ਮੈਂ ਕਹਿੰਦਾ 5-6 ਇੱਕ ਵਾਰੀ ਝਟਕਾ ਵੱਜ ਗਿਆ, ਇੱਕ ਵਾਰੀ ਨੰਗਲ ਲੰਬੀਆਂ ਲੱਗ ਗਈ, ਇੱਕ ਵਾਰੀ ਨੰਦਾ ਚੌਰ ਲੱਗ ਗਈ, ਇੱਕ ਵਾਰੀ ਇੱਥੇ ਬੈਰਕਾਂ ਲੱਗ ਗਈ, ਫਿਰ ਇੱਕ ਵਾਰੀ ਮੇਰੇ ਮੋਟਰਸਾਈਕਲ ਲੱਗਾ ਸੀ ਮੇਰੇ 'ਤੇ ਕੰਧਾਲੇ ਜੱਟਾਂ ਜੀ, ਤੀਜੀ ਕਬੱਡੀ 'ਤੇ ਉਹਨੇ ਕੂਹ ਲੈਣਾ ਮੇਰੇ ਲੱਗਾ, ਉਹਨੇ ਪਤਾ ਨਹੀਂ ਕੀ ਕੀਤਾ ਉੱਡੇ, ਜਾਣੀ ਕੀ ਕਹਿ ਦਈਏ ਕੈਸਮਤ ਮੇਰਾ ਖਲੋਣੇ ਦਾ ਧੋਂ ਦਿਆ ਥੜਾ ਜਿਹਾ ਪੱਟ ਨਹੀਂ ਚੱਕਦਾ ਹੁੰਦਾ, ਪੱਟ ਚੱਕੇ ਗੋਡਾ ਨਿਕਲ ਗਿਆ ਮੇਰਾ ਤੀਜੀ ਕਬੱਡੀ 'ਤੇ। ਜਦੋਂ ਸੱਟ ਲੱਗ ਜਾਂਦੀ ਹੈ ਘਰੇ ਬਹਿ ਜਾਂਦੇ ਹਾਂ, ਉਦੋਂ ਪੁੱਛਦਾ ਕੋਈ ਕਿ ਨਹੀਂ? ਹਾਂ ਭਾਈ ਆਪਣੇ ਟੀਮ ਪੁੱਛਦੀ ਆ, ਆਪਣੇ ਮੇਰੀ ਫੈਮਿਲੀ ਮੈਨੂੰ ਬਹੁਤ ਸਪੋਰਟ ਹੁੰਦੀ ਆ, ਜਿੱਦਾਂ ਕਹਿ ਦਈਏ ਮੇਰਾ ਦਿਲ ਥੋੜ੍ਹਾ ਘੱਟ ਹੈ ਹਾਲੇ, ਜਦੋਂ ਮੈਂ ਸੱਟ ਸੁੱਟ ਲੱਗ ਜਾਂਦੀ ਮੈਂ ਘਬਰਾ ਜਾਂਦਾ ਹਾਂ, ਅਤੇ ਪਰ ਮੇਰੀ ਫੈਮਿਲੀ ਦਾ ਦਿਲ, ਮੇਰੀ ਮਾਤਾ ਦਾ ਦਿਲ ਬਹੁਤ ਵੱਡਾ ਆ, ਹੁਣ ਮੇਰੇ ਸੱਟ ਲੱਗੀ ਆ ਅਤੇ ਮੈਨੂੰ ਹੁੰਦਾ ਯਾਰ ਹੁਣ ਮਿਹਨਤ ਕਰਾਂਗੇ ਕਿਤੇ ਕੋਈ ਉਨੀਕੀ ਨਾ ਹੋਵੇ, ਮਾਤਾ ਨੂੰ ਇਹ ਕੋਈ ਚੱਕਰ ਨਹੀਂ ਖੇਡ, ਮੈਂ ਕਿਹਾ ਮੰਮੀ ਨੂੰ ਕਿਹਾ ਮੈਂ ਕਿਹਾ ਮੈਂ ਫਰ ਵੀ ਖੇਡਾਂ, ਨਹੀਂ ਕਹਿੰਦੀ ਜਨ ਵੀ ਖੇਡ, ਜਿੱਦਾਂ ਮੇਰੇ ਘਰਦਿਆਂ ਨੂੰ ਇੱਦਾਂ ਨਹੀਂ ਹੈਗਾ ਕਿ ਜਿੱਦਾਂ ਕਈਆਂ ਦੇ ਘਰ ਦੇ ਘਬਰਾ ਜਾਂਦੇ ਸੱਟ ਲੱਗ ਗਏ, ਮੇਰੀ ਮਾਤਾ ਦਾ ਮੇਰੇ ਨਾਲ ਵੀ ਵੱਡਾ ਦਿਲ ਆ। ਅਤੇ ਪਿੰਡ ਦੇ ਵਿੱਚੋਂ ਕਿਸ ਤਰ੍ਹਾਂ ਦਾ ਪਿਆਰ ਮਿਲਦਾ? ਪਿੰਡ ਦੇ ਵਿੱਚੋਂ ਭਾਈ ਜਿੱਦਾਂ ਪਹਿਲਾਂ ਜੋ ਖੇਡਣ ਲੱਗੇ ਤਾਂ ਐਵੇਂ ਕਹੀਏ ਕਿਸੇ ਨੇ ਸਾਫ ਸੁਥਰਾ ਤਾਂ ਦਿੱਤਾ ਨਹੀਂ ਜੀ, ਜਦੋਂ ਮਜ਼ਾ ਤਕੜਾ ਜਾਂਦਾ ਫਿਰ ਸਾਰੇ ਬਾਂਹ ਫੜ ਲੈਂਦੇ ਆ ਕਿ ਇਹਨੂੰ ਮੈਂ ਬਣਾਇਆ ਜਾਂ ਮੈਂ ਇਹਦਾ ਸਪੋਰਟ ਦਿੱਤੀ, ਪਰ ਐਵੇਂ ਕਹਿੰਦੇ ਕਿ ਪਿੰਡ ਸਾਡੇ ਕੋਈ ਨਹੀਂ ਸਪੋਰਟ ਸਪੋਰਟ ਨਹੀਂ ਕਰਦਾ ਹੈਗਾ, ਸਾਰਿਆਂ ਨੂੰ ਆਪਦੀ ਪਈ ਹੋਗਾ ਜੀ। ਹਾਂ ਅਤੇ ਉੱਦਾਂ ਕਹਿ ਦਈਏ ਜੇ ਬੰਦਾ ਤਕੜਾ ਹੋ ਜਾਂਦਾ ਆ ਬਦਨਾਮੀ ਜ਼ਰੂਰ ਕਰ ਲੈਂਦੇ ਆ, ਟੀਕੇ ਲਾਉਂਦਾ ਆ ਫਲਾਨਾ ਧਮਕਾਨਾ, ਯਾਨੀ ਕਿ ਬਦਨਾਮੀ ਕਰਨ ਵਾਲੇ ਆ। ਹਾਂ ਸਪੋਰਟ ਕਰਨ ਵਾਲੇ ਨਹੀਂ ਹੈਗੇ ਇਹ ਜੀ, ਅਤੇ ਜਿੱਦਾਂ ਕਹਿ ਦਈਏ ਕਿ ਸਪੋਰਟ ਸਪੋਰਟ ਵੀ ਬੰਦੇ ਨੇ ਕੀ ਕਰਨੀ ਹੁੰਦੀ ਆ, ਬੰਦੇ ਨੇ ਇਹੀ ਹੁੰਦਾ ਕਿ ਹਾਂ ਚੱਲ ਕੋਈ ਬੰਦਾ ਪਿੰਡ ਦਾ ਤਕੜਾ ਹੁੰਦਾ ਉਹਨੂੰ ਇੰਨੇ ਹੱਲਾ ਸ਼ੇਰੀ ਬੰਦਾ ਦਿੰਦਾ ਜੀ, ਹੋਰ ਇੱਥੇ ਕਿਹੜਾ ਕਿਸੇ ਘਰੋਂ ਮੰਗ ਕੇ ਕੋ ਖਾਣਾ ਹੁੰਦਾ ਜੀ, ਇਹੀ ਹੁੰਦਾ ਬੰਦੇ ਨੂੰ ਕੋਈ ਠੀਕ ਆ ਭਲਾ ਵਧੀਆ ਖੇਡ ਹੋਰ ਤਕੜਾ ਹੋ। ਅਤੇ ਤੁਸੀਂ ਕਿਸੇ ਖਿਡਾਰੀ ਨੂੰ ਨਾਲ ਬਾਂਹ ਫੜ ਕੇ ਤੋਰਿਆ ਹੋਵੇ? ਹਾਂ ਜਿੱਦਾਂ ਹੁਣ ਮੇਰੇ ਪਿੰਡ ਦੇ ਮੇਰੇ ਨਾਲ ਜਿੱਦਾਂ ਮੁੰਡਾ ਦਵਿੰਦਰ ਆ ਜਾਂ ਮੇਰੇ ਨਾਲ ਵਿੱਕੀ ਆ, ਇੱਕ ਆਪਣਾ ਜਿੰਨਾ ਮੇਰਾ ਪਿਆਰ ਆ, ਇਹ ਮੇਰੇ ਨਾਲ ਮਿਹਨਤ ਮੁਹਨਤ ਕਰਦੇ ਆ ਹੈ ਨਾ, ਅਤੇ ਇਹਨਾਂ ਨੂੰ ਵੀ ਅਬ ਦਵਿੰਦਰ ਇਹਨੂੰ ਕਹਿ ਦਿੰਦੇ ਆ ਉਹ ਤੂੰ ਕੀ ਕਰਨ ਲੱਗਾ ਆ, ਤੂੰ ਛੱਡ ਕਬੱਡੀ ਕਬੱਡੀ ਨੂੰ ਕੰਮ ਕੁੰਮ ਕਰ, ਕਿ ਜੇ ਉਹ ਖੇਡਦਾ ਚੰਗੇ ਪਾਸੇ ਲੱਗਾ ਆ ਠੀਕ ਨਹੀਂ, ਆਪਣੇ ਕੋਈ ਕਬੱਡੀ ਖੇਡਦਾ ਕੋਈ ਮਾੜਾ ਕੰਮ ਕਰਦਾ ਅੱਜ ਨਹੀਂ ਕੱਲ੍ਹ ਨੂੰ ਨਹੀਂ ਹੋਰ 2 ਸਾਲ ਨੂੰ ਤਕੜਾ ਹੋ ਜਾਓ ਠੀਕ ਨਹੀਂ, ਅਤੇ ਤੁਸੀਂ ਉਹਦੀ ਬਾਂਹ ਦਾ ਕੀ ਫੜਨੀ ਆ, ਉਹਦੇ ਟਿੱਚਰਾਂ ਕਰਨ ਲੱਗੇ ਹਾਂ। ਸੁੱਖਾ ਜੀ ਮੈਂ ਤੁਹਾਡੇ ਘਰ ਆਇਆ ਜਦੋਂ ਮਾਤਾ ਜੀ ਨਾਲ ਮੈਂ ਕਾਫੀ ਗੱਲਾਂ ਕਰਦਾ ਰਿਹਾ ਇੰਟਰਵਿਊ ਤੋਂ ਪਹਿਲਾਂ, ਹਾਂਜੀ, ਅਤੇ ਉਹਨਾਂ ਨੇ ਇਹ ਕਿਹਾ ਕਿ ਇੱਕ ਸਮਾਂ ਸੀ ਜਦੋਂ ਸੱਟ ਲੱਗ ਗਈ ਸੀਗੀ, ਹਾਂਜੀ, ਅਤੇ ਤੁਹਾਡੇ ਨਾਲ ਵੱਧ ਫਿਕਰ ਸੀ ਉਹਨਾਂ ਨੂੰ, ਅਤੇ ਫਿਕਰ ਕਰਨਾ ਵੀ ਚਾਹੀਦਾ ਮਾਂ ਨੂੰ ਫਿਕਰ ਵੀ, ਹਾਂਜੀ, ਇਕੱਲੀ ਮਾਂ ਨੂੰ ਫਿਕਰ ਸੀ ਕਿ ਕਿਸੇ ਹੋਰ ਨੂੰ ਵੀ ਫਿਕਰ ਹੁੰਦਾ ਸੀ ਤੁਹਾਡਾ? ਭਾਈ ਜਿੱਦਾਂ ਕਹਿੰਦੇ ਸੱਟ ਲੱਗੀ ਮੇਰੀਆਂ ਭੈਣਾਂ ਨੂੰ ਜਾਂ ਮੇਰੇ ਯਾਰ ਦੋਸਤ ਆ ਇਹਨਾਂ ਨੂੰ ਬਹੁਤ ਫਿਕਰ ਸੀ ਕਿ ਹਾਂ ਸੱਟ ਲੱਗ ਗਈ ਸੱਟ ਲੱਗ ਗਈ, ਅਤੇ ਜਿੱਦਾਂ ਮੇਰੇ ਗੋਡੇ ਦੀ ਚੱਪਣੀ ਟੁੱਟ ਗਈ ਸੀਗੀ 19 ਨਵੰਬਰ ਨੂੰ, ਜਦੋਂ ਭੱਜਿਆ ਜਾਂਦਾ ਸੀ ਅਤੇ ਪਟਾਕਾ ਵੱਜ ਗਿਆ ਸੀ ਗੋਡੇ ਦਾ, ਅਤੇ ਜਿੱਦਾਂ ਮੈਂ ਜਲੰਧਰ ਗਿਆ ਡਾਕਟਰ ਦੇ ਕੋਲ, ਉਹ ਮੈਨੂੰ ਕਹਿੰਦਾ ਕਿ ਵਿੱਚੋਂ ਇੱਦਾਂ ਦਾ ਆਪਾਂ ਸੀ ਲੈਣਾ ਆ ਅਤੇ ਬਾਹਰੋਂ ਸੀ ਲੈਣਾ ਆ, ਭਾਈ ਗਰੰਟੀ ਕੋਈ ਨਹੀਂ ਹੈਗੀ ਅੱਜ ਨਹੀਂ ਕੱਲ੍ਹ ਨੂੰ ਫਿਰ ਟੁੱਟ ਸਕਦੀ ਆ, ਜੇ ਟੁੱਟ ਗਈ ਦੁਬਾਰਾ ਜਿੱਦਾਂ ਫਿਰ ਦੁਬਾਰਾ ਓਪਰੇਸ਼ਨ ਕਰਨਾ ਪੈਣਾ
ਅਤੇ ਜਿੱਦਾਂ ਮਨ ਉਦਾਸ ਜਿਹਾ ਹੋਵੇ ਜੀ ਹੁਣ ਕਿੱਦਾਂ ਹੋਊਗੀ ਗੋਡੇ ਦੀ, ਖੇਡਾਂਗੇ ਜਾਂ ਨਾ ਖੇਡਾਂਗੇ, ਅਤੇ ਮਾਤਾ ਕਹਿੰਦੀ ਕੋਈ ਚੱਕਰ ਨਹੀਂ, ਕੋਈ ਨਾ ਕੋਈ ਡਾਕਟਰ ਲੱਭ ਜਾਣਾ। ਇੱਕ ਦੋ ਤੋਂ ਪੁੱਛਿਆ, ਲੜਕੀ ਕਹਿ ਦਈਏ ਕਿ ਇੱਦਾਂ ਹੁੰਦਾ ਨਹੀਂ ਬੰਦੇ ਨੂੰ ਕਿ ਹਾਂ ਮੈਂ ਸੈੱਟ ਕਰ ਦੂੰ ਜੀ, ਇੱਦਾਂ ਕੋਈ ਹੈ ਨਹੀਂ ਸੀ। ਫਿਰ ਮੇਰਾ ਮਨ ਜਿਹਾ ਟੁੱਟ ਗਿਆ, ਫਿਰ ਮੈਨੂੰ ਬੰਟੀ ਲੈ ਗਿਆ ਦਿੱਲੀ ਨੂੰ, ਇੱਕ ਡਾਕਟਰ ਆ ਦਿੱਲੀ ਦੇ ਸੀ, ਦਵਾਈ ਦਿੰਦਾ ਆ, ਉਹਦੇ ਕੋਲ ਲੈ ਗਿਆ। ਅਤੇ ਬੰਟੀ ਬਾਈ ਸੈੱਟ ਹੋ ਗਿਆ ਸੀ ਉਹਦੇ ਕੋਲੋਂ, ਉਹਦੇ ਕੋਲ ਗਿਆ, ਉਹਨੇ ਗੱਲਾਂ 'ਚ ਦਿਲਿਆ ਬੰਦ ਦਿੱਤਾ, ਮੈਂ ਕਰ ਦਊਂ, ਮੈਂ ਜੋਬ ਕਰ ਦਊਂ, ਮੈਂ ਮਹੀਨੇ 'ਚ ਰਨਿੰਗ ਕਰਨ ਲਾ ਦਊਂ, ਫਲਾਣਾ ਤੋਂ ਫਲਾਣਾ, ਜਿੱਦਾਂ ਕਹਿੰਦੀ ਗੱਲਾਂ ਦਾ ਪਹਾੜ ਜਿਹਾ ਬੰਨ ਦਿੱਤਾ, ਮੈਨੂੰ ਵੀ ਯਕੀਨ ਹੋ ਗਿਆ ਚੱਲ ਠੀਕ ਆ ਜੀ, ਚੰਗਾ ਡਾਕਟਰ, ਚੰਗਾ ਡਾਕਟਰ ਕਰ ਦਊ ਠੀਕ, ਜੇ ਇਸ ਹਿਸਾਬ ਨਾਲ ਗੱਲਾਂ ਮਾਰਦਾ, ਮਹੀਨੇ 'ਚ ਰਨਿੰਗ ਕਰਨ ਲਾ ਦਊ, 3 ਮਹੀਨੇ ਬਾਅਦ ਖੇਡਣ ਲਾ ਦਊ ਤੈਨੂੰ। ਅਤੇ ਮੈਂ ਦੱਸਿਆ ਵੀ, ਮੈਂ ਕਿਹਾ ਡਾਕਟਰ ਸਾਹਿਬ ਮੇਰੀ ਚੱਪਣੀ ਟੁੱਟ ਕੇ ਤਾਂ ਚੜ ਗਈ ਆ, ਅਤੇ ਮੇਰਾ ਇੰਨਾ ਗੋਡੇ ਗੈਪ ਪੈ ਗਿਆ ਆ, ਅਤੇ ਉਹ ਮੈਨੂੰ ਕਹਿੰਦੇ ਆ ਕਿ ਓਪਰੇਸ਼ਨ ਕਰਨਾ ਪੈਣਾ ਜਲਦ ਤੋਂ ਜਲਦ, ਫਿਰ ਇਹ ਨਾ ਹੋਵੇ ਕਿ ਮੈਂ ਤੁਹਾਡੇ 'ਚ ਖੱਜਲ ਹੋਈ ਜਾਵਾਂ, ਅਤੇ ਤੁਸੀਂ ਮੁੜ ਕੇ ਹੱਥ ਖੜੇ ਕਰ ਦਿਉ, ਨਹੀਂ ਨਹੀਂ ਮੈਂ ਫਲਾਨਾ ਕਰ ਦੂੰ, ਮੈਂ ਧਮਕਾਨਾ ਕਰ ਦੂੰ ਐਂ ਜੋ, ਅਤੇ ਇਹਨੇ ਹਫ਼ਤੇ ਬਾਅਦ ਦਿੱਲੀ ਸੱਦ ਲੈਣਾ, ਦਿੱਲੀ ਜਾਂਦੇ ਰਹਿਣਾ ਆਉਂਦੇ ਰਹਿਣਾ, ਦੇਈ ਦਵਾ ਦਿੱਤੀ ਦੇਸੀ ਬਣਾ ਕੇ, ਪੈਸੇ ਵੀ ਵਾਹਵਾ ਲੈ ਲੈਣੇ, ਚਲੋ ਮੇਰੀ ਟੀਮ ਨੇ ਦਿੱਤੇ ਸੀਗੇ ਪੈਸੇ, ਅਤੇ ਮਹੀਨਾ ਨਿਕਲ ਗਿਆ, ਮਹੀਨੇ ਕੁ ਤੱਕ ਤਾਂ ਮੈਂ ਤੁਰਨੇ ਲੱਗਾ ਸੀ, ਉਹ ਕਹਿੰਦੇ ਰਨਿੰਗ ਕਰ ਲਾ ਦੂੰਗਾ, ਮੈਂ ਤੁਰਨ ਮਸੀ ਲੱਗਾ, ਜਿੱਦਾਂ ਕਹਿ ਦਈਏ ਗੋਡੇ ਨੂੰ, ਦੱਸਦੇ ਹੁਣ ਬਾਹਰ ਨੂੰ ਆ ਗਿਆ, ਹੁਣ ਬਾਹਰ ਨੂੰ ਆ ਗਿਆ। ਅਤੇ ਮੁੜ ਕੇ ਜੇ ਮੈਂ ਰਨਿੰਗ ਕਰਨੀ, ਮੇਰਾ ਥੋੜ੍ਹਾ ਥੋੜ੍ਹਾ ਲੰਘ ਵੱਜਦਾ ਸੀਗਾ ਗੋਡਾ, ਜਿੱਦਾਂ ਕਹਿ ਦਈਏ ਝੋਲ ਨਹੀਂ ਮਾਰਦਾ ਹੁੰਦਾ, ਇਹਦਾ ਝੋਲ ਮਾਰਦਾ ਸੀ, ਜਿਹੜੇ ਮੈਂ ਪੱਟ ਦੇ ਮਸਲ ਸੀ ਉਹ ਟੁੱਟ ਗਿਆ ਸੀ ਗੋਡੇ ਨਾਲੋਂ। ਮੈਂ ਡਾਕਟਰ ਨੂੰ ਜਾਣਾ, ਮੈਂ ਕਹਿੰਦਾ ਦੱਸਣਾ, ਮੈਂ ਡਾਕਟਰ ਸਾਹਿਬ ਮੇਰੇ ਤਾਂ ਪੱਟ ਦੇ ਇੱਕ ਸਾਈਡ ਤੋਂ ਮਸਲ ਟੁੱਟ ਗਿਆ ਆ, ਗੈਬ ਉਹ ਪਈ ਜਾਂਦਾ ਜਦੋਂ ਮੈਂ ਭੱਜਦਾ, ਮੈਂ ਰਨਿੰਗ ਹੁੰਦੀ, ਉਹ ਨਹੀਂ ਨਹੀਂ ਇਹ ਕਮਜ਼ੋਰ ਆ ਫਲਾਨਾ ਧਮਕਾਨਾ, ਪਤਾ ਨਹੀਂ ਕਿਹੜੀ ਗੋਡੇ 'ਤੇ ਲੇਪ ਲਾ ਦੇਣੀ। 5 ਮਹੀਨੇ ਨਿਕਲ ਗਿਆ, 6 ਮਹੀਨੇ ਨਿਕਲ ਗਿਆ, ਚਲੋ ਠੀਕ ਆ, ਮੇਰੀ ਕਨੇਡਾ ਦੀ ਗੱਲ ਹੋਈ ਆ, ਉਹਨਾਂ ਦੇ ਪੈਸੇ ਪੂਏ ਲਿਓ, ਅਤੇ ਮੈਨੂੰ, ਮੈਂ ਕਿਹਾ ਡਾਕਟਰ ਸਾਹਿਬ ਮੇਰੀ ਗੱਲ ਹੋਈ ਕਨੇਡਾ ਦੀ, ਮੈਨੂੰ ਇੱਕ ਪਾਸੇ ਲਓ ਜਾਰ ਲਓ ਜਾਂ ਜਵਾਬ ਦੇਵੋ ਕਿ ਮੈਂ ਨਹੀਂ ਠੀਕ ਹੈਗਾ, 5 ਮਹੀਨੇ ਨਾ ਗਾ ਤੁਹਾਡੇ ਪਿੱਛੇ, ਨਹੀਂ ਨਹੀਂ ਇੱਦਾਂ ਉਹਦਾ ਫਲਾਨਾ ਦਵਾ। ਫਿਰ ਮੈਨੂੰ ਕਹਿੰਦਾ ਚੱਲ ਠੀਕ ਆ, ਤੂੰ ਦਿੱਲੀ ਆ ਜਾ ਮੇਰੇ ਕੋਲ, ਹਫ਼ਤਾ ਰਹਿ ਜਾ ਦਿੱਲੀ, ਮੈਂ ਠੀਕ ਕਰ ਦੂੰਗਾ। ਮੈਂ ਕਿਹਾ ਚਲੋ ਠੀਕ ਆ, ਚਲੋ ਬੰਦਾ ਹੁਣ ਜੋ ਅੱਕਿਆ ਭਾਈ ਜਾਂਦਾ ਹੀ ਆ, ਜੋ ਬੰਦਾ ਇੱਕਦਮ ਅੰਦਰੋਂ ਟੁੱਟ ਗਿਆ ਹੋਵੇ, ਇੱਕ ਬੰਦੇ ਨੂੰ ਜਿਹੜਾ ਕੋਈ ਡਾਕਟਰ ਦੱਸਦਾ ਕਿ ਕੋਈ ਕਹਿੰਦਾ ਥੈਰੇਪੀਆਂ ਕਰਾ, ਥੈਰੇਪੀਆਂ ਕਰਾਉਣ ਚੱਲ ਜਾਣਾ ਮੈਂ, ਕੋਈ ਮੈਨੂੰ ਕਹਿਣਾ ਕਿ ਉੱਥੇ ਆ ਕੇ ਬਲੱਡ ਵਾਲੀ ਥੈਰੇਪੀ ਕਰਾ, ਮੈਂ ਉਹ ਕਰਾ ਲੈਣੀ, ਜਾਂ ਐਕਸਰਸਾਈਜ਼ਾਂ ਕਰ, ਮੈਂ ਉਹ ਕਰੀ ਜਾਣੀ, ਸਾਰੇ ਸਾਰੇ ਜਾਣ, ਕਿ ਮੈਨੂੰ ਇਹ ਸੀ ਮੇਰਾ ਗੋਡਾ ਠੀਕ ਹੋ ਰਿਹਾ, ਮੈਂ ਬਾਹਰ ਖੇਡਣ ਜਾਣਾ ਆ, ਅਤੇ ਮੈਨੂੰ ਬੰਦੇ ਕੀ ਕਹਿਣਗੇ, ਹੈ ਨਾ। ਚਲੋ ਠੀਕ ਆ, ਮੈਂ ਦਿੱਲੀ ਚਲਾ ਗਿਆ, ਫਿਰ ਚਲੋ ਮੈਂ ਮਿਹਨਤ ਮੁਹਨਤ ਕਰਨ ਲੱਗ ਪਿਆ, ਰਨਿੰਗ ਕਰਨ ਲੱਗ ਪਿਆ, ਮੈਂ ਥੋੜ੍ਹਾ ਆਪਣਾ ਮਨ ਬੱਝ ਗਿਆ ਕਿ ਚੱਲ ਠੀਕ ਆ ਹੁਣ ਖੇਡ ਕੇ ਦੇਖਦੇ ਹਾਂ। ਅਤੇ ਮੇਰੀ ਯੂਰਪ ਦੀ, ਕਨੇਡਾ ਦੀ ਨਹੀਂ ਫਿਰ ਮੈਂ ਗੱਲ ਕੀਤੀ, ਮੈਂ ਕਿਹਾ ਚਲੋ ਕਬੱਡੀ ਭਾਰੀ ਆ, ਮੈਂ ਯੂਰਪ ਦੀ ਗੱਲ ਕਰ ਲਈ। ਯੂਰਪ ਪਹਿਲਾ ਮੈਚ ਮੈਂ ਖੇਡਿਆ, ਮੈਂ ਗੋਡਾ ਨਹੀਂ ਮੱਚ ਸੋਚਿਆ, ਖੇਡਿਆ ਚਲੋ ਠੀਕ ਆ, ਖੇਡ ਹੋ ਗਿਆ, ਪਰ ਮੈਨੂੰ ਇੱਦਾਂ ਲੱਗਦਾ ਕਿ ਨਹੀਂ ਠੀਕ ਨਹੀਂ ਹੈਗਾ ਯਾਰ ਇਹ, ਹੈ ਨਾ। ਦੂਜਾ ਮੈਚ ਖੇਡਿਆ, ਮੈਂ ਤੁਰਿਆ ਆਉਣਾ, ਮੇਰੇ ਸੁੱਖਾ ਬਾਰੇ ਮੈਂ ਵਿੱਚ ਵੱਜਿਆ, ਅਤੇ ਮੇਰਾ ਗੋਡਾ ਨਿਕਲ ਗਿਆ ਭਾਅ ਜੀ। ਫਿਰ ਅਤੇ ਮੈਂ ਕਿਹਾ ਯਾਰ, ਫਿਰ ਮੈਂ ਇੰਡੀਆ ਨੂੰ ਆ ਗਿਆ, ਫਿਰ ਮੇਰਾ ਉੱਥੇ ਜਿੱਦਾਂ ਮਨ ਇੰਨਾ ਚੈੱਕ ਹੋ ਜਾਂਦਾ ਬੰਦੇ ਦਾ ਕਿ ਯਾਰ ਨਹੀਂ ਰਹਿਣਾ ਨਹੀਂ ਇੱਥੇ, ਮੇਰੇ ਰਿਸ਼ਤੇਦਾਰ ਸੀ ਇਟਲੀ ਦੇ ਵਿੱਚ, ਉਹ ਆ ਸਾਡੇ ਦੋ ਜਾ, ਅਤੇ ਮੈਂ ਕਹਿੰਦੀ ਜਦੋਂ ਬੰਦਾ ਮਨ ਨਹੀਂ ਟੁੱਟ ਜਾਂਦਾ ਕਿ ਯਾਰ ਹੁਣ ਡਾਕਟਰ ਵੀ ਜਵਾਬ ਦੇਈ ਜਾਂਦੇ ਆ। ਫਿਰ ਮੈਂ ਸੋਚਿਆ ਕਿ ਓਪਰੇਸ਼ਨ ਕਰਾ ਦੇਣਾ, ਫਿਰ ਮੈਨੂੰ ਡਾਕਟਰ ਨਾ ਕੋਈ ਲੱਭੇ, ਫਿਰ ਮੈਨੂੰ ਮੁੜ ਕੇ ਜਿੱਦਾਂ ਮਨ ਤਰੋੜਾ ਫੋਰਟੀਸ ਵਿੱਚ ਆ, ਅਤੇ ਮੈਨੂੰ ਦੱਸਿਆ ਕਿ ਉਹ ਬਹੁਤ ਵਧੀਆ ਡਾਕਟਰ ਇੱਦਾਂ ਉੱਦਾਂ, ਫਿਰ ਮੈਂ ਉਹਦੇ ਕੋਲ ਗਿਆ, ਉਹਨੇ ਮੇਰੀ ਗਰੰਟੀ ਚੱਕੀ ਕਿ ਹਾਂ ਮੈਂ ਠੀਕ ਕਰ ਦੂੰ, ਫਿਰ ਉਹ ਤੋਂ ਮੈਂ ਓਪਰੇਸ਼ਨ ਕਰਾਇਆ। ਅਤੇ ਅੱਜ ਕੱਲ੍ਹ ਸੈੱਟ ਹੋ ਪੂਰੇ? ਹਾਂ ਹੁਣ ਮੈਂ 2 ਮਹੀਨੇ ਹੋ ਗਿਆ, ਹੁਣ ਮੈਂ ਵਧੀਆ ਸੈੱਟ ਆ, ਮੈਨੂੰ ਆਪ ਨੂੰ ਫੀਲ ਹੁੰਦਾ ਮੈਂ ਠੀਕ ਆ, ਹੁਣ ਮਿਹਨਤ ਮੁਹਨਤ ਕਰਨ ਲੱਗ ਪਿਆ ਹੁਣ ਮੈਂ। ਅਤੇ ਤੁਸੀਂ ਜਦੋਂ ਫੇਸਬੁੱਕ 'ਤੇ ਜਾਂ ਇੰਸਟਾ 'ਤੇ ਪੋਸਟ ਪਾਉਂਦੇ ਹੋ, ਕਾਫੀ ਜ਼ਿਆਦਾ ਕਮੈਂਟ ਆਉਂਦੇ ਨੇ, ਅਤੇ ਕਦੋਂ ਦੁਬਾਰੇ ਫਿਰ ਵਾਪਸ? ਹਾਂ ਦੁਨੀਆ ਬਹੁਤ ਕਮੈਂਟ ਵੀ ਕਰਦੀ ਆ, ਮੈਸੇਜ ਵੀ ਕਰਦੀ ਆ, ਪਰ ਜਿੱਦਾਂ ਫਿਰ ਹੁਣ ਆਪਣੇ ਮੈਂ ਜਨਵਰੀ ਦੇ ਜਾਂ ਫਰਵਰੀ ਸਟਾਰਟਿੰਗ ਦੇ ਵਿੱਚ ਲਾਪਣਾ ਖੇਡਣ, ਖੇਡੂਗੇ ਜੀ ਬੇ ਓਪਲੈਂਟੀ ਨਿਊਜ਼ੀਲੈਂਡ 'ਚ ਖੇਡੂੰਗਾ। ਹੋ ਗਈ ਗੱਲ ਪੱਕੀ? ਹਾਂ ਸਾਡੀ ਘਰ ਪਹਿਲਾਂ ਦੀ ਗੱਲ ਹੋ ਰਹੀ ਹੈ ਜੀ। ਹਾਂ ਸਾਡੀ ਆਪਦੀ ਟੀਮ ਆ, ਹਾਲੇ ਤਾਂ ਉੱਧਰ ਸੋਚਿਆ, ਬਾਕੀ ਮੌਕੇ ਦਾ ਪਤਾ ਨਹੀਂ, ਅਤੇ ਉੱਦਾਂ ਤਾਂ ਆਲਵੇਜ਼ ਸਾਡੀ ਇਹੀ ਟੀਮ ਆ, ਜਿੱਦਾਂ ਇਹ 'ਚ ਖੇਡਾਂਗੇ। ਅਤੇ ਪਿੰਡ ਵਾਰ ਖੇਡੋਗੇ ਕਿ ਨਹੀਂ? ਹਾਂ ਐਤਕੀ ਮੈਂ ਜਿੱਦਾਂ ਮੇਰੇ ਨਾਲ ਇਹ ਮੁੰਡੇ ਲੜਦੇ ਰਹਿੰਦੇ ਮੇਰੇ ਆਪਣੇ ਯਾਰ ਦੋਸਤ ਕਿ ਤੂੰ ਆਪ ਤਗੜਾ ਆ, ਤੂੰ ਸਾਨੂੰ ਸਾਡੀ ਹੈਲਪ ਨਹੀਂ ਕਰਦਾ, ਹੁਣ ਅਸੀਂ ਸਿੱਧੀ ਕੱਪ ਤਾਂ ਖੇਡ ਨਹੀਂ ਸਕਦੇ, ਹੁਣ ਮੈਂ ਐਤਕੀ ਸੋਚਿਆ ਕਿ ਮੈਂ ਪਿੰਡ ਵਾਰ ਖੇਡਣੀ ਆ, ਮਾੜਾ ਹੀ ਟੀਮ ਬਣਾ ਕੇ, ਅਤੇ ਬੰਦੇ 3 ਬਾਹਰੋਂ ਘਰ ਲਿਆ ਕਰਨੇ ਆ, ਅਤੇ ਇਹ ਵੀ ਨਾਲ ਮੈਂ ਇਹਨਾਂ ਦਾ, ਮੈਂ ਕਿਹਾ ਤੁਹਾਨੂੰ ਮੈਂ ਖੜਾਉਂਦਾ ਮਾਰ, ਫਿਰ ਰਾਤ ਨੂੰ 2-2 ਵਜੇ ਤੱਕ ਜਾਗਣਾ ਪਿਆ, ਹੈ ਨਾ, ਅਤੇ ਤੁਸੀਂ ਆਪੇ ਕੰਨਾਂ ਨੂੰ ਹੱਥ ਲਾਉਣਾ ਕਿ ਨਹੀਂ ਰਾਤਾ ਹੁੰਦਾ ਕਹੀ, ਅਤੇ ਆਪੇ ਫਿਰ ਇਹ ਕਰਨਗੇ ਕਿ ਨਹੀਂ ਸਾਨੂੰ ਦੁਆਬਾ ਹੀ ਠੀਕ ਆ ਜੀ। ਮਾਲਾ ਦੇ ਵਿੱਚ ਕਿਹੜੇ ਕਿਹੜੇ ਤੁਹਾਡੇ ਨਾਲ ਹੋਰ ਮੁੰਡੇ ਖੇਡਦੇ ਆ, ਜ਼ਿਕਰ ਜਿਹਾ ਹੋ ਜਾਏ ਜੀ, ਕਿਉਂਕਿ ਉਹ ਵੀ ਮਿਹਨਤ ਕਰ ਰਿਹਾ ਤੁਹਾਡੇ ਨਾਲ। ਮਾਲਾ ਜੇ ਮੇਰੇ ਨਾਲ ਕਿ ਜਿੱਦਾਂ ਮੁੰਡਾ ਦਵਿੰਦਰ ਆ, ਇੱਕ ਮੇਰੇ ਨਾਲ ਵਿੱਕੀ ਆ, ਅਤੇ ਗੁਰਜੀਤ ਭਾਅ ਜੀ ਉਹ ਤੋਂ ਚਲੋ ਮੈਨੂੰ ਪਹਿਲਾਂ ਦਾ ਖੇਡਦਾ, ਅਤੇ ਹੋਰ ਵੀ ਹੈਗੇ ਸਾਡੇ ਪਿੰਡ ਦੇ, ਹੋਰ ਤਾਂ ਨਿਆਣੇ ਹੀ ਆ ਜੀ ਮੁੰਡੇ। ਹਾਂ ਯਾਨੀ ਕਿ ਟੀਮ ਵਧੀਆ ਬਣ ਜੂਗੀ। ਹਾਂ ਮੈਂ ਤਾਂ ਤਿੰਨ ਬਾਰੋਂ ਲੈ ਕੇ ਗੁਰਜੀਤ ਭਾਈ ਰੇਡਰ ਹੈਗੇ ਆ,
ਮਾਲਵੇ 'ਚ ਮੈਨੂੰ ਕਮੇਟੀਆਂ ਦੇ ਬਹੁਤ ਫੋਨ ਆਉਂਦੇ ਆ, ਜਦੋਂ ਮਾਲਾਂ ਦੀ ਨਹੀਂ ਲੈ ਕੇ ਆਉਣੀ ਹੈ ਕਿ ਫਲਾਨੀ ਟੀਮ 'ਚ ਖੇਡ ਲਾ ਤੁਹਾਨੂੰ ਅਸੀਂ ਇੰਨੇ ਦੇ ਦਾਂਗੇ, ਫਲਾਨੀ ਖੇਡ ਲਾ ਇੰਨੇ ਦੇ ਦਾਂਗੇ ਜੀ, ਅਤੇ ਹਾਲੇ ਜਿੱਦਾਂ ਕਹਿ ਦਈਏ ਸੈਟਿੰਗ ਨਹੀਂ ਹੈਗੀ ਆਪਦੀ, ਪਰ ਐਤਕੀ ਸੈਟਿੰਗ ਆ। ਚਲੋ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਖੇਡੋ, ਅਸੀਂ ਉਮੀਦ ਕਰਦੇ ਹਾਂ। ਬਾਕੀ ਜੋ ਤੁਹਾਡੇ ਪ੍ਰਸ਼ੰਸਕ ਨੇ ਕਮੈਂਟ ਮੈਸੇਜ ਕਰਦੇ ਨੇ, ਕਾਲ ਕਰਦੇ ਨੇ, ਅਤੇ ਉਹਨਾਂ ਦੀਆਂ ਤੁਸੀਂ ਉਮੀਦਾਂ ਦੇ ਖਰਾ ਉਤਰੋ। ਅਤੇ ਮੇਰਾ ਅਗਲਾ ਸਵਾਲ ਇਹ ਕਿ ਕਿਹੜੇ ਰੇਡਰ ਜਾਫੀ ਦੇ ਮਰੀਜ਼ ਹੋ ਤੁਸੀਂ, ਕਿਹੜੇ ਰੇਡਰ ਜਾਫੀ ਤੁਹਾਨੂੰ ਗੇਮ ਵਧੀਆ ਲੱਗਦੀ ਹੈ? ਕੁਲਜੀਤਾ ਭਾਅ ਜੀ, ਮੈਂ ਤੁਹਾਨੂੰ ਦੱਸਿਆ ਸ਼ੁਰੂ ਤੋਂ ਹੀ ਜੀ, ਅਤੇ ਬਾਕੀ ਜਿੱਦਾਂ ਸਾਡੇ ਟੀਮ 'ਚ ਖੇਡਦਾ ਪਿੰਦੂ, ਉਹ ਜਿੱਦਾਂ ਹੁਣ ਵਧੀਆ ਲੱਗਦਾ ਕਿ ਪੂਰਾ ਸੈੱਟ ਆ। ਅਤੇ ਆਉਣ ਵਾਲੇ ਸਮੇਂ ਦੇ ਨਵੇਂ ਮੁੰਡਿਆਂ 'ਚ ਕੋਈ ਵਧੀਆ ਲੱਗਦਾ ਹੋਵੇ, ਆਹ ਮੁੰਡਾ ਹੋਰ ਤਰੱਕੀ ਕਰੂਗਾ? ਨਵੇਂ ਮੁੰਡੇ ਜੀ ਐਤਕੀ ਕਾਫੀ ਤਕੜੇ ਹੋਏ ਆ, ਜੇ ਸਾਡੇ ਹੈ ਨਾ, ਸਾਡੇ ਲਾਗੇ ਆ ਪਿੰਡ ਧਲੇਤਾ, ਜਿੱਦਾਂ ਮੈਂ ਬੜੇ ਪਿੰਡ ਮਿਹਨਤ ਕਰਦਾ ਸੀਗਾ, ਅਤੇ ਮੇਰੇ ਤੋਂ ਬਾਅਦ 'ਚ ਸਾਡੇ ਏਰੀਏ 'ਚ ਕੋਈ ਤਕੜਾ ਨਹੀਂ ਹੋਇਆ ਮੁੰਡਾ, ਅਤੇ ਉਹ ਮੁੰਡਾ ਐਤਕੀ ਤਕੜਾ ਹੋਇਆ, ਧਲੇਤੇ ਦਾ ਹੈ ਜੀ ਮੁੰਡਾ, ਅਤੇ ਪੂਰਾ ਇਹਨੂੰ ਸੈੱਟ ਆ, ਅਤੇ ਉਹ ਨਿਊਜ਼ੀਲੈਂਡ ਖੇਡਣ ਗਿਆ ਹੁਣ ਫਰੈਸ਼ ਪਾਸਪੋਰਟ, ਜਿੱਦਾਂ ਮੈਂ ਗਿਆ ਸੀ ਨਾ 2018 'ਚ, ਇੱਦਾਂ ਹੁਣ ਉਹ ਗਿਆ ਮੁੰਡਾ। ਇੱਕ ਗੱਲ ਹੋਰ ਕਰਨੀ ਚਾਹੁੰਦਾ ਮੈਂ, ਤੁਸੀਂ ਕ੍ਰਿਕਟ ਦਾ ਵੀ ਕਾਫੀ ਸ਼ੌਕ ਰੱਖਦੇ ਹੋ। ਕ੍ਰਿਕਟ ਦੇ ਵਿੱਚ ਭਾਈ ਜਿੱਦਾਂ ਕਹਿ ਦਈਏ ਕਿ ਸਾਡੇ ਪਿੰਡ ਦੇ ਵਿੱਚ ਸੀਗੇ ਜਿੱਦਾਂ ਮੁੰਡੇ ਖੇਡਦੇ ਕ੍ਰਿਕਟ, ਸਾਡਾ ਉਹਦਾ ਨਾਮ ਵੀ ਸੁੱਖਾ ਹੀ ਆ ਜੀ, ਅਤੇ ਉਹਨੂੰ ਜਾਂ ਕ੍ਰਿਕਟ ਦਾ ਬਾਬਾ ਸ਼ੌਂਕ ਸੀ, ਉਹ ਮੈਨੂੰ ਇੱਕ ਦੋ ਵਾਰੀ ਨਾਲ ਲੈ ਗਿਆ, ਅਤੇ ਜਿੱਦਾਂ ਮੇਰਾ ਤਰਵਿੰਦਰ ਭਾਅ ਜੀ ਆ ਸੋਸਣ ਵਾਲਾ, ਉਹਦੇ ਨਾਲ ਮੇਰਾ ਕਾਫੀ ਪਿਆਰ ਆ, ਅਤੇ ਉਹ ਜਦੋਂ ਸਾਡੇ ਏਰੀਏ ਖੇਡਣ ਆਉਂਦਾ ਹੁੰਦਾ, ਅਤੇ ਉਹਨੂੰ ਦੇਖਣ ਦੁੱਖਣ ਚੱਲ ਜਾਈਦਾ, ਉਹਦਾ ਬਾਹਲਾ ਹੈ ਨਹੀਂ ਸ਼ੌਂਕ, ਉਹਦੀ ਗੇਮ 'ਤੇ ਜਿੱਦਾਂ ਵਧੀਆ ਲੱਗਦਾ ਆ, ਅਤੇ ਜਿੱਦਾਂ ਬਾਕੀ ਜੋ ਮੈਂ ਉੱਧਰ ਖੇਡਣ ਜਾਂਦਾ, ਜੇ ਸਾਡਾ ਭਰਾ ਵਾਂਗ ਵੀ ਪਿਆਰ ਆ, ਅਤੇ ਉਹ ਆ ਜਾਂਦਾ ਉੱਧਰ ਮੈਚਾਂ ਦੇ ਕਬੱਡੀਆਂ 'ਚ। ਬਾਕੀ ਸੁੱਖੀ ਕਮਾਮ ਵੀ ਤੁਹਾਡੀ ਗੱਲ ਕਰਦਾ ਹੁੰਦਾ ਗਾ? ਹਾਂਜੀ, ਉਦੋਂ ਮੈਂ ਭਾਈ ਨੂੰ ਮਿਲਿਆ, ਮੇਰੇ ਤੋਂ ਵੱਡਾ ਆ, ਪਰ ਉੱਦਾਂ ਮੇਰੀ ਜਿੱਦਾਂ ਕਹਿੰਦੇ ਬੜੀ ਜਾਣ ਪਛਾਣ ਨਹੀਂ ਹੈਗੀ ਭਾਈ ਨਾ, ਮੇਰੇ ਤੋਂ ਕਾਫੀ ਸੀਨੀਅਰ ਆ, ਅਤੇ ਉੱਦਾਂ ਮੈਨੂੰ ਹਾਂ ਜਾਣਦੇ ਆ। ਮੈਂ ਇਸ ਕਰਕੇ ਸਵਾਲ ਕਰਿਆ, ਕਾਫੀ ਜ਼ਿਆਦਾ ਤੁਹਾਡੇ ਸਨਮਾਨ ਵੀ ਕ੍ਰਿਕਟ ਵਾਲੇ ਆ ਨਾ। ਹਾਂ, ਹਜ਼ਾਰ ਸਾਡੇ ਪਿੰਡ ਦੇ ਜਿੱਦਾਂ ਆਪਣੇ ਕਹਿ ਦਈਏ ਕਿ ਇਹਨਾਂ ਨੇ ਮੇਰਾ ਸਨਮਾਨ ਵੱਖਰਾ ਕੀਤਾ, ਮੰਮੀ ਦਾ ਵੱਖਰਾ ਕੀਤਾ ਸੀ। ਅਤੇ ਸਨਮਾਨ ਤੌਰ 'ਤੇ ਮਾਂ ਖੇਡ ਕਬੱਡੀ ਵਿੱਚ ਹੋਰ ਕੀ ਕੁਝ ਮਿਲਿਆ ਗਾ? ਸਨਮਾਨ ਤੌਰ 'ਤੇ ਭਾਅ ਜੀ ਸਨਮਾਨ ਤਾਂ ਵਾਹਵਾ ਹੋ ਗਿਆ, ਜਿੱਦਾਂ ਮੈਨੂੰ ਮਹਾਰਾਜ ਦੇ ਰਾਜ ਸਾਹਿਬ ਜੀ ਮੈਨੂੰ 2 ਲੱਖ ਨਾਲ ਸਨਮਾਨਿਤ ਹੋਇਆ ਸੀ, ਉਦੋਂ ਮੈਨੂੰ ਮੋਟਰਸਾਈਕਲ ਵੀ ਕਈ ਸਨਮਾਨਿਤ ਹੋ ਗਿਆ, 11-11 21-21 ਵੀ ਕਾਫੀ ਵਾਰੀ ਮਿਲ ਗਿਆ। ਸਭ ਤੋਂ ਵੱਧ ਤੁਹਾਡੀ ਖੇਡ ਦਾ ਮੁੱਲ ਕਿੰਨਾ ਨੇ ਪਾਇਆ, ਕਿਹੜੇ ਪ੍ਰਮੋਟਰਾਂ ਨੇ? ਪ੍ਰਮੋਟਰ ਜਿੱਦਾਂ ਭਾਅ ਜੀ ਹੁਣ ਆਪਣੀ ਖੇਡ 'ਤੇ ਡਿਪੈਂਡ ਹੈ, ਉਹ ਬੰਦਾ ਤਕੜਾ ਹੁੰਦਾ ਉਦੋਂ ਸਾਰੇ ਹੱਥ ਪਾਉਂਦੇ ਆ ਜੀ, ਅਤੇ ਜਦੋਂ ਬੰਦਾ ਮਾੜਾ ਹੋ ਜਾਂਦਾ ਉਦੋਂ ਕੋਈ ਵੀ ਨਹੀਂ ਪਾਉਂਦਾ, ਜਿਹੜਾ ਬੰਦਾ ਮਾੜੇ ਟਾਈਮ 'ਚ ਹੱਥ ਪਾਵੇ ਉਹੀ ਅਸਲੀ ਬੰਦਾ ਹੁੰਦਾ। ਬਾਕੀ ਉਦੋਂ ਸਾਡੀ ਜਿੱਦਾਂ ਟੀਮ ਦੇ ਵਿੱਚ ਤਾਰੀ ਭਾਈ ਹੋਣੀ, ਮੈਂ ਆਪਣੇ ਨਿਊਜ਼ੀਲੈਂਡ ਖੇਡਣ ਸੀ ਜਾਣਾ, ਮੈਂ ਭਾਈ ਜਿੱਦਾਂ ਪਹਿਲਾਂ ਮੇਰੀ ਨਿਊਜ਼ੀਲੈਂਡ ਦੀ ਗੱਲ ਸੀ ਐਤਕੀ, ਜੋ ਮੈਂ ਯੂਰਪੀਆਂ ਖੇਡਣਾ, ਅਤੇ ਮੈਂ ਜਦੋਂ ਯੂਰਪ ਤੋਂ ਆਇਆ ਮੈਂ ਭਾਅ ਜੀ ਹੁਣ ਦੱਸਿਆ ਕਿ ਭਾਅ ਜੀ ਫਿਰ ਮੈਂ ਨਿਊਜ਼ੀਲੈਂਡ ਨਹੀਂ ਆਉਣਾ ਹੈਗਾ, ਕਿਉਂਕਿ ਮੇਰੇ 7 ਵੱਜ ਗਏ, ਮੈਂ ਅਪਰੇਟ ਕਰਾਉਣ ਲੱਗਾ, ਅਤੇ ਭਾਅ ਜੀ ਉਹਨੇ ਕਹਿੰਦੇ ਕੋਈ ਚੱਕਰ ਨਹੀਂ, ਅਤੇ ਉਹ ਬੰਦਿਆਂ ਨੇ ਮੇਰਾ ਅਪਲਾਈ ਕੀਤਾ ਸੀਗਾ ਅਤੇ ਮੇਰਾ ਕੈਂਸਲ ਨਹੀਂ ਕਰਾਇਆ, ਅਤੇ ਮੇਰਾ ਵੀਜ਼ਾ ਮੇਰਾ ਫਿਰ ਵੀ ਲਵਾ ਕੇ ਦਿੱਤਾ ਮੈਨੂੰ ਜੀ ਨਿਊਜ਼ੀਲੈਂਡ ਦਾ। ਇੱਦਾਂ ਦੇ ਵੀ ਕਈ ਸਾਡੀ ਟੀਮ ਦੇ ਜਿਹੜੇ ਬੰਦੇ ਸਾਨੂੰ ਸਪੋਰਟ ਕਰਦੇ ਆ ਜੀ, ਜਾਣੀ ਕਿ ਸਪੋਰਟ ਕਰਨ ਵਾਲੀ ਕਾਫੀ ਜ਼ਿਆਦਾ। ਹਾਂ, ਅਤੇ ਉਹਨਾਂ ਨੇ ਕਿਹਾ ਜੀ ਆ ਜਾ ਤੂੰ ਨਿਊਜ਼ੀਲੈਂਡ ਨੂੰ, ਅਤੇ ਮੈਂ ਕਿਹਾ ਭਾਈ ਜਿਹੜਾ ਹੁਣ ਮੈਂ ਨਿਊਜ਼ੀਲੈਂਡ ਆ ਕੇ ਟਾਈਮ ਖਰਾਬ ਕਰਨਾ, ਉਹੀ ਮੈਂ ਆਪਣੀ ਤੇ ਮਿਹਨਤ ਕਰਦਾ ਰਿਕਵਰੀ ਹੋਊਗੀ ਮੇਰੀ, ਅਤੇ ਮੈਂ ਜਲਦੀ ਖੇਡਣ ਲੱਗੂੰਗਾ, ਫਿਰ ਮੈਂ ਗਿਆ ਨਿਊਜ਼ੀਲੈਂਡ। ਅਤੇ ਯਾਰਾਂ ਦੋਸਤਾਂ ਦੀ ਕਾਫੀ ਜ਼ਿਆਦਾ ਸਪੋਰਟ ਹੁੰਦੀ ਹੈ, ਕਿ ਯਾਰ ਦੋਸਤ ਖਾਸ ਹੁੰਦੇ ਆ, ਤੁਹਾਡੀ ਜ਼ਿੰਦਗੀ ਦੇ ਵਿੱਚ ਕਿਹੜੇ ਕਿਹੜੇ ਖਾਸ? ਮੇਰੇ ਜਿੱਦਾਂ ਭਾਈ ਮੇਰਾ ਕਬੱਡੀ ਵਿੱਚ ਤਾਂ ਰਮਨੇ ਨਾਲ ਹੀ ਜ਼ਿਆਦਾ ਪਿਆਰ ਆ ਜੀ, ਉਹ ਬੰਦਾ ਜਿੱਦਾਂ ਮੇਰੇ 60-60 ਲੱਗੀ, ਉਹ ਮੇਰੇ ਨਾਲ ਵਾਹਵਾ ਸਟੈਂਡ ਲਿਆ ਉਹ ਬੰਦੇ ਨੇ, ਮੈਂ ਅੱਗੇ ਉਹਦੇ ਲਈ ਲੈਂਦਾ ਸੀ ਐਤਕੀ, ਉਹਨੇ ਮੇਲੇ ਬਹੁਤ ਲਿਆ ਬੰਦੇ ਨੇ, ਤਾਂ ਕਹਿ ਦਈਏ ਕਿ ਜਿੱਥੇ ਕਿਤੇ ਨਹੀਂ ਵੀ ਬੋਲਣ ਵਾਲਾ ਜਾਂ ਜਿੱਥੇ ਕੋਈ ਨਹੀਂ ਵੀ ਖੜਦਾ ਸੀ, ਉਹ ਬੰਦਾ ਮੇਲੇ ਖੜਿਆ। ਅਤੇ ਬਾਕੀ ਜਿੱਦਾਂ ਜੇ ਮੈਨੂੰ ਪਿੰਡ ਦੇ ਵਿੱਚ ਜਦੋਂ ਮੈਂ 60 ਲੱਗ ਗਈ, ਮੈਂ ਤਾਂ ਵਾਹਵਾ ਹੌਂਸਲਾ ਟੁੱਟ ਗਿਆ ਸੀ ਜੀ, ਅਤੇ ਮੈਨੂੰ ਜਿੱਦਾਂ ਗੋਡੇ ਦੀ ਕੋਈ ਹਾਮੀ ਨਹੀਂ ਸੀ ਭਰਦਾ ਬੰਦੇ, ਹੁਣ ਜੇ ਖੇਡਾਂਗੇ ਸੈੱਟ ਹੋਏ ਸਰੀਰ ਫਿਰ ਹੀ ਬੰਦਾ ਖੇਡਦਾ, ਜਾਂ ਫਿਰ ਮੇਰੇ ਨਾਲ ਮੁੰਡਾ ਦਵਿੰਦਰ ਸੀਗਾ, ਅਸੀਂ ਸੈਰ ਕਰਨ ਜਾਣਾ, ਵੀ ਬੈਲ ਪਾਵਰ ਸਟਰੋਂਗ ਕਰੀ ਜਾਣੀ, ਨਹੀਂ ਕੋਈ ਚੱਕਰ ਨਹੀਂ, ਸੁੱਕਿਆ ਤੂੰ ਤਕੜਾ ਆ, ਫਲਾਨਾ ਧਮਕਾਨਾ ਆ, ਜੋ ਜਿੱਦਾਂ ਕਹਿ ਦਈਏ ਕਿ ਇਹਨੇ ਮੈਨੂੰ ਗੱਲਾਂ 'ਚ ਹੌਂਸਲਾ ਇੰਨਾ ਦੇਣਾ। ਅਤੇ ਬਾਕੀ ਵਿੱਕੀ ਸੀਗਾ, ਉਹ ਇੱਦਾਂ ਮੈਨੂੰ ਹੌਂਸਲਾ ਹੌਂਸਲਾ ਵਾਹਵਾ ਦਿੰਦੇ ਰਹੇ, ਅਤੇ ਤਾਂ ਹੀ ਹੁਣ ਮੈਂ ਅਪਰੇਟ ਕਰਾ ਕੇ ਮਿਹਨਤ ਕਰਨਾ ਪੈਂਦਾ, ਮੇਰਾ ਤਾਂ ਮੇਰੇ ਘਰ ਦੇ ਮੈਨੂੰ ਬਹੁਤ ਹੌਂਸਲਾ ਦਿੰਦੇ ਜੀ, ਅਤੇ ਮੇਰੀ ਮਾਤਾ ਨੇ ਹੁਣ ਜਿੱਦਾਂ ਮੈਂ 60 ਲੱਗੀ, ਕਦੋਂ ਖੇਡਣਾ ਕਦੋਂ ਖੇਡਣਾ ਇਹੀ ਪੁੱਛੀ ਜਾਂਦੇ, ਕਦੋਂ ਖੇਡਣਾ, ਮੈਂ ਖੇਡੂੰਗਾ ਕੋਈ ਚੱਕਰ ਨਹੀਂ। ਅਤੇ ਇਹ ਜਿੱਦਾਂ ਕਹਿ ਦਈਏ ਜੇ ਹੁਣ ਮੇਰੇ ਨਾਲ ਬੰਦੇ ਉੱਦਾਂ ਦੇ ਹੁੰਦੇ, ਉਹ ਸੁੱਕਾ ਛੱਡ, 2 ਗੋਡਿਆਂ ਦੇ ਓਪਰੇਸ਼ਨ ਕਰਾ ਲਏ ਆ, ਤੂੰ ਹੁਣ ਦੁਬਾਰਾ ਨਾ 60 ਲਵਾ ਲਏ ਕਿਤੇ, ਜੇ ਬੈਲ ਪਾਵਰ ਡਾਊਨ ਕਰਨ ਵਾਲੇ ਬੰਦੇ ਹੁੰਦੇ ਬੰਦਾ ਆਪੇ ਡੈਪਣ ਦਾ ਜੀ, ਹੁਣ ਮੇਰੇ ਨਾਲ ਉੱਦਾਂ ਦੇ ਸੀਗੇ ਕਿ ਹਾਂ ਕੋਈ ਚੱਕਰ ਨਹੀਂ, ਆਪਾਂ ਮਿਹਨਤ ਜ਼ਿਆਦਾ ਕਰ ਲੈਣੀ, ਆਪਣੇ ਸੱਟੇ ਨਹੀਂ ਵੱਜਣੀ, ਆਪਾਂ ਖੜਾ ਕੇ ਉੱਦਾਂ ਖਾਣੀ ਆ, ਇੱਦਾਂ ਉੱਦਾਂ ਹੌਸਲਾ ਬਹੁਤ ਦਿੱਤਾ। ਅਤੇ ਨਿੱਜੀ ਜੀਵਨ ਬਾਰੇ ਸਵਾਲ ਜਾਣਦਾ ਮੈਂ 2-4। ਹਾਂਜੀ, ਕਾਫੀ ਲੰਬੀ ਇੰਟਰਵਿਊ ਹੋ ਚੁੱਕੀ ਹੈ, ਡੇਟ ਆਫ ਬਰਥ ਕੀ ਹੈ ਤੁਹਾਡੀ? ਮੇਰੀ ਭਾਅ ਜੀ ਹੈਗੀ 3/11/97। 97 ਹਾਂਜੀ, ਲੱਗਦੇ ਨਹੀਂ ਸਾਰੇ ਇੱਦਾਂ ਕਹਿੰਦੇ, ਮੈਂ ਆਪਰੇਸ਼ਨ ਕਰਾਉਣ ਗਿਆ, ਮੈਂ ਡਾਕਟਰ ਕਹਿੰਦਾ 33 ਸਾਲ ਦਾ ਲੱਗਦਾ, ਮੈਂ ਕਿਹਾ ਡਾਕਟਰ ਸਾਹਿਬ ਮੈਂ 24 ਫਿਰ 25 ਦਾ ਹਲੇ, ਉਹ ਕਹਿੰਦਾ
ਅਤੇ ਛੋਟੀ ਦਾ ਨਾਂ ਰਾਜਦੀਪ ਆ, ਇੱਕ ਮੇਰੀ ਭੈਣ ਇੰਗਲੈਂਡ 'ਚ ਆ ਵੱਡੀ, ਅਤੇ ਛੋਟੀ ਮੇਰੀ ਅਮੈਰੀਕਾ 'ਚ ਆ। ਅਤੇ ਤੁਸੀਂ ਇੱਥੇ ਇੰਡੀਆ ਦੇ? ਹਾਂ ਹੁਣ ਬਸ। ਅਤੇ ਬਾਕੀ ਇੱਕ ਹੋਰ ਸਵਾਲ ਮੈਂ ਕਰਨੇ ਚਾਹੁੰਦਾ, ਹੌਲੀ ਕਿਹੜੀ ਗੱਲ ਪੁੱਛਦਾ, ਐਂ ਤਾਂ ਪੁੱਛਦੇ ਨੇ ਵਿਆਹ ਦੇ ਲੱਡੂ ਕਦੋਂ ਖਵਾਉਣੇ ਆ ਵੀ? ਵਿਆਹ ਦੇ ਲੱਡੂ ਮੈਂ ਘਰਦਿਆਂ ਨੂੰ ਇੱਕ ਵਾਰੀ ਮੈਂ ਵੀ ਪੁੱਛਿਆ ਮੈਂ ਕਦੋਂ ਖਵਾਉਣ ਕਰਨਾ, ਉਹ ਕਹਿੰਦੇ ਕਿ ਜਿੱਦਾਂ ਤੈਨੂੰ ਜ਼ਿਆਦਾ ਅੱਗ ਲੱਗੀ ਆ, ਅਤੇ ਕਹਿੰਦੇ ਤੇਰੇ ਭਰਾ ਦਾ ਤਾਂ ਵਿਆਹ ਹੋਇਆ ਸੀ 29 ਸਾਲ ਦੀ ਉਮਰ 'ਚ, ਜਿਹਦੇ ਥੱਲੇ 24 ਖਰੇ 25 ਆ, ਕਿ ਤੂੰ ਵੀ 28-29 ਦਾ ਇਹ ਖੁਦ ਕਰ ਦਾਂਗੇ ਜੀ। ਹਾਂ, ਯਾਨੀ ਕਿ ਤੁਹਾਨੂੰ ਜਲਦੀ ਹੈਗੀ? ਨਹੀਂ ਮੈਨੂੰ ਵੀ ਨਹੀਂ ਜਲਦੀ ਹੈਗੀ, ਮੈਂ ਤਾਂ ਇਹਨਾਂ ਦੇ ਨਾਲ। ਵੈਸੇ ਸਵਾਲ ਤਾਂ ਕਰਦੇ ਹੋਣੇ ਨਾ? ਹੈਂ, ਕੋਈ ਹੋਰ ਯਾਰ? ਉਦੇ ਮੈਂ ਤਾਂ ਨਹੀਂ ਯਾਰ ਦੋਸਤ, ਮੈਂ ਫਨੀ ਜਿਹੀਆਂ ਗੱਲਾਂ ਕਰ ਰਿਹਾ ਕਿਉਂਕਿ ਇੰਟਰਵਿਊ ਦੇ ਵਿੱਚ ਹੋਣੀਆਂ ਚਾਹੀਦੀਆਂ ਗੱਲਾਂ। ਹਾਂਜੀ, ਨਹੀਂ ਯਾਰ ਦੋਸਤ ਵੀ ਨਹੀਂ ਕਰਦੇ ਹਲੇ, ਮੇਰੇ ਨਾਲ ਜਿਹੜੇ ਮੇਰੇ ਮਿੱਤਰ ਆ ਉਹ ਆਪ 30-30 32-32 ਦੇ ਹੋ ਗਏ ਆ, ਉਹਨਾਂ ਦਾ ਨਹੀਂ ਵਿਆਹ ਹੋਇਆ, ਅਤੇ ਮੈਨੂੰ ਕਿਹੜੇ ਹੱਕ ਨਾਲ ਕਹਿਣਗੇ ਤੂੰ ਵਿਆਹ ਕਰਾ ਲੈ, ਹੈ ਨਾ? ਤਾਂ ਕਰਕੇ ਮੇਰੇ ਨਾਲ ਜਿੰਨੇ ਵੀ ਮੇਰੇ ਮਿੱਤਰ, ਕੋਈ 2 ਸਾਲ ਵੱਡਾ, ਕੋਈ 4 ਸਾਲ ਵੱਡਾ, ਕੋਈ 6 ਸਾਲ ਵੱਡਾ, ਕੋਈ 8 ਸਾਲ ਵੱਡਾ, ਇਹ ਆਪ ਛੜੇ ਕਰਦੇ ਆ। ਅਤੇ ਤੁਹਾਡਾ ਪਿੰਡ ਮਾਹਲ, ਹਾਂਜੀ, ਜ਼ਿਲ੍ਹਾ ਜਲੰਧਰ, ਨਾਮ ਸੁੱਖਾ, ਹਾਂਜੀ, ਸੁਖਪ੍ਰੀਤ ਤੋਂ ਸੁੱਖਾ ਬਣੇ ਕਿ ਸੁਖਦੇਵ ਤੋਂ ਸੁੱਖਾ ਬਣੇ? ਨਹੀਂ, ਸੁਖਪ੍ਰੀਤ ਤੋਂ ਭਾਈ, ਮੇਰੇ ਘਰ ਦੇ ਕਹਿੰਦੇ ਹੁੰਦੇ ਆ, ਮੈਂ ਕਹਿੰਦਾ ਮੰਮੀ ਉਹਦੇ ਛੇੜ ਦੇ, ਮੈਂ ਕਿਹਾ ਸੁੱਖਾ ਕੀ ਸੋਚ ਕੇ ਰੱਖਿਆ? ਕਹਿੰਦਾ ਸੁੱਖਾ ਸੁੱਖ ਸੁੱਖ ਕੇ ਲਿਆਏ ਤੈਨੂੰ ਜੀ ਰੱਬ ਕੋਲੋਂ, ਕਿ ਜਿੱਦਾਂ ਕਹਿੰਦੇ ਹੀ ਆ ਕਿ ਹਾਂ ਆਪਣੇ ਹੋ ਜਾਓ ਮੁੰਡਾ, ਅਤੇ ਉਦੋਂ ਫਿਰ ਇੱਦਾਂ ਤੇਰਾ ਨਾਂ ਰੱਖਿਆ ਜੀ ਸੁਖਪ੍ਰੀਤ, ਸੁੱਖਾ, ਇਸ ਕਰਕੇ ਸੁੱਖਾ। ਹਾਂਜੀ, ਸੁੱਖਾ ਹੀ ਆ, ਸੁੱਖੇ ਨਾਮ ਦੇ ਕਾਫੀ ਹੋਰ ਵੀ ਪਲੇਅਰ ਨੇ ਜਿਹਨਾਂ ਦਾ ਕਬੱਡੀ ਦੇ ਵਿੱਚ ਨਾਮ ਕਾਫੀ ਜ਼ਿਆਦਾ। ਹਾਂਜੀ, ਸੁੱਖੇ ਨਾਂ ਦੇ ਹੈਗੇ ਕਾਫੀ, ਸੁੱਖਾ ਸ਼ੁਰੂ ਤੋਂ ਮਸ਼ਹੂਰ ਆ, ਨਾਮ ਵੀ ਮਸ਼ਹੂਰ ਆ ਸੁੱਖਾ। ਹਾਂ, ਸੁੱਖਾ ਜਿਉਣਾ ਜੱਗਾ, ਇਹ ਪੰਜਾਬ ਦੇ ਇੱਕ ਧਾਕੜ ਜਿਹੇ ਨਾਮ ਨੇ, ਧਾਕੜ ਜਿਹੇ ਨਾਮ। ਹਾਂਜੀ, ਤੇ ਪੜ੍ਹਾਈ ਕਿੱਥੋਂ ਤੱਕ ਹੋਈ ਆ ਤੁਹਾਡੀ, ਸੱਚ ਦੱਸਣਾ ਜੀ? +2 ਭਾਈ ਕੀਤੀ, ਉਹ ਵੀ ਧੱਕੇ ਨਾਲ ਹੀ ਕੀਤੀ, ਮੈਂ ਆਪਣੇ ਕੁੱਟ ਕੁੱਟ ਖਾ ਕੇ। ਪਹਿਲਾਂ ਤਾਂ ਮੈਨੂੰ ਅੰਗਰੇਜ਼ੀ ਸਕੂਲ ਇਹਨਾਂ ਨੇ ਲਾਤਾ ਜੀ, ਮੇਰੇ ਬਹੁਤ ਕੁੱਟ ਫਿਰੀ, ਮੈਂ ਝੂਠ ਨਹੀਂ ਬੋਲਦਾ। ਇੱਕ ਵਾਰੀ ਕੀ ਹੋਇਆ, ਪੀਰੀਅਡ ਜਿਹੜੇ ਹੁੰਦੇ, ਪੀਰੀਅਡ ਜਿਹੜੇ ਹੁੰਦੇ 5ਵਾਂ ਕਿ 6ਵਾਂ, ਲੱਗਦਾ ਮੈਂ ਕਹਿੰਦਾ ਅੱਜ ਮੇਰੇ ਵੱਜਣੀ ਬਹੁਤ, ਮੈਂ ਕੰਮ ਨਹੀਂ ਕੀਤਾ। ਮੈਂ ਕੀਤਾ ਜਦੋਂ ਟੀਚਰ ਬਾਹਰ ਨਿਕਲੀ, ਮੈਂ ਵੀ ਉਹਦੇ ਨਾਲ ਹੀ ਮਾੜਾ ਖਿਸਕ ਗਿਆ, ਮੈਂ ਬੋਰਡ 'ਤੇ ਚੜ੍ਹ ਗਿਆ, ਅਤੇ ਉੱਥੇ ਮੈਂ ਜਿੰਨਾ ਟਾਈਮ ਪੀਰੀਅਡ ਨਹੀਂ ਖਤਮ ਹੋਇਆ, ਮੈਂ ਨਿਕਲਿਆ ਨਹੀਂ, ਉਤਰਿਆ ਨਹੀਂ। ਉਹ ਕਿਤੇ ਮੈਡਮ ਦੀ ਕਿਤੇ ਮੇਰੀ ਮਾੜੀ ਕਿਸਮਤ ਰੱਖ ਲਓ, ਉੱਧਰੋਂ ਨੇ ਕਿਤੇ ਅਟੈਂਡੈਂਸ ਲਾ ਲਈ, ਹੁੰਦਾ ਨਹੀਂ ਕਿ ਚੈੱਕ ਕਰ ਲਈ ਕਿਹੜੇ ਕਿਹੜੇ ਬੱਚੇ ਆ, ਉਹ ਕਹਿੰਦੇ ਸੁੱਖਾ ਕਿੱਥੇ ਆ, ਸੁੱਖੇ ਹੋਣੀ ਬੋਰਡ 'ਤੇ ਚੜ੍ਹਿਓ। ਅਤੇ ਮੁੜ ਕੇ ਆਪਣੇ ਜਦੋਂ ਮੈਂ ਉਤਰਿਆ, ਮੇਰੇ ਉਦੋਂ ਵੀ ਕਾਫੀ ਵੱਜੀ, ਇਹ ਕਿ ਮੈਂ ਸਕੂਲ ਤੋਂ ਭੱਜ ਗਿਆ ਉੱਥੋਂ, ਉਦੋਂ ਮੇਰੇ ਵੱਜੀ, ਘਰੋਂ ਵੀ ਵੱਜਣੀ, ਇੱਥੋਂ ਵੀ ਵੱਜਣੀ, ਹਾਰ ਕੇ ਇੱਕ ਦਿਨ ਘਰ ਦਿਨ ਹੱਥੇ ਜੋੜ ਦਿੱਤੇ, ਤੂੰ ਨਹੀਂ ਪੜ੍ਹਨਾ ਹੈਗਾ, ਤੂੰ ਆ ਜਾ ਘਰ ਨੂੰ, ਯਾਨੀ ਕਿ ਫਿਰ ਕਬੱਡੀ ਖੇਡਦੇ, ਫਿਰ ਕਬੱਡੀ ਖੇਡਣ ਲੱਗ ਪਏ, ਫਿਰ ਮੈਨੂੰ ਸਰਕਾਰੀ ਸਕੂਲ ਲਾਤਾ ਇਹਨਾਂ ਨੇ। ਮੁੜ ਕੇ ਆਪਣੇ ਉੱਥੇ ਜਿੱਦਾਂ ਕਹਿੰਦੇ ਉੱਥੇ ਕਬੱਡੀ ਦੇ ਹੁੰਦੇ ਸੀਗੇ ਸਾਡੇ ਸਰਕਾਰੀ, ਇਹਦੇ ਯਾਰ ਦੋਸਤੀ ਵੱਖਰੇ ਹੁੰਦੇ ਹੈਗੇ। ਮੈਂ ਘਰੋਂ ਜਾਣਾ, ਮੇਰੇ ਇੱਕ ਸਕੂਲ ਦੇ ਨਾਲ ਮਿੱਤਰ ਸੀ ਬਿੱਲੀ ਜੀ, ਉਹਦੇ ਆਪਣੀ ਦੁਕਾਨ ਸੀਗੀ ਮੋਟਰਸਾਈਕਲਾਂ ਦੀ, ਸੀ ਠੀਕ, ਮੈਂ ਉੱਥੋਂ ਬਹਿ ਕੇ ਆ ਜਾਣਾ ਘਰ ਨੂੰ, ਅਤੇ ਫਿਰ ਮੁੜ ਕੇ ਘਰ ਦਿਨ ਦੇਖੇ ਕਿ ਇੱਥੇ ਵੀ ਨਹੀਂ ਪੜ੍ਹਨਾ ਨੇ। ਫਿਰ ਮੇਰੇ ਓਪਨ ਦੇ ਪੇਪਰ ਪਵਾ ਤੇ, ਉਹ ਮੇਰੀ ਕਿਸਮਤ ਲੱਗੀ ਕਿਤੇ ਮੈਂ ਪਾਸ ਹੋ ਗਿਆ, 10ਵੀਂ ਪਾਸ ਹੋ ਗਿਆ, 12ਵੀਂ ਪਾਸ ਹੋ ਗਿਆ ਜੀ, ਜਾਣੀ ਕਿ 12 ਤੱਕ ਪੜ੍ਹ, 12 ਕਰ ਲਏ ਧੱਕੇ ਨਾਲ, ਧੱਕੇ ਨਾਲ ਹੀ ਕਰ ਲਈ। ਅਤੇ ਆਪਣੀ ਕਾਫੀ ਗੱਲਬਾਤ ਹੋਈ, ਫਿਰ ਜਾਂਦੇ ਜਾਂਦੇ ਸੰਦੇਸ਼ ਕੀ ਦੇਣਾ ਚਾਹੁੰਦੇ ਹੋ DPD ਟੈਲੀਵਿਜ਼ਨ ਦੇ ਜੋ ਦਰਸ਼ਕ ਤੁਹਾਡਾ ਪ੍ਰੋਗਰਾਮ ਦੇਖ ਰਹੇ ਨੇ? ਇਹੀ ਆ ਭਾਈ, ਬੁਰੀ ਸੰਗਤ ਤੋਂ ਬਚੋ, ਮਿਹਨਤ ਮੁਹਨਤ ਕਰੋ, ਅਤੇ ਜਿੱਦਾਂ ਕਹਿੰਦੀ ਹੈ ਜੇ ਆਪਣੇ ਘਰਾਂ ਦੇ ਬਾਅਦ ਛੋਟੇ ਨਿਆਣੇ ਆ, ਉਹਨਾਂ ਨੂੰ ਗਰਾਊਂਡ ਭੇਜੋ, ਜੇ ਆਪਾਂ ਗਰਾਊਂਡ ਜਾਂਦੇ ਹਾਂ, ਉਹਨੂੰ ਮਿਹਨਤ ਕਰਦੇ ਹਾਂ, ਉੱਥੇ ਨਵੇਂ ਨਵੇਂ ਬੰਦੇ ਵਿਚਰਦੇ ਹਾਂ, ਫਿਰ ਇਹੀ ਆ ਜਦੋਂ ਆਪਾਂ ਨੂੰ ਘਰਦਿਆਂ ਨੂੰ ਨਿਆਣੇ ਨੂੰ ਘਰ 'ਚ ਬਿਠਾਈ ਰੱਖਦੇ ਹਾਂ, ਕਿ ਉਹ ਬੰਦਾ ਇੱਕਦਮ ਬਾਹਰ ਨਿਕਲ ਦੁਨੀਆਂ ਦਾ ਪਤਾ ਹੁੰਦਾ, ਫਿਰ ਬੰਦਾ ਗਲਤ ਕੰਮ ਹੀ ਪੈ ਜਾਂਦਾ। ਤੁਹਾਡਾ ਮੈਸੇਜ ਬਹੁਤ ਵਧੀਆ, ਬਹੁਤ ਬਹੁਤ ਸ਼ੁਕਰੀਆ ਸਾਡੀ ਟੀਮ ਦੇ ਟਾਈਮ, ਧੰਨਵਾਦ ਭਾਈ। ਦਰਸ਼ਕ ਵੀਰੋ, ਅੱਜ ਅੰਤਰਰਾਸ਼ਟਰੀ ਕਬੱਡੀ ਰੇਡਰ ਸੁੱਖਾ ਮਾਹਲ, ਜਿਹਨਾਂ ਨੂੰ ਸੁੱਖਾ ਸੋਹਣੇ ਸਰੀਰ ਵਾਲਾ ਕਰਕੇ ਵੀ ਜਾਣਿਆ ਜਾਂਦਾ ਕਬੱਡੀ ਦੇ ਵਿੱਚ, ਉਹਨਾਂ ਨਾਲ ਗੱਲਬਾਤ ਕਰੀ। ਤੁਹਾਨੂੰ ਇਹ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ ਦਰਸ਼ਕ ਵੀਰੋ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਸਾਡਾ ਇਹ ਪ੍ਰੋਗਰਾਮ ਫੇਸਬੁੱਕ, ਯੂਟਿਊਬ ਅਤੇ ਇੰਸਟਾਗ੍ਰਾਮ DPD ਟੈਲੀਵਿਜ਼ਨ 'ਤੇ ਚੱਲਦਾ, ਤਿੰਨੇ ਪ੍ਰੋਗਰਾਮ, ਤਿੰਨੇ ਪਲੇਟਫਾਰਮ 'ਤੇ ਸਾਡਾ ਇਹ ਪ੍ਰੋਗਰਾਮ ਤੁਸੀਂ ਦੇਖ ਸਕਦੇ ਹੋ। ਸਾਨੂੰ ਦਿਓ ਇਜਾਜ਼ਤ, ਪਿਆਰ ਭਰੀ ਸਤਿ ਸ਼੍ਰੀ ਅਕਾਲ।